अस्सलाम वालेकुम सत बिस्मिल्लाह ते जी आयां नूं पाकिस्तान टेलीविजन लाहौर सेंटर तो तुहानूं जी आयां नूं कहिंदे आ। प्रोग्राम दा नां है अज दा मेहमान। मेरा नां है अली उस्मान बाजवा और मेरे नाल मौजूद ने डॉक्टर मुतजल्ला खुशाब जी। हाल है तुहाडा उस्मान? मैं बिल्कुल ठीक मुतजल्ला, तुसीं सुनाओ कैसी तबीयत है? अल्लाह दा शुक्र है, सब बहुत वधिया चल रहा है ते बारिशां दा मौसम है, मौज लगी पई है। बिल्कुल इसे तरह ही है नाजरीन, और सौण भादरों दे दिहाड़े ने और बारिशां ते मीह जिहड़े रब दीआं रहमतां चों इक रहमत है। लोग पकौड़े समोसे खा रहे ने, चाह बना के पी रहे ने, लेकिन कुछ इलाके ऐसे ने जिथे रहमत जहमत बन गई है। बारिश तो इतने समझ आती है, मजे दिन गल् भी तुम करती हैं, पकौड़े समोसे तो चाह वाली क्या जहमत वाली गल नहीं समझ आई? जहमत इस तरह है कि रब ने जी नेमत दी है उन्होंने वरतना भी होंगे, उन्होंने रब का शुक्र अदा करीद कोई भी नेमत रब दे। दुनिया सारी की होंगे कि जो बारिश होंगी है तो बारिश को स्टोर करने वास्ते कुछ रेजरवायर्स बनाए जाते हैं, छोटे शहरों से भी, वड्डे शहरों से भी, ईवन पिंडा थावां ते भी। पाकिस्तान जिहदा कॉन्सैप्ट थोड़ा जिहा घट है, जिन्नी बारिश उत्तों मीह वसदा वह सारा गलियां दे विच खलो जांदा और उस तो बाद समंदर च चला जांदा या किसी गंदे नाले चला जांदा। क्यों ना कोशिश की जाए मुतजल्ला कि असी अपनी मदद आप दे तहत छोटे पिंडां च भी, शहरां च भी और फिर वड्डे शहरां च भी रेजरवायर्स बनाईए और ये पानी नूं बाद विच इस्तेमाल करिए, क्योंकि दुनिया ग्लोबल वार्मिंग तो लंघदी भी पानी जिहड़ा वैसे बहुत ज़्यादा घट गया है और सानूं ढेर लोड़ है एनर्जी की भी और पानी की भी। कोशिश यह की जाए कि तुसी अपने इलाके दे विच मोहल्ले दे विच पैसे इकट्ठे करके वाटर रेजरवायर बनाओ, वड्डा जिहा एक छप्पड़ बनाओ जिथे पानी स्टोर हो सके, जिहड़ा बाद च पौद्यां दे इस्तेमाल वास्ते या जानवरां वास्ते या किसी भी होर एक चीज़ वास्ते इस्तेमाल हो सकता है। मुख्तलिफ नोइयत की जगह मुख्तलिफ तरीके नाल उन्हूं इस्तेमाल किया जा सकता है। इस गल दे नाल ही बकायदा आगाज़ करने हैं मुतजल्ला, ये कोशिश सारे करिए कि पानी का इस्तेमाल घट तो घट करिए और जिहड़ा रब ने मीह वरसाया उन्हों महफूज असी जरूर करिए। साडे अज्ज दे प्रोग्राम दे विच वी वन सवन्ने परौणे आणगे, उन्हां दी जाती जिंदगी, उन्हां दे करियर और मुस्तकबिल दे बारे असी जानण दी कोशिश करांगे। ते सब तो पहले जिहड़े मेहमान ने साडे नाल, अच्छा जी इत्थे गल मैं तुहाडी गल दे नाल ही जोड़दी जावांगी, तुसीं गल कीती बारिश दी वजह तो बहुत सारे लोकां दा बड़ा नुकसान होया, साडे वी इत्थे हुण हालिया बारिशां दी वजह तो साडे बहुत सारे भैन भरा जिहड़े ने ओह मुसीबत और औखी घड़ी विच फसे होए ने, ते ये बारे तुसी की कहोगे? चलो असी रिजरवायर भी बना ले, पानी भी स्टोर कर लिया, लेकिन जिहड़ी हुण मुश्किल कड़ी उन्हें बेचारे मजबूर लोगों ते आन पई है, उहदे बारे की करना चाहिए? जिल्ला वेखो पाकिस्तानी वह कौम है जिहड़ी सब तो बहुती डोनेशन देंदी है पूरी दुनिया दे विच। जदों भी कोई औखा भारा वेला आया, कदी जलजला खुदा ना खास्ता आ जांदा भूचाल, या कोई सैलाब आ जांदा, या कोई भी आफत आ जाती है रब वालों, तो पाकिस्तानी यकजा हो जाते हैं, नहीं वेखते कि किहड़े इलाके का पाकिस्तानी है, पहाड़ों या सहरावां विच या किसी भी इलाके। इस वक्त बलूचिस्तान के साडे जिहड़े भरा ने बहुत मुश्किल तो गुजर रहे हैं। इस तों अलावा पंजाब के जिहड़े जनूबी अजला ने उत्थे बहुत ज़्यादा पानी है, फसलां तबाह हो गई ने और इंसानी जाना का भी नुकसान हो रहा है। कोशिश ये करो कि रब ने जिन्हों दिता है, रब के दिते विचों अगर तुसीं डोनेशन दवोगे उन्हां दी मदद ते होवेगी, रब भी खुश होवेगा, क्योंकि पैसा तेला मुतजल्ला सानूं पता है असीं नहीं नाल लैके जा सकदे। बिल्कुल जी, कबर दोवे हाथ ना खाली हुंदे ने, कोई थां है ते ना कफन दीआं जेबां ने। बिल्कुल जी, रब दे दित्ते होए चो दो, और पाकिस्तानी जिहड़े ने ओह हमेशा अपने दुखी भरावां दी मदद करदे ने। इस खूबसूरत जी गल नाल अज दे प्रोग्राम दे वल फिर गां वधाने आ। बिल्कुल, और साडे जिहड़े पहले मेहमान ने ओह दुखी चेहरियां दे उत्ते मुस्कुराहट लै के आउंदे ने और कोशिश करदे ने कि जिहड़ियां दुख ने इंसानां दे उन्हां तों थोड़ी देर लई दूर जाइए, हसीए खेडिए, आप भी हसदे ने दूजियां नूं भी हसांदे ने। इन्हां दे बारे थोड़ा जिहा मैं दसदा चलां। फिल्म टीवी और स्टेज दे आर्टिस्ट हैगे ने, पीटीवी नाल इक पुराना इन्हां दा तालुक है। इन्हां ने फिल्मां जिहड़ियां कीतियां ने उन्हां दा मुख्तसर जिक्र करांगे, खून दा हिसाब, भोला सज्जन, लाहौरी मुंडा, कुड़ी मुंडा राजी, और इस तो अलावा उर्दू पंजाबी दियां होर काफ़ी फिल्मां ने जिन्हां विच इन्हां अपने फन दा मुजाहरा कीता। हमें जिंदा रहना है पीटीवी दा एक खेड सी, उहदे विच वी इन्हां दी परफॉर्मेंस वेखी, होर कई प्रोग्राम विच ਤੁਸੀਂ ਇਹਨਾਂ ਨੂੰ ਵੇਖਿਆ। ਸਾਡੇ ਨਾਲ ਮੌਜੂਦ ਨੇ ਗਫਾਰ ਲਹਿਰੀ ਸਾਹਿਬ। ਅਸਲਾਮ ਅਲੈਕੁਮ ਜੀ। ਜੀ ਵਾਲੇਕੁਮ ਸਲਾਮ ਜਨਾਬ। ਕੈਸੀ ਤਬੀਅਤ ਹੈ ਗਫਾਰ ਸਾਹਿਬ? ਅਲਹਮਦੁਲਿਲਾਹ ਸ਼ੁਕਰ ਹੈ ਵਨ ਫਰੈਸ਼। ਬਹੁਤ ਵਧੀਆ ਲੱਗਿਆ ਕਿ ਤੁਸੀਂ ਪ੍ਰੋਗਰਾਮ ਦੇ ਵਿੱਚ ਆਏ ਹੋ ਔਰ ਹਾਸੇ ਖੇਡੇ ਦੀ ਅਸੀਂ ਗੱਲਾਂ ਕਰਾਂਗੇ, ਲੇਕਿਨ ਉਸ ਤੋਂ ਪਹਿਲੇ ਅਸੀਂ ਦੂਸਰੇ ਮਹਿਮਾਨ ਦਾ ਇੰਟਰੋ ਕਰਵਾ ਦਈਏ। ਜੀ ਬਿਲਕੁਲ, ਸਾਡੇ ਪ੍ਰੋਗਰਾਮ ਦੇ ਵਿੱਚ ਇੱਕ ਹੋਰ ਆਰਟਿਸਟ ਮੌਜੂਦ ਹੈਗੀਆਂ ਨੇ ਔਰ ਬਹੁਤ ਪੁਰਾਣੀ ਆਰਟਿਸਟ, ਇਹਨਾਂ ਦਾ ਤਾਲੁਕ ਟੈਲੀਵਿਜ਼ਨ ਨਾਲ ਕਾਫੀ ਅਰਸੇ ਤੋਂ ਵੀ, ਔਰ ਅਰਸੇ ਤੋਂ ਤੁਸੀਂ ਇਹਨਾਂ ਨੂੰ ਟੈਲੀਵਿਜ਼ਨ ਤੇ ਪ੍ਰਾਈਵੇਟ ਪ੍ਰੋਡਕਸ਼ਨ ਵਿੱਚ ਵੀ ਵੇਖਦੇ ਚਲੇ ਆਏ ਹੋ। फिल्म प्रोड्यूसर और डायरेक्टर एम ए रशीद साहब दी साहबजादियां ने, और इन्हां दे क्रेडिट दे उत्ते जिहड़ी ड्रामे पंजाबी दे स्पेसिफिकली पीटीवी दे हवाले नाल ले उन्हां दा जिक्र मुख्तसर करांगे। हरी भरी छां च तुसीं इन्हां नूं वेख्या, सत पौड़ियां, दुल्ला पट्टी, दुल्ला पट्टी एक सूरमा सी पंजाबी दा, उहदे हवाले नाल बने ड्रामे विच वेख्या, मिर्जा साहबां एक बड़ी पुरानी और ट्रडिशनल लव स्टोरी विच इन्हां नूं तुसीं वेख्या, अज दी कहानी दे कई एपीसोड्स तुसीं इन्हां दी अदाकारी वेखी होणी है, फिर खेचल नामी एक ड्रामा उहदे विच वी नज़र आईआं, उर्दू दे रात, सूरज के साथ साथ, एयरपोर्ट और इस तो अलावा ढेर सारे ड्रामे जिहड़े ने
ਉਹਦੇ ਵਿੱਚ ਤੁਸੀਂ ਇਹਨਾਂ ਨੂੰ ਵੇਖਿਆ ਹੋਵੇਗਾ। ਸਾਡੇ ਨਾਲ ਨਾਦੀਆ ਰਸ਼ੀਦ ਸਾਹਿਬ ਮੌਜੂਦ ਨੇ। ਅਸਲਾਮ ਅਲੈਕਮ ਜੀ। ਵਾਲੇਕਮ ਸਲਾਮ। ਕੈਸੀ ਤਬੀਅਤ ਤੁਹਾਡੀ ਜੀ? ਅਲਹਮਦੁਲਿਲਾ, ਤੁਸੀਂ ਸੁਣਾਓ? ਠੀਕ ਹੈ? ਮੈਂ ਬਿਲਕੁਲ ਠੀਕ। ਮੁੜ ਕੇ ਆਪਣੇ ਘਰ ਆ ਕੇ ਕਿਹਦਾ ਲੱਗ ਰਿਹਾ? ਬਹੁਤ ਵਧੀਆ, ਚੰਗਾ ਲੱਗਦਾ। ਬਹੁਤ ਅੱਛਾ ਲੱਗਦਾ। ਘਰ ਤੇ ਹਮੇਸ਼ਾ ਹੀ ਅੱਛਾ ਲੱਗਦਾ। ਉਹੀ ਗਲੀਆਂ, ਉਹੀ ਕੋਰੀਡੋਰਸ, ਉਹੀ ਸਟੂਡੀਓਜ਼। ਪਹਿਲੇ ਵੈਸੇ ਇਸ ਤੋਂ ਜ਼ਿਆਦਾ ਰੌਣਕਾਂ ਸਨ, ਹੁਣ ਜ਼ਰਾ ਉਦਾਸੀ ਉਦਾਸੀ, ਲੇਕਿਨ ਫਿਰ ਵੀ ਬਹੁਤ ਅੱਛਾ ਲੱਗਦਾ ਜੀ। ਤੁਹਾਡੀ ਉਦਾਸੀ ਦੂਰ ਕਰਨ ਲਈ ਲਹਿਰੀ ਸਾਹਿਬ ਨੂੰ ਬੁਲਾਇਆ। ਮਾਸ਼ਾਅੱਲਾ ਜੀ, ਬੜੇ ਸਭ ਨੂੰ ਆਸਾਨ ਕੇ ਸਾਨੂੰ ਵੀ ਔਰ ਤੁਹਾਨੂੰ ਵੀ। ਚਲ ਲਹਿਰੀ ਸਾਹਿਬ, ਅਸੀਂ ਸਾਰੇ ਇੱਕ ਸੀਨੀਅਰ ਲਹਿਰੀ ਸਾਹਿਬ ਨੂੰ ਤੇ ਅਸੀਂ ਸਾਰੇ ਜਾਣਦੇ ਆ ਫਿਲਮਾਂ ਤੋਂ ਵੀ ਔਰ ਬਾਕੀ ਵੀ, ਤੇ ਤੁਹਾਡੇ ਨਾਂ ਦੇ ਵਿੱਚ ਵੀ ਲਹਿਰੀ ਆਂਦਾ। ਸਭ ਤੋਂ ਪਹਿਲਾਂ ਇਹ ਦੱਸੋ ਕਿ ਇਹ ਕੀ ਜੁੜਾ ਤੇ ਤੁਸੀਂ ਉਹਨਾਂ ਦੇ ਸ਼ਾਗਿਰਦ ਹੋ, ਬਾਕਾਇਦਾ ਸ਼ਾਗਿਰਦ ਹੋ, ਰੂਹਾਨੀ ਸ਼ਾਗਿਰਦ ਹੋ, ਕੀ ਸਿਲਸਿਲਾ? ਜੀ ਮੈਂ ਬਾਕਾਇਦਾ ਸ਼ਾਗਿਰਦ ਹਾਂ ਉਸਤਾਦ ਜੀ ਦਾ, ਔਰ ਮੈਂ 99 ਦੇ ਵਿੱਚ ਨਾਮ ਲਿਆ ਆਪਣੇ ਉਸਤਾਦ ਜੀ ਕੋਲ। ਉਹ ਬਾਕਾਇਦਾ ਮੈਂ ਫੋਨ ਕੀਤਾ, ਫੋਨ ਮੈਂ ਤਾਰਕ ਜੈਕਸਨ ਕੋਲ ਨੰਬਰ ਲਿਆ। ਅੱਛਾ। ਇੱਕ ਕਾਮੇਡੀ ਨਾ, ਉਹ ਇੱਕ ਸਾਥ ਮੂਹ ਨਾ ਵਜਾਉਂਦਾ ਮਾਈਕਲ ਜੈਕਸਨ ਦਾ, ਬਹੁਤ ਅੱਛਾ ਦੋਸਤ ਹੈ ਸਾਡਾ। ਉਹਨਾਂ ਕੋਲ ਨੰਬਰ ਲਿਆ ਕੇ ਫਿਰ ਮੈਂ ਉਸਤਾਦ ਜੀ ਨਾਲ ਗੱਲ ਕੀਤੀ, ਫਿਰ ਉਹਨਾਂ ਦੇ ਬੇਟੇ ਕਾਮਰਾਨ ਲਹਿਰੀ ਅਤੇ ਮਿਹਰਾਨ ਲਹਿਰੀ ਨਾਲ ਹੀ ਹੁੰਦੇ ਸਨ। ਉਹਨਾਂ ਨੇ ਫਿਰ ਗੱਲਬਾਤ ਕਰਾਈ, ਮੈਂ ਕਿਹਾ ਉਸਤਾਦ ਜੀ ਮੈਂ ਆਪਕਾ ਨਾਮ ਲੈਣਾ ਚਾਹਤਾ ਹੂੰ। ਅਤੇ ਕਹਿਣ ਲੱਗੇ ਜੀ ਬੇਟਾ ਤੁਹਾਨੂੰ ਮੈਂ ਨਾਮ ਤਾਂ ਦਿਆਂਗਾ, ਮਗਰ ਇਹ ਕੰਮ ਬਹੁਤ ਮੁਸ਼ਕਲ ਹੈ। ਮੈਂ ਕਿਹਾ ਜੀ ਮੁਸ਼ਕਲ ਕਿਆ ਹੈ? ਅਤੇ ਹਰ ਮੁਸ਼ਕਲ ਦੇ ਵਿੱਚ ਇਨਸਾਨ ਨੂੰ ਬੜੇ ਮੁਸ਼ਕਲਾਂ ਵਿੱਚੋਂ ਗੁਜ਼ਰ ਕੇ ਫਿਰ ਜਾਂਦਾ, ਕੁਝ ਵੀ ਮੁਸ਼ਕਲ ਨਹੀਂ, ਕੋਈ ਮੁਸ਼ਕਲ ਨਹੀਂ। ਅਤੇ ਉਹਨਾਂ ਦੀ ਮਿਹਰਬਾਨੀ, ਉਹਨਾਂ ਨੇ ਨਾਂ ਦਿੱਤਾ, ਨਾਂ ਦੇ ਕੇ ਫਿਰ ਮੈਂ ਉਹਨਾਂ ਦੇ ਨਾਂ ਦੀ ਲਾਜ ਰੱਖੀ। ਅੱਜ ਤੱਕ ਅੱਛੇ ਆਪਣੇ 22-23 ਸਾਲ ਹੋ ਗਏ ਨੇ ਦੁਨੀਆ ਤੋਂ ਪਰਦਾ ਕਰਕੇ। ਹਰ ਸਾਲ ਮੈਂ ਜਾ ਕੇ ਕਰਾਚੀ ਬਰਸੀ ਕਰਨਾ, ਅਜ਼ੀਜ਼ਾਬਾਦ ਮੇਰੇ ਉਸਤਾਦ ਮੋਹਤਮ ਦੀ ਕਬਰ ਮੁਬਾਰਕ ਹੈ, ਉੱਥੇ ਜਾ ਕੇ ਮੈਂ ਫਿਰ ਫੁੱਲ ਚੜ੍ਹਾਉਣਾ, ਜਾ ਕੇ ਬਰਸੀ ਕਰਨਾ, ਉਹਨਾਂ ਦੇ ਬੇਟਿਆਂ ਨੂੰ ਨਾਲ ਲੈਣਾ। 5 ਬੇਟੇ ਨੇ ਲਹਿਰੀ ਸਾਹਿਬ ਦੇ, ਕਾਮਰਾਨ ਲਹਿਰੀ, ਮਿਹਰਾਨ ਲਹਿਰੀ, ਤਾਰਕ ਲਹਿਰੀ, ਰੇਹਾਨ ਲਹਿਰੀ ਔਰ ਅਦੀਬ ਲਹਿਰੀ। 3 ਬੇਟੀਆਂ, ਸੈਂਟਰਲ ਬੇਟੀ ਪਿਛਲੇ ਸਾਲ ਫੋਤ ਹੋ ਗਏ, ਉਹਨਾਂ ਦੇ ਵੱਡੇ ਦਮਾਦ ਅਸਦ ਮਹਿਬੂਬ ਸਾਹਿਬ ਉਹ ਮੇਰੇ ਘਰ ਆਉਂਦੇ ਜਾਂਦੇ ਨੇ। ਔਰ ਮੈਨੂੰ ਆਜ਼ਾਦ ਹੈ ਕਿ ਇੱਕ ਨਾਂ ਲੈ ਕੇ ਮੈਂ ਲੈ ਕੇ ਟੁਰਿਆ ਹਾਂ, ਮਗਰ ਮੇਰੀ ਕੋਸ਼ਿਸ਼ ਕਿ ਮੈਂ ਇੱਕ ਫੈਮਿਲੀ ਆਰਟਿਸਟ ਹਾਂ, ਮੈਂ ਕਦੀ ਵਰਗਲ ਗੱਲ ਮੇਰੇ ਕੋਲ ਨਹੀਂ ਹੁੰਦੀ ਨਾ ਮੈਂ ਕਰਨਾ, ਕਿਉਂਕਿ ਮੈਂ PTV ਤੋਂ ਆਗਾਜ਼ ਕੀਤਾ ਆਪਣੇ ਘਰ ਤੋਂ, ਜਿੱਥੇ ਅੱਜ ਮੈਂ ਬੈਠਾ 1990 'ਚ। ਅੱਛਾ। ਅਤੇ ਇੱਥੋਂ ਮੈਂ ਆਗਾਜ਼ ਕੀਤਾ ਅਤੇ ਮੇਰੇ ਕੋਲ ਵਰਗਲ ਗੱਲ ਨਹੀਂ ਹੁੰਦੀ। ਸਹੀ ਹੈ, ਕਿਉਂਕਿ ਇੱਥੇ ਫੈਮਿਲੀ ਗੱਲ ਹੁੰਦੀ। ਬਿਲਕੁਲ, ਇਹ PTV ਸਾਨੂੰ ਸਿਖਾਉਂਦਾ ਨਾਦੀਆ ਸਾਹਿਬ ਕਿ ਫੈਮਿਲੀ ਓਰੀਐਂਟਿਡ ਕਿਵੇਂ ਹੋਣਾ ਹੈ। ਉਹ ਗੱਲ ਜਿਹੜੀ ਅਸੀਂ ਘਰ ਕਰ ਸਕਦੇ ਹਾਂ, ਉਹ ਅਸੀਂ ਸਟੂਡੀਓ 'ਚ ਜਾਂ ਕੈਮਰੇ ਦੇ ਅੱਗੇ ਅਸੀਂ ਕਰਦੇ ਹਾਂ, ਆਫ ਕੈਮਰਾ ਵੀ ਸ਼ਾਇਦ ਉਹੀ ਕਰਦੇ ਹਾਂ। ਅੱਛਾ, ਆਰਟਿਸਟ ਦੇ ਬਾਰੇ ਲੋਕ ਟੈਲੀਵਿਜ਼ਨ 'ਤੇ ਤਾਂ ਵੇਖਦੇ ਨੇ, ਅਦਾਕਾਰੀ ਕਰਦੇ ਹਾਂ, ਲੇਕਿਨ ਉਹਦੇ ਮਾਜ਼ੀ ਬਾਰੇ ਥੋੜ੍ਹਾ ਘੱਟ ਜਾਣਦੇ ਨੇ। ਬਿਲਕੁਲ, ਤੁਸੀਂ ਸਭ ਤੋਂ ਪਹਿਲਾਂ ਆਪਣੇ ਬਚਪਨ ਦੀ ਕੋਈ ਯਾਦ ਤਾਜ਼ਾ ਕਰੋ। ਛੋਟੇ ਹੁੰਦੇ ਤੁਸੀਂ ਕੈਸੇ ਸੋ, ਕਿਸ ਤਰ੍ਹਾਂ ਦਾ ਬਚਪਨ ਗੁਜ਼ਰਿਆ, ਕਿੱਥੇ ਗੁਜ਼ਰਿਆ, ਔਰ ਸ਼ੁਰੂ ਤੋਂ ਹੀ ਆਰਟ ਵੱਲ ਤੁਹਾਡਾ ਰੁਝਾਨ ਸੀ ਜਾਂ ਕੁਝ ਹੋਰ ਪਹਿਲੇ ਬਣਨਾ ਚਾਹ ਰਹੇ ਸੀ? ਇੰਨੇ ਵੱਡੇ ਸ਼ਖਸ ਦੀ ਇਹ ਸਾਹਿਬਜ਼ਾਦੀ ਨੇ ਜੀ ਜੀ, ਤੇ ਮੇਰੇ ਖਿਆਲ ਤੇ ਇਹਨਾਂ ਦੇ ਬਚਪਨ ਸੀ, ਕਿਉਂਕਿ ਡਾਇਰੈਕਟਰ ਪ੍ਰੋਡਿਊਸਰ ਦੇ ਆਲੇ ਦੁਆਲੇ ਔਰ ਉਹਨਾਂ ਦੇ। ਹਾਂਜੀ, ਇਹ ਜਿਹਦਾ ਦਾ ਜ਼ਿਕਰ ਕਰ ਰਹੇ ਨੇ ਨਾ, ਲਹਿਰੀ ਅੰਕਲ ਸਾਡੇ ਲਈ ਅੰਕਲ ਨੇ, ਮੈਂ ਲਿਟਰਲੀ ਉਹਨਾਂ ਦੀ ਗੋਦ ਵਿੱਚ ਖੇਡੀ ਹੋਈ ਹਾਂ। ਉਹਨਾਂ ਨੇ ਮੇਰੀ ਵਾਲਦਾ ਨੂੰ ਆਪਣੀ ਹਮਸ਼ੀਰਾ ਬਣਾਈ ਸੀ ਬਾਕਾਇਦਾ ਦੁਪੱਟਾ ਦੇ ਕੇ, ਤੇ ਮੇਰੇ ਤੇ ਉਹ ਮਾਮਾ ਜੀ ਸਨ, ਅੱਲਾ ਉਹਨਾਂ ਨੂੰ ਜੰਨਤ ਦੀ ਬਹੁਤ ਅੱਛੀ ਜਗ੍ਹਾ ਦੇਵੇ। ਅਤੇ ਜੀ ਬਚਪਨ, ਮੈਂ ਬਾਏ ਬਰਥ ਲਾਹੌਰ ਦੀ ਹਾਂ, ਵੈਸੇ ਤਾਂ ਅਸੀਂ ਸਟੂਡੀਓ 'ਚ ਆਪਣਾ ਬਚਪਨ ਗੁਜ਼ਾਰਿਆ। ਸਹੀ, ਉੱਥੇ ਖੇਡਿਓ ਤੁਸੀਂ? ਅਸੀਂ ਸੱਚੀ ਉਹ ਫੁਆਰੇ 'ਤੇ ਤੁਸੀਂ ਚਲੇ ਜਾਓ ਐਵਨਿਊ ਸਟੂਡੀਓ, ਅਸੀਂ ਬਚਪਨ ਵੀ ਉੱਥੇ ਅਤੇ ਨੀਅਰਲੀ ਟੀਨ ਏਜ ਵੀ ਉੱਥੇ ਅਸੀਂ ਕੱਟੀ ਹੈ। ਅਤੇ ਵੈਸੇ ਮੈਨੂੰ, ਮੈਂ ਬਿਲਕੁਲ ਅਚਾਨਕ ਆਈ ਸਾਂ, ਸਡਨਲੀ, ਮੇਰਾ ਕੋਈ ਆਈਡੀਆ ਨਹੀਂ ਸੀ ਨਾ ਮੇਰਾ ਇਰਾਦਾ ਸੀ। ਜਦੋਂ ਤੁਸੀਂ ਐਜ਼ ਅ ਚਾਈਲਡ ਆਰਟਿਸਟ ਆਏ ਸੋ ਜਾਂ ਬਾਅਦ 'ਚ ਆਏ? ਜੀ ਵੈਸੇ ਮੈਂ ਐਜ਼ ਅ ਚਾਈਲਡ ਆਰਟਿਸਟ ਆਪਣੇ ਅੱਬੂ ਦੀ ਇੱਕ ਫਿਲਮ ਵੀ ਕੀਤੀ ਹੈ ਮਿਲਨ, ਉਹਦੇ 'ਚ ਮੁਹੰਮਦ ਅਲੀ ਅੰਕਲ ਸੀ ਅਤੇ ਮਸੂਦ ਅਖਤਰ ਅੰਕਲ ਅਤੇ ਸ਼ਬਨਮ ਆਂਟੀ, ਇਸ ਉਹਨਾਂ ਦੇ ਨਾਲ ਜਸਟ, ਮੇਰਾ ਖਿਆਲ ਮੈਂ 10-11 ਸਾਲ ਦੀ ਹੋਵਾਂਗੀ, ਪਰ ਉਹਦੇ ਬਾਅਦ ਉਹ ਬਿਲਕੁਲ ਖਤਮ ਹੋ ਗਿਆ। ਬਸ ਮੈਨੂੰ ਜ਼ਿਆਦਾ ਸ਼ੌਕ ਸੀ ਸਪੋਰਟਸ ਦਾ। ਅੱਛਾ ਜੀ। ਮੈਂ ਨੈਸ਼ਨਲ ਲੈਵਲ ਤੱਕ ਸਪੋਰਟਸ ਵੀ ਖੇਡੀਆਂ। ਮਾਸ਼ਾਅੱਲਾ। ਅਤੇ ਬਸ ਫਿਰ ਉਹ ਕਹਿੰਦੇ ਨੇ ਨਾ, ਰੱਬ ਦੇ ਕੰਮ ਨੇ ਜਦੋਂ ਆਉਣਾ ਹੋਵੇ ਤਾਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਮਤਲਬ ਓਨੈਸਟਲੀ ਮੈਨੂੰ ਆਪ ਵੀ ਨਹੀਂ ਪਤਾ ਸੀ ਕਿ ਮੈਂ ਐਕਟਰ ਬਣਾਂਗੀ ਕਦੀ। ਬਸ ਉਹ ਯਾਵਰ ਸਾਹਿਬ ਅੱਲਾ ਉਹਨਾਂ ਨੂੰ ਵੀ ਬਹੁਤ ਅੱਛੀ ਜਗ੍ਹਾ ਦੇਵੇ, ਔਰ ਉਹਨਾਂ ਨੇ ਮੈਨੂੰ, ਮੇਰਾ ਡੈਬਿਊ ਕਰਾਇਆ ਸੀ ਇੱਥੇ, ਔਰ ਮੈਨੂੰ 2 ਟਾਕੀ ਸੀਨ ਦਿੱਤੇ ਸਨ ਉਹਨਾਂ ਦੀ ਸੀਰੀਅਲ ਸੀ ਏਅਰਪੋਰਟ 'ਚ। ਅਤੇ ਤੁਸੀਂ ਬਿਲੀਵ ਕਰੋ, ਕਿਉਂਕਿ ਮੈਂ 17 ਸਾਲ ਦੀ ਸਾਂ ਜਦੋਂ ਮੈਂ TV ਸ਼ੁਰੂ ਕੀਤਾ ਸੀ, ਅਤੇ ਮੈਨੂੰ ਲੋਕ ਦੇਖਣ ਆਉਂਦੇ ਸਨ ਕਿ ਉਹ ਬੱਚੀ ਕਿਹੜੀ ਹੈ ਜਿਹਨੂੰ ਯਾਵਰ ਸਾਹਿਬ ਨੇ 2 ਟਾਕੀ ਸੀਨ ਦੇ ਦਿੱਤੇ ਸਨ, ਕਿਉਂਕਿ ਉਹਨਾਂ ਦੇ ਬਾਰੇ ਡੈਬਿਊ ਤੇ ਟਾਕੀ ਸੀਨ ਮਿਲ ਜਾਣਾ ਇੱਕ ਵੱਡੀ ਗੱਲ। ਔਰ ਦੂਸਰੀ ਗੱਲ ਹੈ ਜੀ ਕਿ ਜੋ ਯਾਵਰ ਸਾਹਿਬ ਦਾ ਇੱਕ ਕੈਰੀਅਰ ਰਿਹਾ ਨਾ, ਉਹ ਕਹਿੰਦੇ ਸਨ ਕਿ ਉਹ ਦੇਖ ਕੇ ਦੱਸ ਦਿੰਦੇ ਸਨ ਕਿ ਇਹਦੇ ਵਿੱਚ ਟੈਲੈਂਟ ਹੈ, ਐਕਟਰ ਹੈ ਕਿ ਨਹੀਂ ਹੈ। ਔਰ ਉਹ ਕਹਿੰਦੇ ਸਨ ਜੋ ਇੱਕ ਡਾਇਲੋਗ ਵੀ ਕਿਸੇ ਕੋਲੋਂ ਬੁਲਵਾ ਲੈਣਾ ਤਾਂ ਸਮਝੋ ਬਹੁਤ ਵੱਡਾ ਐਕਟਰ ਹੈ। ਯਕੀਨ ਕਰੋ, ਲੋਕ ਆਉਂਦੇ ਸਨ ਕਿਹੜੀ ਹੈ ਨਾਦੀਆ ਰਸ਼ੀਦ, ਕਿਹੜੀ ਹੈ ਨਾਦੀਆ ਰਸ਼ੀਦ, ਅਤੇ ਮੈਂ ਕਹਿਣਾ ਕੀ ਹੋ ਗਿਆ ਮਤਲਬ, ਲੇਕਿਨ 2 ਟਾਕੀ ਸੀਨ ਕਰ ਰਹੀ ਹਾਂ, ਕੀ ਹੋ ਗਿਆ ਜੀ? ਮਤਲਬ ਮੇਰੇ ਲਈ ਵੀ ਨਵੀਂ ਗੱਲ ਸੀ, ਪਰ ਅਲਹਮਦੁਲਿਲਾ। ਪਰ ਐਕਸਪੀਰੀਅੰਸ ਕਿਹੋ ਜਿਹਾ ਸੀ, ਮਤਲਬ ਥੋੜੀ ਘਬਰਾਹਟ ਹੋਈ ਜਾਂ ਨਹੀਂ ਹੋਈ ਜਾਂ ਕੀ ਸੀ?
ऑनेस्टली नहीं, मैं घबराहट इसलिए नहीं हुई, शुक्र है अल्लाह का कि कॉन्फिडेंस गॉड गिफ्टेड मेरे वालों मेरे को बचपन तो है क्योंकि शायद फादर की वजह तो भी असं जरा बाहर जाते सब वे तो वे मेहंदी हसन अंकल साढ़े घर आते सन, फिर कतील शफाई साहब जोड़े वो साढ़े अंकल से, गुलाम अली अंकल भी, मतलब मैं इन्हों की गोद च खेडी हाँ बैठी हाँ, मैं खाने खाते ने सीनियर ना रह के वैसे कॉन्फिडेंस आ एक एक तुहाडी ना एक मैच्योरिटी भी आ जाती और तुहाडी कॉन्फिडेंस होंगे, फिर दूसरा तुहानू जो तुसी स्पोर्ट्स से चुनते हो ना वो भी तुहानू बहुत बहुत सपोर्ट करता है। फिर मैं थिएटर भी किया सिर्फ कॉन्फिडेंस वास्ते, फिर मैं हुण रेडियो की कंपेयरिंग भी की है, रेडियो प्रोग्राम भी किया क्योंकि मैनू शौक सी कि मैं रेडियो पर भी काम करा, गिरफ्तार बड़ा अच्छा बचपना बड़ा अच्छा गुजरिया जिस दिन कोई 12-13 साल की उम्र हुई ना अच्छा बचपन जो बेफिक्र जहा होता है ना बाद विच असीं आप ही सहेड़ लैंदे हां बड़े जे काम और परेशानी आप ही क्रिएट करके तो फिर परेशान रहने हां जिम्मेदारियां दे नाल फिर वो आई जांदी है। बचपन जेड़ा ना वो एक बादशाहत वाली जिंदगी क्या वा मतलब तुसीं बादशाह तरह अपने मौज च फिरदे हो, फिर पेरेंट्स भी तुहाडी हेल्प करदे ने, वड्डे भैन भराउं तां तुहानूं सपोर्ट मिल जांदी है, ਕਲੰਡਰ ਹੋ ਜਾਂਦਾ ਨਾ ਛੋਟੇ ਛੋਟੇ ਗੋਲ ਹੁੰਦੇ ਨੇ, ਰੋਟੀ ਖਾਣੀ ਹੈ, ਖੇਡਣਾ ਹੈ, ਇਹ ਖਿਡੌਣਾ ਲੈ ਲੈਣਾ ਹੈ, ਬੜੀਆਂ ਦੋਈ ਅੰਮੀ ਉਧਰ ਚਲੇ ਜਾਣਾ ਹੈ, 10-20 ਰੁਪਏ ਚਾਹੀਦੇ ਨੇ, ਹੁਣ ਤੇ ਰਿਕੁਆਇਰਮੈਂਟ ਹੀ ਇੰਨੀਆਂ ਨੇ, ਇੰਨੀਆਂ ਡਿਮਾਂਡਸ ਨੇ, ਇਤਨੀਆਂ ਚੀਜ਼ਾਂ ਆ ਗਈਆਂ ਨੇ ਕਿ ਓ ਮਾਈ ਗੋਡ ਬਚਪਨ ਵੀ ਬੱਚਿਆਂ ਦਾ ਮੇਰਾ ਨਹੀਂ ਖਿਆਲ ਹੁਣ ਉਹ ਬਚਪਨ ਰਿਹਾ ਜਿਹੜਾ ਸਾਡਾ ਸੀ, ਉਹ ਬਚਪਨ ਖਤਮ ਹੋ ਗਿਆ ਸੀ, ਸਾਡਾ ਕਿਹਦਾ ਰਿਹਾ ਤੇ ਬਚਪਨ ਆ ਗਿਆ ਹੁਣ ਬਚਪਨ ਨਹੀਂ, ਸਾਡਾ ਕਿਹਦਾ ਰਿਹਾ, ਬਹੁਤ ਅੱਛਾ ਵਕਤ ਗੁਜ਼ਰਿਆ ਬਚਪਨ ਚ ਜਿਹੜਾ ਛੋਟਾ ਜਿਹਾ ਜਦੋਂ ਮੈਂ ਸਕੂਲ ਪੜ੍ਹਨ ਜਾਂਦਾ ਸੀ ਨਾ ਤੇ ਮੁਕਾਬਲੇ ਹੁੰਦੇ ਸਨ ਡਰਾਮਿਆਂ ਦੇ ਵਿੱਚ ਸਕਿੱਟ ਛੋਟੇ ਛੋਟੇ ਤੇ ਮੈਨੂੰ ਨਾ ਜਨਰਲ ਪਰਿੰਦਿਆਂ ਆਵਾਜ਼ਾਂ ਦੇ ਕੱਢਣ ਦਾ ਬੜਾ ਸ਼ੌਕ ਸੀ। ਅੱਛਾ ਤੇ ਮੈਂ ਕਿਹਾ ਕਿਉਂ ਨਾ ਕਿ ਆਵਾਜ਼ਾਂ ਕੱਢੀਏ, ਮੈਂ ਕੋਈ 2-4 ਆਵਾਜ਼ਾਂ ਕੱਢੀਆਂ ਤੇ ਮੈਨੂੰ ਕਾਪੀ ਪੈਨਸਲ ਵਗੈਰਾ ਮਿਲਣਾ ਸ਼ੁਰੂ ਹੋ ਗਏ, ਮੈਂ ਕਿਹਾ ਵਾਹ ਇਹ ਬੜਾ ਅੱਛਾ ਕੰਮ ਹੈ ਜੀ, ਉਹ ਫਿਰ ਮੈਨੂੰ ਇਹ ਸ਼ੌਕ ਮੈਨੂੰ ਉੱਥੋਂ ਪੈਦਾ ਹੋਣਾ ਸ਼ੁਰੂ ਹੋ ਗਿਆ, ਜੋ ਇਨਾਮਤ ਮੈਨੂੰ ਮਿਲਣਾ ਸ਼ੁਰੂ ਹੋ ਗਈ, ਸ਼ੀਲਡਾਂ ਮਿਲਣਾ ਸ਼ੁਰੂ ਹੋ ਗਈਆਂ ਬਚਪਨ 'ਚ ਸਕੂਲ ਦੌਰ ਦੇ ਵਿੱਚ, ਫਿਰ ਜਿਉਂ ਜਿਉਂ ਮੈਂ ਫਿਰ ਵੱਡਾ ਹੁੰਦਾ ਗਿਆ ਤੇ ਫਿਰ ਮੈਂ ਉਸ ਤੋਂ ਬਾਅਦ ਮੈਂ ਕਿਹਾ ਨਹੀਂ ਇਸ ਕੰਮ ਨੂੰ ਮੈਂ ਜਾਰੀ ਰੱਖਣਾ ਹਸਣਾ ਖੇਡਣ ਦਾ, ਮੈਂ ਜਿਸ ਸੁਣਾਈਆਂ ਛੋਟੇ ਛੋਟੇ ਲਿਤੀ ਫਿਰ ਸਕਿੱਟ ਸੁਣਾਏ ਬਹੁਤ ਖੁਸ਼ ਹੋਏ, ਮੈਨੂੰ ਬਚਪਨ ਤੋਂ ਹੀ ਆਸਾਨ ਦਾ ਬੜਾ ਸ਼ੌਕ ਸੀ ਕਿ ਮੈਂ ਲੋਕਾਂ ਨੂੰ ਆਸਾਨ ਹੈ ਇੰਟਰਟੇਨਮੈਂਟ ਲੋਕਾਂ ਨੂੰ ਮੈਂ ਦੇਣੀ ਹੈ, ਕੋਸ਼ਿਸ਼ ਕਰਨਾ ਕਿ ਜਿੰਨਾ ਜਿੰਨਾ ਆਸਾਇਆ ਜਾਏ ਅਤੇ ਕੋਸ਼ਿਸ਼, ਫਿਰ ਅੱਲਾਹ ਤਾਲਾ ਨੇ ਮੈਨੂੰ ਹਸਲਿਆਂ 'ਚ ਆਸਾ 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 ਆਸਾ, ਫਿਰ ਮੈਂ ਸਾਜੀ ਲਹਿਰੀ ਸਾਹਿਬ ਦੀ ਫਿਲਮਾਂ ਦੇਖਣਾ ਸ਼ੁਰੂ ਕੀਤੀਆਂ, ਮੈਂ ਕਿਹਾ ਕਿਉਂ ਵੈਰੀ ਗੁੱਡ ਕਿਆ ਬਾਤ, ਫਿਰ ਉਹਦੀ ਇੱਕ ਫਿਲਮ ਦੇਖੀ ਅਹਿਸਾਸ, ਰੰਗੀਲਾ ਸਾਹਿਬ ਰਿਸ਼ਤਾ ਲਿਆ ਲੈਂਦੇ ਨੇ, ਹੁਣ ਤੁਸੀਂ ਮਜ਼ਾ ਲੈਣਾ ਕਿ ਰੰਗੀਲਾ ਸਾਹਿਬ ਅੱਲਾਹ ਤਾਲਾ ਕਰਵ ਕਰ ਜੋ ਨਸੀਬਤ ਆਪਣਾ ਰੰਗੀਲਾ ਸਾਹਿਬ ਨੂੰ ਐਸਾ ਫਨਕਾਰ ਕਿ ਜਦ ਐਕਸਪ੍ਰੈਸ਼ਨ ਦੇ ਨਾਲ ਕੰਮ ਕਰਦਾ ਸੀ ਸਿਰਫ 2 ਫੇਸ ਆ ਰੰਗੀਲਾ ਸਾਹਿਬ ਦੇ, ਹੁਣ ਲਹਿਰੀ ਸਾਹਿਬ ਕੋਲ ਰਿਸ਼ਤਾ ਲੈਣਾ ਹੈ ਅਤੇ ਲਹਿਰੀ ਸਾਹਿਬ ਨੇ ਸਿਰਫ ਇੱਕ ਗੱਲ ਕਰਨੀ, ਲਹਿਰੀ ਸਾਹਿਬ ਉਹ ਫਨਕਾਰ ਸਨ ਕਿ ਆਪਣੇ ਲਿਖੇ ਹੋਏ ਜੁਮਲੇ ਬੋਲਦੇ ਸਨ, ਕਿੱਥੇ ਕਿਸੇ ਦੇ ਲਿਖੇ ਹੋਏ ਜੁਮਲੇ ਨਹੀਂ ਬੋਲਦੇ ਸਨ ਆਪਣੇ ਲਿਖੇ ਹੋਏ, ਤਾਂ ਰੰਗੀਲਾ ਸਾਹਿਬ ਆਏ ਨੇ ਕਿਸ ਅੰਦਾਜ਼ ਨਾਲ मुझे अपनी फरदंदगी में ले लीजिए। तो उस्ताद जी लहरी साहब बोले देखिए बरखोदार बात ये है कि हम अपने खानदान में एक और गधे का इजाफा नहीं करना चाहते, छोटी छोटी गुफ्तगु छोटे यानी एक पंच लाइन दी है मुख्तसर जहा जुमला लेकिन उन्हें जराफत भी पैदा की, मजा भी दिता और कोई वल्गर गल भी नहीं हुई और एक फैमिली ओरिएंटेड कॉमेडी क्रिएट हो गई पूरे एक जी बिल्कुल इसे तरह। सर नादिया साहब तुसी दसिया कि जी दो टॉकी जो सीन करने सी ते थरथली पै गई हर कोई आ गया लभदा पिया भी नादिया कौन है जिन्हें बोलना अच्छा उस तो बाद फिर पंजाबी दे ड्रामास दी एक लंबी लिस्ट जिन्हें जिक्र किया पंजाबी दे खेडां बारे थोड़ा जिहा सानू इह दसो कि क्योंकि पीटीवी नूं इजाज़ हासिल है रीजनल लैंग्वेजेस विच ड्रामे बनाना और पाकिस्तान की सारी ऑडियंस को कैटर करना जो कि प्राइवेट प्रोडक्शन में नज़र नहीं आता वो एक ही जुबान ड्रामे बनाते हैं असी सारिया जुबान बनाने पंजाबी का ड्रामा करना किस तरह मुख्तलिफ है उर्दू ड्रामे तो और उन्होंने करके जो अपनाइए जाहिर तुम अपनी बोली बोलो तो होर तरह के एक्सप्रैशन चेहरे देते होंगे ने एक्सपीरियंस थोड़ा साझा करो।
वो जी एक्चुअली जरा सा पी टी वी है ना वो तो वैसे मैं कहनी वर्ल्ड बेस्ट है पंजाबी प्रोग्राम्स देने वैसे तो हर तरह के प्रोग्राम्स बहुत ज़्यादा देता खूबसूरत देता सी हूँ थोड़ा जहा आई डोंट नो कि गल है थोड़ा जहाँ कट हो गया तो जो असी पंजाबी प्रोग्राम दिखाया जाता सी जो प्योरली सकाफत होंगी सी जो रिश्तों का तकदस हों जो एहतराम से जो मतलब एक बच्चा एक वड्या सामने किस तरह खड़ा होंदा है असी बकायदा सर ते दुपट्टा लेंदे सां पूरे बाजू दी ओ से शर्ट्स पांदे सां कुछ ऐसी चीज़ नहीं होंदी सी और एक अदब एहतराम एक लाजमी सी और वो ए नहीं सी कि साडे डायलॉग विच सी साडे शक्लां ते भी मेकअप इस तरह दा होंदा सी जो करैक्टर नूं सूट करे जी बिल्कुल हुण अजकल कोई सुती खातून उठे तो उन्हें मेकअप किया होंदा पहले जी बहुत खूबसूरत जो साडा हर चीज़ दिखाई जांदी सी मेहनत होंदी सी मतलब सेट्स दिखाए जाते सन कि भी अगर घर नादिया का कुछ गरीब जहा कर तो गरीब लगे ऐ नहीं कि मैं कपड़े पा के घर अंदर बिल्कुल जबरदस्त घर वाली अमीर हर चीज़ से हाँ जी हर चीज़ से मेहनत होंदी सी बकायदा असी तीन तीन रिहर्सल्स करते सी सी आर होंदी सी डी आर होंदी सी मतलब मैं तो अज भी कहनी कि जी असी तो पी टी वी की मार खाधी हुई है और मैं पंजाबी बोलनी और थोड़ी जी पढ़नी भी पी टी वी तो सीखी सी वाह यानी पी टी वी काफी कुछ सिखांदा है अदाकारी तो अलावा मैंने तो जी बहुत कुछ सिखाया मेरा तो घर है जी और मैं पी टी वी नु हमेशा सलाम करनी आ तुसी यकीन करो ऐ नहीं कि मैं ऑन एयर मैं कभी टी वी के बाहर भी लंघा ना तो मैं अदब नाल इतों गुजरनी हाँ क्योंकि साढ़े जो वे ने उन्होंने यही सिखाया है कि जड़ा ताड़ा उस्ताद है ना वो माँ प्यो तो भी बड़ा है ते पी जी भी मेरा उस्ताद जबरदस्त भाई उस्तादां दी इज्जत और तकरीम तो बहुत जरूरी है उन्हें लहरी साहब नु भी याद किया गया जी जी। और तुसी भी अपने उस्तादां नु याद कर रहे हो और ये बहुत सबक है सुनन वालियां वास्ते भी और खास कर नवी नसल वास्ते अच्छा गफार लहरी साहब तुहाडे कोले पुछांगे तुसी इस फील्ड विच आए किवें जो शुरू तो तुहानू जानवरां दा तो शौक सी आवाज़ां निकालन दा मुख्तलिफ और लोगों नू हसान दा लेकिन बकायदा इनू कैरियर बनाने का कदों सोचा यही सोचा जब मैं मनोज जी साहब फिल्मा वेखनिया लहरी साहब देखनिया इन्हों मैं सब वेखना शुरू किया कि वेख के खुशियां वंड रहे ना तो खुशियां वंडना तो बड़ा अपने मुश्किल है किसी ने रोना बड़ा आसान है उन्हें किसी के पैसे रख लवो तो बेचारा रो पे ਉਹਦੇ ਇੱਕ ਮਿੰਟ ਨਹੀਂ ਲੱਗਦਾ ਰੋਂਦਾ ਹੀ ਰਹੇਗਾ ਆ ਰੋਂਦਾ ਹੀ ਰਹੇਗਾ ਅੱਜ ਕੱਲ੍ਹ ਤਾਂ ਦੌਰ ਹੈ ਰੋਂਦਾ ਹੀ ਰਹੇਗਾ ਤੁਸੀਂ ਦੇਣੇ ਨਹੀਂ ਉਹਨੇ ਰੋਂਦੇ ਹੋਣੇ ਬਿਲਕੁਲ ਸਹੀ ਐ ਫਿਰ ਵੇਖ ਵੇਖ ਕੇ ਨਾ ਆਸਾ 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 ਫਿਰ ਮੈਂ ਅੱਲਾ ਮੈਂ ਆਇਆ ਸੀ ਸ਼ੌਕ ਚ ਫਿਰ ਮੇਰੇ ਅੱਲਾ ਨੇ ਰਿਜ਼ਕ ਬਣਾ ਦਿੱਤਾ ਹਾਂਜੀ ਤੇ ਸਭ ਤੋਂ ਫਿਰ ਪਹਿਲਾਂ ਮੈਂ ਟਾਕਰਾ ਸ਼ੋਅ ਕੀਤਾ ਸੀ ਦਿਲਦਾਰ ਭਾਈ ਪੱਟੀ ਸਾਹਿਬ ਦਾ ਵਾਹ ਅੱਲਾ ਬਾਬਾ ਕਰਵਟ ਕਰਵਟ ਜਨਰਲ ਪੰਜਾਬੀ ਦਾ ਜਦੋਂ ਨਾਂ ਲਿਆ ਜਾਏਗਾ ਪੀਟੀਵੀ ਤੇ ਉਹਨਾਂ ਦਾ ਨਾਂ ਜ਼ਰੂਰ ਟਾਕਰਾ ਪ੍ਰੋਗਰਾਮ ਦਿਲਦਾਰ ਭਾਈ ਪੱਟੀ ਸਾਹਿਬ ਦਾ ਨਾਂ ਬੇਸ਼ੱਕ ਉਹਨਾਂ ਦੇ ਬਗੈਰ ਪਹਿਲਾ ਸ਼ੋਅ ਜੀ ਫਿਰ ਉਸ ਤੋਂ ਬਾਅਦ ਫਿਰ ਜਿਸਰੇ ਦੁਨੀਆ ਤੋਂ ਪਰਦਾ ਕਰ ਗਿਆ ਅੱਲਾ ਤਾਲਾ ਔਰ ਕਰਵਟ ਜਨਰਲ ਸੀ ਯੂਨਸ ਬੱਟ ਸਾਹਿਬ ਆਇਆ ਸਾਂ ਫਿਰ ਉਹਨਾਂ ਨਾਲ ਮੈਂ ਸ਼ੋਅ ਕੀਤਾ ਫਿਰ ਉੱਥੋਂ ਚੱਲਦੇ ਚੱਲਦੇ 32 ਸਾਲ ਹੋ ਗਏ ਮੈਨੂੰ ਪੀਟੀਵੀ ਤੋਂ ਅੱਛਾ ਤੁਸੀਂ ਵਿੱਚ ਸਟਰਗਲ ਨਹੀਂ ਉਹ ਵਾਲੀ ਦੱਸ ਰਹੇ ਕਿਉਂਕਿ ਇਹ ਤੇ ਅਚੀਵਮੈਂਟਸ ਨੇ ਨਾ ਹਾਈਲਾਈਟਸ ਨੇ ਹਾਈਲਾਈਟਸ ਨੇ ਤਲੀਆਂ ਕਿੱਥੇ ਕਸੀਆਂ ਨੇ ਉਹ ਦੱਸੋ ਹਾਏ ਹਾਏ ਹਾਡੀ ਇਹ ਫਿਰ ਸਟੂਡੀਓ 1982 ਚ ਆਇਆ ਜੀ ਸਟੂਡੀਓ ਲੈਣ ਹਾਂ 82 ਚ ਇਨੋ ਹੈ ਮੈਂ ਜਿਸੇ ਇਨੋ ਹੈ ਸਰ ਮੈਂ ਤੁਹਾਨੂੰ ਕੀ ਦੱਸਾਂ ਕਿ ਫਿਰ ਮੇਰਾ ਮਕਾਨ ਵੀ ਉੱਥੇ ਸਟੂਡੀਓ ਵੀ ਕਿਹਾ ਜੀ ਅੱਛਾ ਹਾਂਜੀ ਮੈਂ ਤੁਹਾਨੂੰ ਸੱਚ ਬੋਲ ਰਿਹਾ ਮਗਰ ਅਲਹਮਦੁਲਿਲਾ ਕਿ ਦੁਨੀਆ ਦੇ ਕੋਈ ਐਸਾ ਆਪਣੇ ਐਬ ਨਹੀਂ ਜਿਹੜਾ ਮੈਂ ਅੱਲਾਹ ਤਾਲਾ ਨੇ ਬਚਾਇਆ ਪਰਵਰਦੀਗਾਰ ਨੇ ਇਮਾਨ ਉਹ ਤੰਦਰੁਸਤੀ ਅਤਾ ਫਰਮਾਈ ਮੇਰੇ ਮਾਲਕ ਦਾ ਐ ਸ਼ੁਕਰ ਉਹਦੀ ਜ਼ਾਤ ਦਾ ਕਿ ਬਸ ਹੁੰਦਾ ਨਾ ਕਿ ਧੋਖੇ ਫਰਾਡ ਵਾਲੇ ਚੱਲ ਰਹੇ ਹੁੰਦੇ ਨੇ ਸਰ ਹਰ ਪਾਸੇ ਰਾਤੋਂ ਰਾਤ ਹੀਰੋਨ ਬਣਾ ਦਿੰਦੇ ਰਾਤੋਂ ਰਾਤ ਉਹਨੂੰ ਹੀਰੋ ਬਣਾ ਦਿੰਦੇ ਨੇ ਤੋ ਫਿਰ ਹੀਰੋ ਦਾ ਜ਼ੀਰੋ ਇਨਸਾਨ ਬਣਦਾ ਨਾ ਫਿਰ ਇਸ ਤਰ੍ਹਾਂ ਸ਼ੌਕ ਸਟਰਗਲ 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 ਫਿਰ ਮੈਂ ਵੀ ਮਿਹਨਤ ਨਹੀਂ ਛੱਡੀ ਅੱਜ ਤੱਕ ਮੈਂ ਮਿਹਨਤ ਕਰ ਰਿਹਾ ਅੱਜ ਫਿਰ ਮੇਰਾ ਪਹਿਲਾ ਦਿਨ ਹੈ ਅੱਛਾ ਲੋ 1982 ਦਾ ਕੰਮ ਕਰ ਰਿਹਾ ਅੱਜ ਮੈਂ ਤੁਹਾਡੇ ਕੋਲ ਬੈਠਾ ਅੱਜ ਮੇਰਾ ਫਿਰ ਪਹਿਲਾ ਦਿਨ ਹੈ ਅੱਜ ਮੈਂ ਫਿਰ ਕੁਝ ਸਿੱਖਣ ਆਇਆ ਬਿਲਕੁਲ ਯਾਦ ਤੱਕ ਮੈਂ ਸਿੱਖ ਰਿਹਾ ਰੋਜ਼ ਕੁਝ ਨਾ ਕੁਝ ਸਿੱਖੀ ਹਾਂ ਸਿੱਖੀ ਦਾ ਰੋਜ਼ ਜਨਾਦੇ ਸਾਹਿਬ ਜਿਹੜਾ ਐਕਟਰ ਹੁੰਦਾ ਉਹ ਡਾਇਵਰਸਿਟੀ ਪਸੰਦ ਕਰਦਾ ਉਹ ਚਾਹੁੰਦਾ ਹਰ ਤਰ੍ਹਾਂ ਦਾ ਜਿਹੜਾ ਨਾ ਐਕਟਿੰਗ ਉਹ ਕਰੇ ਸੀਰੀਅਸ ਹੋਵੇ ਜਾਂ ਕਾਮੇਡੀ ਹੋਵੇ ਵੈਸੇ ਤੁਹਾਨੂੰ ਜ਼ਾਤੀ ਤੌਰ ਤੇ ਕਿਹੜਾ ਜਨਰਾ ਪਸੰਦ ਹੈ ਹਸਾਣਾ ਅੱਛਾ ਲੱਗਦਾ ਜਾਂ ਸੀਰੀਅਸ ਰੋਲ ਅੱਛੇ ਲੱਗਦੇ ਨੇ ਜਾਂ ਵਿਲਨਿਸ਼ ਰੋਲ ਕਰਨਾ ਕਿ ਵਿਲਨ ਬਣ ਕੇ ਡਰਾਮਾ ਲੋਕਾਂ ਨੂੰ ਮੈਂ ਜੀ ਹੁਣ ਤੁਹਾਨੂੰ ਦੱਸਾਂ ਕਿ ਓਬਵੀਅਸਲੀ ਜਿਸ ਏਜ 'ਚ ਮੈਂ ਕੰਮ ਕੀਤਾ ਸੀ ਨਾ ਔਰ ਉਸ ਵੇਲੇ ਤੁਹਾਨੂੰ ਪਤਾ ਪ੍ਰਾਈਵੇਟ ਪ੍ਰੋਡਕਸ਼ਨਸ ਹੁੰਦੀਆਂ ਨਹੀਂ ਸੀ ਮੈਂ 86 'ਚ ਕੰਮ ਸ਼ੁਰੂ ਕੀਤਾ ਸੀ ਤਦ ਪੀ ਟੀ ਵੀ ਲਾਹੌਰ ਹਰ ਤਰਫ ਛਾਇਆ ਹੁੰਦਾ ਸੀ ਅਤੇ ਉੱਥੇ ਇੱਕ ਉਹੀ ਕਰੈਕਟਰ ਇੱਕ ਬੀਬੀ ਜੀ ਬੱਚੀ ਲਾਈਕ ਜਿਹੜੀ ਬੜੀ ਤਾਬੇਦਾਰ ਪੇਰੈਂਟਸ ਦੀ ਉਹ ਇੱਕ ਮੇਨ ਉਹੀ ਕਰੈਕਟਰ ਚੱਲਦਾ ਸੀ ਕਿਉਂਕਿ ਅਲਹਮਦੁਲਿਲਾ ਮੈਂ ਮੋਰ ਦੈਨ 40 ਸੀਰੀਅਲਸ ਕੀਤੀਆਂ ਨੇ ਸੋਲੋ ਐਜ਼ ਏ ਸੋਲੋ ਹੀਰੋਇਨ ਕੀਤੀਆਂ ਨੇ ਲੇਕਿਨ ਮੈਂ ਹੁਣ ਚਾਹੁੰਦੀ ਹਾਂ ਪਰਸਨਲੀ ਆਪਣੇ ਲਈ ਵੀ ਕਿ ਕੰਮ ਜਿਹੜਾ ਨਾ ਡਿਫਰੈਂਟ ਕਰੈਕਟਰਸ ਕਰਨੇ ਚਾਹੀਦੇ ਨੇ ਔਰ ਸਪੈਸ਼ਲੀ ਮੈਂ ਨੂੰ ਹੁਣ ਸ਼ੌਕ ਹੈ ਮੈਂ ਕਾਮੇਡੀ ਕਦੀ ਨਹੀਂ ਕੀਤੀ ਮਤਲਬ ਮੈਨੂੰ
ਫੀਲ ਹੀ ਨਹੀਂ ਹੁੰਦਾ ਕਿ ਮੈਂ ਸ਼ਾਇਦ ਕਾਮੇਡੀ ਕਰ ਸਕਦੀ ਹਾਂ। ਯਾਨੀ ਹੁਣ ਲਹਿਰੀ ਸਾਹਿਬ ਦੇ ਨਾਲ ਤੁਸੀਂ ਸ਼ਾਇਦ ਕਿਸੇ ਨਾ ਕਿਸੇ ਕਾਮੇਡੀ ਪਲੇਅ 'ਚ ਨਜ਼ਰ ਆ ਸਕਦੇ ਹੋ। ਇਨਸ਼ਾਅੱਲਾ ਅੱਲਾ ਕਰੇ ਜੀ ਕਿ ਮੈਂ ਇਹਨਾਂ ਦੀ ਜ਼ੇਰੇ ਪਰਸਤੀ ਜਿਹੜਾ ਨਾ ਮੈਂ ਸਿੱਖਾ ਇਹਨਾਂ ਕੋਲੋਂ। ਔਰ ਦੂਸਰਾ ਮੈਨੂੰ ਸ਼ੌਕ ਹੈ ਕਿ ਨੈਗੇਟਿਵ ਰੋਲ ਕੀਤਾ ਜਾਏ ਕਿਉਂਕਿ ਉਹਦੇ 'ਚ ਮਾਰਜਨ ਮਿਲਦਾ ਹੈ। ਦੇਖੋ ਨਾ ਤੁਸੀਂ ਇੱਕ ਬੱਚੇ ਨੂੰ ਕਹਿ ਦਿੰਦੇ ਵੀ ਤੂੰ ਚੁੱਪ ਕਰਕੇ ਬਹਿ ਜਾਣਾ ਹੈ, ਉਹ ਚੁੱਪ ਕਰਕੇ ਬੈਠਾ ਹੈ, ਬੀਬਾ ਬੱਚਾ ਬੀਬਾ ਬਣ ਗਿਆ। ਮੈਂ ਇਸ ਤਰ੍ਹਾਂ ਬੈਠੀ ਹਾਂ, ਮੈਂ ਹੀਰਵੰਸ਼ ਜੀ ਅੱਛਾ ਜੀ ਅੱਬੂ ਆਇਆ ਪਿਆਰ ਕੀਤਾ ਬੇਟਾ ਇਹ ਨਹੀਂ ਕਰਨਾ ਠੀਕ ਹੋਵੇ। ਜਦੋਂ ਤੁਸੀਂ ਥੋੜ੍ਹਾ ਜਿਹਾ ਨੋਟੀ ਹੋ ਕੇ ਕਰੋਗੇ ਨਾ ਫਿਰ ਤੋ ਇੱਕ ਤੁਸੀਂ ਮਤਲਬ ਨੈਗੇਟਿਵਿਟੀ ਵੀ ਪਾਓਗੇ ਫਿਰ ਪੋਜ਼ਿਟਿਵ ਹੋ ਜਾਓਗੇ, ਉਹ ਤੁਹਾਨੂੰ ਇੱਕ ਮਾਰਜਨ ਮਿਲੇਗਾ ਅਤੇ ਫਿਰ ਮੈਨੂੰ ਵੀ ਪਤਾ ਲੱਗੇਗਾ ਕਿ ਮੇਰੇ 'ਚ ਇਹ ਵੀ ਟੈਲੈਂਟ ਹੈ ਕਿ ਆਇਆ ਇਹ ਦੋਵੇਂ ਚੀਜ਼ਾਂ ਮੈਂ ਇਕੱਠੀਆਂ ਚਲਾ ਸਕਦੀ ਹਾਂ। ਅਤੇ ਇਹ ਮੈਨੂੰ ਸ਼ੌਕ ਹੈ ਕਿ ਮੈਂ ਕਾਮੇਡੀ ਕਰਨੀ ਹੈ ਕਿਉਂਕਿ ਮੈਂ ਥੀਏਟਰ ਵੀ ਕੀਤਾ ਸੀ ਤਾਂ ਉਸ ਦੌਰ 'ਚ ਬਹੁਤ ਡੀਸੈਂਟ ਹੁੰਦਾ ਸੀ। ਹੁਣ ਤਾਂ ਖੈਰ ਮਤਲਬ ਮੈਂ ਪਰਸਨਲੀ ਕਹਿੰਦੀ ਹਾਂ ਮਾਜ਼ਰਤ ਦੇ ਨਾਲ ਸਭ ਸੁਣਦੇ ਹੋਣਗੇ ਕਿ ਹੁਣ ਦਿੱਲੀ ਨਹੀਂ ਕਰਦਾ ਜਾਣ 'ਤੇ ਕਿਉਂਕਿ ਉਹ ਥੀਏਟਰ ਹੈ ਹੀ ਨਹੀਂ। ਠੀਕ ਹੈ ਨਾ ਜੀ, ਹੁਣ ਸ਼ਰਮ ਆਉਂਦੀ ਹੈ ਕਿ ਮਤਲਬ ਥੀਏਟਰ ਤੋਂ ਇੱਕ ਗੱਲ ਯਾਦ ਆ ਗਈ ਜੀ ਜੀ ਕੱਟ ਕਰੇ ਸੋਰੀ ਨਾ ਨਾ ਪਲੀਜ਼ ਪਲੀਜ਼ ਥੀਏਟਰ ਤੋਂ ਗੱਲ ਯਾਦ ਆ ਗਈ। ਮੈਂ ਕਿਹਾ ਸਟੇਜ ਦੀ ਕੁੜੀ ਦੀ ਜਦੋਂ ਸ਼ਾਦੀ ਹੋ ਜਾਏ ਤੁਹਾਨੂੰ ਪਤਾ ਕਿ ਫਿਲਪਤੀ ਦੀ ਇੰਨੀ ਆਦੀ ਜੋ ਹੋ ਚੁੱਕੀ ਹੁੰਦੀ ਹੈ ਕਿ ਵਿਆਹ ਵਾਲੇ ਦਿਨ ਵੀ ਆਪਣੇ ਮਾਂ ਪਿਓ ਨੂੰ ਜੁਗਤ ਲਾਉਣ ਤੋਂ ਬਾਅਦ ਵੀ ਹੁੰਦੀ ਸਹੀ ਹੈ। ਹਾਂ ਮੈਂ ਕਿਹਾ ਹੁਣ ਸਟੇਜ ਦੀ ਕੁੜੀ ਦਾ ਵਿਆਹ ਹੋ ਰਿਹਾ ਕਿਸ ਅੰਦਾਜ਼ ਦਾ, ਘਰੇਲੂ ਕੁੜੀ ਦਾ ਵਿਆਹ ਹੋ ਰਿਹਾ ਤਾਂ ਬੜੇ ਇਤਮਾਦ ਬੜੇ ਇਤਰਾਮ ਦੇ ਨਾਲ ਬੜੇ ਸ਼ਰਮ ਹੋ ਜਾਂਦੇ ਨਾ ਬੜੇ ਵਿਚਾਰੀ ਸ਼ਰਮ ਹੋ ਜਾਣੇ ਜਾਂਦੇ। ਹੁਣ ਸਟੇਜ ਦੀ ਕੁੜੀਆਂ ਦਾ ਝਾਕਾ ਇੱਕ ਖੁੱਲ੍ਹਾ ਹੁੰਦਾ ਅਤੇ ਇੱਕ ਇਹ ਵੇਖਣਾ ਕਿ ਵਿਆਹ ਪਿਓ ਦੇ ਨਾਲ ਰੋ ਰਹੀ ਹੈ, ਪਿਓ ਦੇ ਮੂੰਹ 'ਚ ਦੰਦ ਕੋਈ ਨਹੀਂ, ਉਹ ਕਿਵੇਂ ਰੋ ਰਿਹਾ? ਉਹ ਲੜਕੀ ਤਿਆਰ ਹੋਈ ਲਾਡੀ ਹੋ ਰਹੀ ਸ਼ਾਦੀ ਵਾਲੇ ਦਿਨ ਭਰਾ ਨੂੰ ਛੱਡਿਆ ਤੇ ਮਾਲ ਚਲੀ ਗਈ ਮਾਰ ਦੇਣਾ ਕਿਸ ਅੰਦਾਜ਼ ਨਾਲ ਰੋ ਰਹੀ ਸਾਲ ਘਰ ਗੁਜ਼ਾਰਿਆ ਮਾਂ ਬਾਪ ਨੂੰ ਸਹੇਲੀਆਂ ਨੂੰ ਛੱਡ ਕੇ ਜਾਣ ਦੀ ਇਸ ਕੋਲ ਰੋਂਦੀ ਆ ਤੇ ਤੂੰ ਕਰ ਰੋਣਾ ਪਿਆ ਬਾਬਾ ਮੈਂ ਕਿਹੜਾ ਰੋਣਾ ਪਿਆ ਜਿਹੜੇ ਆਪਣੇ ਮਾਂ ਬਾਪ ਸਹੇਲੀਆਂ ਨੂੰ ਛੱਡ ਸਕਦੀ ਹੈ ਕੱਲ ਮੈਨੂੰ ਵੀ ਛੱਡ ਸਕਦੀ ਹੈ। ਯਾਨੀ ਕਿ ਪੋਪਲੇ ਪਿਓ ਤੋਂ ਲੈ ਕੇ ਹਰ ਸਾਈ ਜਿਹੜਾ ਦੂਲਾ ਹੈ ਉੱਥੋਂ ਤੱਕ ਸਾਰੇ ਕਰੈਕਟਰ ਪੂਰੀ ਫੈਮਿਲੀ ਇੱਕ ਸਟੇਜ ਕੇ ਕਰੈਕਟਰ ਮੈਂ ਬਤਾਇਆ ਆਪਕੋ ਕਿ ਇਹ ਕਰੈਕਟਰ ਹੈ ਪੂਰੇ। ਹਾਂ ਬਿਲਕੁਲ ਪੂਰਾ ਕਰੈਕਟਰ ਪੂਰੇ ਐਕਸੀਡੈਂਟ ਡਿਪਿਕਟ ਕੀਤਾ ਹੈ ਫਿਲਮ ਦੇ ਵਿੱਚ ਵੀ ਮੁਨਵਰ ਜ਼ਰੀਫ ਸਾਹਿਬ ਨੇ ਕਰਦਿਆਂ ਸੀ ਵੇਖਿਆ ਉਹਨਾਂ ਨੇ ਇੱਕ ਫਿਲਮ ਸੀ ਜਿਹਦੇ ਵਿੱਚ ਉਹਨਾਂ ਕਿਹਾ ਜੀ ਮੇਰੇ ਆਡੀਸ਼ਨਸ ਲਵੋ। ਹਾਂਜੀ ਉਹ ਨੌਕਰ ਵੋਟੀ ਦਾ। ਹਾਂ ਤਾਂ ਉਹਦੇ ਵਿੱਚ ਜਿਹੜੇ ਉਹਨਾਂ ਆਡੀਸ਼ਨ ਦਿੱਤੇ ਨੇ ਹਾਂਜੀ ਸੱਸ ਵੀ ਬਣੇ ਨੇ ਉਹ ਸਹੁਰਾ ਵੀ ਬਣੇ ਨੇ ਉਹ ਸਾਰਾ ਕੁਝ ਸਾਰਾ ਉਹ ਸਾਰਾ ਉਹ ਕਾਫੀ ਖੂਬਸੂਰਤ ਕਮਾਲ ਐਕਟਰਸ ਕੀ ਬਾਤ ਹੈ ਮਤਲਬ ਲੈਜੈਂਡ ਸੀ ਮੇਰਾ ਨਹੀਂ ਖਿਆਲ ਉਹਨਾਂ ਦੇ ਬਾਅਦ ਕੋਈ ਉਹਨਾਂ ਦੀ ਹਾਈਟ ਤੱਕ ਵੀ ਪਹੁੰਚ ਸਕਿਆ ਹੋਵੇਗਾ। ਹਾਲਾਂਕਿ ਉਹ ਯਾਦ ਆ ਗਈ ਗੱਲ ਪੀਟ ਵੀ ਜੀ ਕਿ ਦਿਲਦਾਰ ਭਰਵੱਟੀ ਸਾਹਿਬ ਨਾਲ ਇੱਕ ਮੈਂ ਆਈਟਮ ਕੀਤਾ ਸੀ ਚੂਹਾ ਬਦਾਮ ਕਿਵੇਂ ਖਾਂਦਾ ਮਾਲਕ ਕਾਰ ਸੁੱਤਾ ਹੈ ਇਹ ਅੰਦਰ ਟੁਕੜੇ ਨੂੰ ਵੇਖਦਾ ਕਿ ਇੱਕ ਚੂਹਾ ਮੈਂ ਕਿਹਾ ਗੋਦਾਮ ਚ ਵੜ ਗਿਆ ਨਿਊਜ਼ੇ ਮੂੰਗਫਲੀਆਂ ਰਿਓੜੀਆਂ ਖਾ ਰਹੇ ਜਿਸ ਵੇਲੇ ਉਹਦਾ ਢਿੱਡ ਭਰ ਗਿਆ ਚੂਹੇ ਨੇ ਸੋਚਿਆ ਘਰੋ ਘਰੋ ਘਰ ਨੂੰ ਚਲੀਏ ਗੋਦਾਮ ਦਾ ਦਰਵਾਜ਼ਾ ਕ੍ਰਾਸ ਕਰ ਲਾਂਗੇ ਕਿ ਬਦਾਮਾਂ ਦੀ ਬੋਰੀ ਪਈ ਸੀ ਚੂਹੇ ਨੇ ਕਿ ਅੱਧਾ ਬਦਾਮ ਹੀ ਖਾ ਲਈਏ ਮੂੰਹ ਦਾ ਜ਼ਾਇਕਾ ਚੇਂਜ ਕਰ ਲਈਏ। ਚੂਹਾ ਲਾਲਚੀ ਸੀ ਜਿਹੜਾ ਗੋਦਾਮ ਦਾ ਮਾਲਕ ਉਹਨੂੰ ਆਵਾਜ਼ ਆਈ ਹੈ ਸ਼ਾਇਦ ਅੰਦਰ ਕੋਈ ਚੋਰ ਵੜ ਗਿਆ ਉਹਨੂੰ ਆ ਕੇ ਗੋਦਾਮ ਦਾ ਦਰਵਾਜ਼ਾ ਖੋਲਿਆ ਦਰਵਾਜ਼ੇ ਦੀ ਆਵਾਜ਼ ਕੀ ਅਤੇ ਚੂਹੇ ਨੇ ਉਸ ਮਾਲਕ ਨੂੰ ਪੈਰਾਂ ਤੋਂ ਲੈ ਕੇ ਸਰ ਤੱਕ ਕਿਵੇਂ ਵੇਖਣਾ ਉਹਨਾਂ ਬਦਾਮ ਖਾ ਰਿਹਾ ਚੂਹਾ ਮੂੰਹ ਵੇਖਣਾ ਉਹਦਾ ਗੋਦਾਮ ਦਾ ਮਾਲਕ ਆਇਆ ਦਰਵਾਜ਼ਾ ਖੋਲਿਆ ਚੂਹੇ ਨੂੰ ਪਤਾ ਲੱਗ ਗਿਆ ਕਿਸੇ ਨੇ ਦਰਵਾਜ਼ਾ ਖੋਲਿਆ ਇੱਧਰ ਦੇਖਿਆ ਕੋਈ ਨਹੀਂ
नजर आ गया कि पैर के किड्डा लंबा बंदा कौन खड़ा है, उसकी जान तो वेगी हूँ, पैरों तो सर तक किस अंदाज ना वेख रहा है। कड़वा बदाम आ गया, थूकिया कि दस कि फेस वेखना जीभ दंदा थले आई बदाम खादा गया। दो फत नवा दिया मेरे मालिक का कर, एक तो लैके 50 तक फेस नू मैं चेंज करना बगैर मेकअप तो, मुझे डेढ़ अखा आदमी चाहिए तो फिर मैं डेढ़ अख बनाना पेगी ना काफी किस्म एक अपने तजला नू देखे एक उस्मान बाजवा साहब देख दो अखा देखनी अभी पहंगा ते नादिया साहब और लैरी साहब एक ब्रेक वाले से जावांगे फिर आके ढेर सारिया गल्लां करांगे जी। नाज़रीन ये लैरी साहब ने बहुत ज़्यादा मेहनत की है, तुम वेख्या होना स्क्रीन के उत्ते थोड़ा जहा साह सानू चढ़ गया लैरी साहब नू वेख के, तो एक ब्रेक वाल जाने तुम जाना कितने नहीं मुड़ के वापस आने असं इत्थे ही आ। जी मुड़ के वापस आ गए पाकिस्तान टेलीविजन लाहौर सेंटर तो, प्रोग्राम चल रहा है अज का मेहमान मेरा नाल ही उस्मान बाजवा, मेरे नाल मौजूद ने डॉक्टर मुतजल्ला और साढ़े स्टूडियो विच बड़े सोहने प्रौने जिन्हां नाल गुफ्तगू चल रही थी उन्होंने अगे वधाने साढ़े नाल गफार लहरी साहब और नादिया रशीद साहब मौजूद ने, बड़िया मज़ेदार गल्लां हो रही सी ब्रेक तो पहले उतों ही सिलसिला असं अगे जोड़ने नादिया साहब जी। असं गुफ्तगू ऑफर भी कर रहे थे कि जिवें तुसीं कहा कि क्वालिटी बहुत अच्छी सी पी टी वी दी एक स्टैंडर्ड सी और अज भी उन्होंने मनिया जाता, तुसीं प्राइवेट प्रोडक्शन नाल भी काम किया, अजकल दे जिहड़े नवें बच्चे बच्चियां आ रहे हैं एक्टिंग दी दुनिया दे विच और ड्रामास बेतहाशा बनते हैं पे, उन्हां दी क्वालिटी बारे तुसीं की कहोगे, उन्हां दी एक्टिंग दे बारे स्टोरी लाइन दे बारे ਤੁਸੀਂ ਬੀਇੰਗ ਅ ਸੀਨੀਅਰ ਐਕਟਰਸ ਕਿਸ ਤਰ੍ਹਾਂ ਵੇਖਦੇ ਹੋ? ਬੜੀ ਮਿਹਰਬਾਨੀ ਜੀ, ਤੁਸੀਂ ਸੀਨੀਅਰ ਸਮਝਦੇ ਹੋ ਔਰ ਅੱਜ ਕੱਲ੍ਹ ਤਾਂ ਸਾਡੇ ਨਾਲ ਸਭ ਤੋਂ ਵੱਡਾ ਡਰੋਬੈਕ ਹੈ ਕਿ ਸੀਨੀਅਰਸ ਨੂੰ ਸੀਨੀਅਰਸ ਹੀ ਨਹੀਂ ਸਮਝਿਆ ਜਾਂਦਾ, ਟੂ ਬੀ ਵੈਰੀ ਓਨੈਸਟ। ਮੈਂ ਮਾਫੀ ਚਾਹੁੰਦੀ ਹਾਂ ਜੀ, ਇਹ ਜਿਹੜੇ ਨਵੇਂ ਨੇ ਨਾ ਇਹ ਤਾਂ ਮੈਨੂੰ ਬਿਲਕੁਲ ਕਹਿਣਗੇ ਆਇੰਦਾ ਨਜ਼ਰ ਨਾ ਆਵੇ, ਲੇਕਿਨ ਹੁਣ ਜਿਹੜਾ ਸਾਡੇ ਨਾਲ ਪ੍ਰੋਬਲਮ ਹੈ ਨਾ ਜੀ, ਹੁਣ ਕੁਆਲਿਟੀ ਕੁਝ ਨਹੀਂ ਹੈ ਓਨੈਸਟਲੀ, ਹੁਣ ਜਿਹੜੀ ਨਾ ਕੁਆਂਟਿਟੀ ਹੈ। ਮਤਲਬ ਤੁਸੀਂ ਅਗਰ ਸਾਡੀ ਸੀਰੀਅਲਸ ਵੇਖੋ ਉਰਦੂ 'ਤੇ ਚਲੇ ਜਾਓ ਜਾਂ ਪੰਜਾਬੀ ਦੇਖ ਲਓ ਤੁਸੀਂ, ਸਮੁੰਦਰ ਡਰਾਮਾ ਸੀ ਸਾਡਾ, ਫਿਰ ਅੰਧੇਰਾ ਉਜਾਲਾ ਸੀ, ਸੋਨਾ ਚਾਂਦੀ ਸੀ, ਅਜੇ ਵੀ ਉਹ ਅਜੇ ਵੀ ਲੋਕਾਂ ਦੇ ਮਾਇੰਡ ਵਿੱਚ ਹੈ ਨੇ, ਔਰ ਜੋ ਨਵੀਂ ਪੌਦ ਵੀ ਹੈ ਉਹ ਵੀ ਕਿਧਰੇ ਨਾ ਕਿਧਰੇ ਯੂਟਿਊਬ 'ਤੇ ਦੇਖ ਲੈਂਦੀ ਹੈ। ਅਤੇ ਜਿਹੜੇ ਹੁਣ ਦੇ ਲੋਕ ਨੇ, ਫਿਰ ਜਿਹੜੇ ਬੱਚੇ ਨੇ, ਮੈਂ ਕਹਿੰਦੀ ਉਹ ਆਪ ਮਤਲਬ ਮੋਬਾਈਲ ਤੋਂ ਦੋ ਚਾਰ ਫੋਟੋਜ਼ ਲਾ ਕੇ ਕਹਿੰਦੇ ਜੀ ਮੈਂ ਮਾਡਲ ਹੋ ਗਿਆ, ਕੋਈ ਛੋਟਾ ਜਿਹਾ ਕਿਧਰੇ ਕੰਮ ਕਰ ਲੈਣ ਕਹਿੰਦੇ ਨੇ ਮੈਂ ਐਕਟਰ ਹੋ ਗਿਆ। ਅਤੇ ਮੈਂ ਉਹਨਾਂ ਸਭ ਨੂੰ ਇਹ ਰਿਕੁਐਸਟ ਕਰਨੀ ਕਿ ਇੱਕ ਤਾਂ ਵੱਡਿਆਂ ਦੀ ਇੱਜ਼ਤ ਕਰੋ ਔਰ ਆਪਣੇ ਕੰਮ ਵਿੱਚ ਜਾਣਾ ਨਾ
ईमानदारी दिखाओ, मैच्योरिटी आए। जो तुम कम ईमानदारी करोगे ना तो वह ता नज़र आएगा। और दूसरा अजकल जिस तरह ड्रामे बन रहे हैं, ईवन जो मैं प्राइवेट किया मैं गई हाँ, मैं समझ लो फॉर एग्जाम्पल 6 किस्तों काम मिले तो उन्होंने एक पेपर के उत्ते मेरे सारे सीन लिख दते हैं, ऐ जी तुम पढ़ के आ जाओ। सर जो मेरी ताड़ी एक एक बॉडी लैंग्वेज होंगी ना रिहर्सल का, मतलब यह होंगे कि तुम मैं जानो करैक्टर तो मैं तहु जाना। बिल्कुल, मैं अज भी कहनी हूँ कि मैं एक ड्रामे काम किया तो वह बेटे का मेरा सीन से मैं अज भी नहीं पता उस लड़के का की ना है। और जो मैं आप रिकॉर्डिंग भी कराई तो मैं क्या, मैं कोई फीलिंग्स नहीं नज़र आ रही क्योंकि ना मैं जानता है एक्शन रिएक्शन का ना ही अदाकारी और तुम्हें पता ही नहीं कि अगले बंदे का मूड की है, उसकी बॉडी लैंग्वेज की है। जब तक तुम्हारी अंडरस्टैंडिंग तुम्हारी देखो ना, मैं जब तुम कहते हो मेरे भरा का करैक्टर होते हो, मैं तुम्हारे नाल 2 घंटे स्पेंड करांगी, कुछ थोड़ी जी टॉक करांगी। हूँ अज असी प्रोग्राम करना से असी फिर भी बार गलबात की क्योंकि थोड़ा जे आप ईजी हो जाता है। तो मैं यही कहनी हाँ अजकल जो भी प्रोडक्शन कर रहे उन्होंने भी कि एक अद्धी रिहर्सल जरूर करवाओ। अगर तुम मजीद चाहते हो कि तुहाडे फॉलोअर्स होन, तुहाडा तुहानू व्यूज ज़्यादा मिलन या तुहाडे काम नू पसंद किया जाए तो तुम रिहर्सल कराओ। होर कुछ नहीं तो मुकालमे याद करवा दिओ क्योंकि एग्जैक्टली चीप शॉट हो रहे होंगे ने जी, और तुम चले गए हो मैं खड़ी हो। अच्छा वो मैं बहुत फेक काम लगता, ऑनेस्ट कंधा नाल वेख के एक्टिंग करना ऐसा लग रहा होता है कभी तुम्हारा आई क्यू इतने आ जाता है, कभी तुम्हारा इतने आ जाता है, डिपेंड करता है ना, आई लेवल खराब हो जाता है, सब कुछ खराब हो जाता है। तो यह मैं रिक्वेस्ट भी करांगी, शायद किसी को बुरा लगे तो मैं माजर चाहनी हाँ, नहीं उन्होंने देखना चाहिए, तुम मैं मरवाओगे तो अगर मैं काम नहीं पाया मिलता तुम कहना नादिया का पत्ता साफ करो। नहीं नादिया जी अल्लाह से भरोसा रखो, क्यों नहीं काम मिलेगा, किसी आर्टिस्ट हो बिल्कुल मेहरबानी जी, शुक्रिया। अच्छा गफार ठहरी साहब, एक हसान वाले का तो काम है, उन्हें हसाना है, तुम्हें तो बचपन तो शौक से, बाजूकात ऐसा वेला भी आया होएगा तुम अंदरों दुखी हो, परेशान हो, कितने कोई मुसीबत वगैरह च इंसान फंस जाता है। दुखी तो हूँ मैं बैठा हूँ। क्यों तुम दुखी बैठे हो? हसान वाले सब तो ज्यादा दुखी होते हैं, हसान हमेशा दुखी होते हैं, ये पीछे बड़े एक वक्री फिल्म चल रही होती है। हाँ, उदों अंदरों तुहाडे जो भी दुख परेशानी है लेकिन जाके तुम स्टेज पे या तुम ऑडियंस नु हसाया, कोई ऐसा वाकया जरा अपना शेयर करो। बहुत वाकये हुए ने, बेअंतहा वाकये हुए ने, मैं तुम्हें किन्ने वाकये दसा के मेरे वालद मेरी वालदा ऐसे से आखिरी स्टेज रही हैं कि मैं शो ते आउटडोर और उन्होंने हस्पताल लिया गए, ऑक्सीजन लग गई है, हाँ जी थे आखिरी अपने स्टेज थे, मगर फिर अल्लाह ताला ने बचाया परवरदिगार, मगर मैं परफॉर्म करके ही आया कि सीधा फिर माँ मैं कहा नहीं गया, सीधा फिर हॉस्पिटल। जिंदगी बड़ी बड़ी है, मैं मगर मेरे माँ बाप मेरे तो राजी गए हैं अलहमदुल्ला, मैं बिल्कुल ईजी बैठा ऐस करवा कि मेरे माँ बाप दुनिया तो मेरे तो राजी। बिल्कुल इसी तरह ही है, और मेरा ज़मीर मुत्तमीन है। लोग बहुत बड़े आर्टिस्ट बन जाते हैं लेकिन उनके फैमिली के नाल टर्म्स थोड़े खराब हो जाते हैं, अच्छी औलाद नहीं बन पाते, अच्छी औलाद शायद वो बन नहीं सकते या बन नहीं पाते। तो तुहानू ये भी नेमत मिली कि वालदैन का प्यार मिले, उन्होंने दुआवां वो छड़ के वो चले गए और अज तुसी बैठे और अगे भी फरदर काम करोगे। चलो अल्लाह सब दे माँ बाप नू एक ते हयाती दे और जिन्हां दे चले गए ने उन्हां वास्ते असीं दुआ करांगे। हसन खेडन नाल थोड़ा जिहा वापस आने हैं, तुहाडे टैलेंट दी गल करने हैं, तुसीं कहा कि गीत संगीत तुसीं बना लैंदे हो और म्यूजिकल इंस्ट्रूमेंट वजा लैंदे हो, उहदा अगर तुसीं थोड़ा नज़ारा ऑडियंस नूं करा दिओ तो थोड़ा मज़ा आ जाए। मैं एक ट्रैक लैक नहीं आनी तो सुनांदा कि वो कहेगा कि मैं 20 म्यूजिक गले ना बजाए ने, यानी पूरे वर्ल्ड च पूरी दुनिया च तक इंज नहीं, यानी पूरा ऑर्केस्ट्रा तुसीं बजा लैंदे हो। हाँ जी, तो और हुण फिर मैं पहले एक लूप बनाए, लूप बना के ट्रैक बनाया, ट्रैक बना के फिर मैं ड्यूट वार नाल गाया। अच्छा, बहुत वड्डे साडे पाकिस्तान दे फनकार मैडम मलकाए तरन्नम नूरजान जी, वो वैसे भी माँ थी और फन दी भी माँ सी, और ऐसी फनकारा आ ही नहीं सकते, शहनशाह गजल उस्ताद मेहदी हसन साहब, उन्होंने नाँ ही लैना एक साढ़े वास्ते इन्ना गै एजाज़ है इबादत है कि उन्होंने नाँ बड़ा अदब एहतराम नाल लैना पैंदा इन्हां दा, इन्हां नूं जिहड़े बेअदब हुंदे उन्हां नूं पता कि नाँ किवें लेदे जी, शहनशाह गजल उस्ताद मेहदी हसन साहब अल्लाह तला उन्होंने करबर करो जने सीता फरमाए, इन्हों का गाना थी दुनिया पैसे दी चल चलिए दुनिया जिते बंदा ना बंदे बंदे दी जात हो, ऐ मैं गाने सिलेक्ट किया। ठीक, तो फिर मैं लूप बनाना शुरू किया कि इन्हें म्यूजिक कड़ा बजा, इंट्रोडक्शन बड़ा मुश्किल सी, तो पहले मैं देखा कि लूप कड़ा बनाया जाए, उस टांगा घोड़ा चलिया चल चलिए ऐ मैं बनाया, फिर उसको दिता कि 2 म्यूजिक चल रहे हैं, हूँ ये 3 होर पाए साम उही उही ठेका उत्थे रहांगे। ठीक है, फिर उसमें जनकार ते इंग्लिश म्यूजिक दिता
दिता फिर मैं फिर भाई बेस गिटार डंग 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 फिर मैं दी मैंडोलिन डंग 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 फिर दिता फ्लूट मैं सारे मैं चीज़ा एडजस्ट करना शुरू की फिर मैं गाना बनाया ड्यूट वाच इन मैं गाया हाँ जी एक सताई थोड़े सर नजर है क्योंकि फिर म्यूजिक नहीं बच सकता ना जी इतों मैं म्यूजिक तो लिया से कि एक ढोलक तीन बंद किसम का ना बजाते जो मैं शो पे आगे यार म्यूजिक तो बजाना तो है ही है तो क्यों ना इस नवा काम किया जाए जब पूरी दुनिया से ना हो फिर वो तीनों म्यूजिक तो मैं लिया फिर उस सौ सौ चार सौ चार सौ चार सौ करके गाना सीखे चल चलिए स्टार्ट से अपने इंट्रोडक्शन इंट्रोडक्शन में चमा भूल जाना बड़ा बड़ा मुश्किल सी इंट्रोडक्शन तो बार मुश्किल ही होती जी जी इंट्रोडक्शन भूल गया बड़ा मुश्किल होता सही चलो देखते हैं चलो हूं आ गया तो फिर सही गाने नहीं सही करने चलो चल चलिए दुनिया दी उस नुकरे जिथे बंदा ना बंदे दी जात होवे हर दिन होवे साडा ईद वरगा हर रात साडी शब रात होवे चल चलिए दुनिया दी उस नुकरे जिथे बंदा ना बंदे दी जात होवे डंग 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 सैला करिए बागां दे विच चलदे होन फुहारे आसे पासे पैन फुआरा पीजे हो नजारे फुल खिड़न गुलाबा नरगसां दे विच सब्ज़ ते सब्ज़ बनात होवे चल चलिए दुनिया दी उस नुकरे जिथे बंदा ना बंदे दी जात होवे सिर्फ साथ सिचुएशन थोड़ी जी बना लहरी साहब जो मोहब्बत हो गई लेकिन लहरी साहब तोतले गए हूं लहरी साहब ने मोहब्बत का इजहार करना है लेकिन तुहानू कोई इंटरेस्ट नहीं तुसा कहना चल वे परा मार ठीक है आप कौन है तू किधरों आया मतलब जो भी तुहाडे ज़हन च आ जी अच्छा ठीक है हुण लहरी साहब आए ने मोहब्बत दा इजहार करनगे हुण तुसी वेखो की अगो कहंदे अच्छा जी अस्सलाम अलैकुम नादिर दी वालेकुम अस्सलाम मेनू तुहाडे नाल ना मोहब्बत पैदा हो गई है की हो गई है मोहब्बत पैदा हो गई है पैदा मोहब्बत अच्छा मोहब्बत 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 मैं मदद हो गई है और मुद्दत हो गई है मुद्दत तो मदद है जो ना दी इस कंडीशन है ना दी मोहब्बत मुद्दत तो होएगी तो पूरी पहुंचेगी इथे के गल याद ही हकला सी तो गाना गांदा दा शौक वाओ ओनो ओदा मजा लेना के गाना केड़ा गा रहा है कहने जी तुसी के चुन्नी केसरी भी सुनाओ हां दे ओन हकला सुना ने कहने मैं आ ना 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 सुनाऊंगा ये एंटा गाना बड़ी मैं शौक नहीं गा सकते सही है हां जी मैंने काफी फिल्मों में गाना गाया जैया नू छमी माना था झूठी माता अल्लाह तालो नहीं माना चाची दूसरी दे मई मई फिल्मों में मैंने काम किया वाह जी वाह बैकग्राउंड बैकग्राउंड स्कोर दें दे सो या म्यूजिक दें दे सो हां जी मैं आ वो गाना सुनाता हूं कौन सा तुम ना जानते हो कोई भी पंजाबी दा सुना दे सुनिए कहे जी गोटे जाओ क्या मुकाम है मैं उसका गाने का शुरुआत सुनी उसका मुकाम सुनना आपने ठीक है मैं तो गाने को जानते मां नहीं देता हूं अच्छा लगता है
अदाकारी बारे तो बहुत गल बात हो गई, ये तो हट के तुसी जिंदगी विच होर की मशागल रखे हुए ने? जी मेरा सब तो ज़्यादा जरा एक शौक है ना, मैं कुकिंग का बड़ा शौक है, बड़ी अच्छी कुक हाँ अलहमदुल्ला। तो स्पोर्ट्स से मेरिया ने अजय भी मेरा दिल करता क्योंकि मैं नैशनल लैवल से वॉलीबॉल भी खेड विनर्स रहे हैं, फिर मैं टेबल टेनिस सिंगल डबल विनर्स रही हाँ नैशनल की, फिर बैडमिंटन का भी। तो वह तो मैं किधरे मौका मिल जाए गो कि मैं हूँ बहुत कॉमनवेल्थ भी अभी इस दफा अच्छी परफॉर्मेंस मेडल्स भी लेना, बड़ी खुशी होंगी है देख के। तो बाकी मैं म्यूजिक सुनने का बहुत शौक है, मतलब कि मैं सब खाने कुछ भी कहो अलहमदुलिल्लाह। और दूसरा है कि अपनी फैमिली नाल टाइम गुजारना, मैंने पोएट्री का बहुत शौक है, मैं पढ़ना बहुत शौक ना पढ़दी हाँ वो कि मैंने याद नहीं रहते, बस अहमद फराज साहब का एक शेर मेरा ख्याल है हर एक्टर नु पढ़ना जरूर चाहिए। जी बिल्कुल पढ़ना चाहिए, बस इस तरह दे कि अपनी फैमिली नाल अपने फ्रेंड्स नाल अच्छा फन करो, एक अच्छा टाइम गुजारन का शौक है। और एक कोशिश हमेशा रहती है कि किसी नाल अच्छा टाइम गुजरे, कि जब मैं उस महफिल तो उठ के जावा तो लोग ये कहेंगे भी ए बीबी चंगी सी, चंगे लफ्ज़ ना याद किया जाए, अच्छे लफ्ज़ ना याद रखे जरूर। इनस फैमिली और बच्चियां दी गल हो रही है तो बच्चे भी साडा प्रोग्राम तकते होंगे बिल्कुल इसी तरह। तो फिर गफार साहब को कोई ऐसी चीज ना इन्हां नु आखी जाए करन नु जड़ी बच्चियां वास्ते बड़ा शौक रखदी है? बिल्कुल, छोटे बच्चियां दी एंटरटेनमेंट हुण जी घट है साडे टीवी ते। हां जी बिल्कुल सही कह रहे हो, बच्चियां वास्ते बच्चे जानवर और परिंदियां दी आवाजां च मेरे ख्याल च बड़े ज्यादा दिलचस्पी लेंगे। हां बिल्कुल ठीक है, बड़ी अच्छी गल है कि जानवर परिंदे आवाजा होनी चाहिए। तालीम बड़ी जरूरी है, जिम्मे ना दे नाल हलीम जरूरी है तालीम इन्नी जरूरी, बड़ी अच्छी समान अपने बाजवा साहब बड़ी अच्छी गल, तालीम वाकई बहुत जरूरी है। तो तालीम वास्ते कि दो आदमी सन तो अनपढ़ सन बाद मुल्क चले गए, इंग्लिश दोनों नहीं आते, हूँ टेबल पर बह गए तो आपस गुफ्तगू किसान आना चाहिए, इंग्लिश नहीं आती, लियावी मीडिया तो उन्हें इंग्लिश नहीं आती, आँदी अपने आप मैं बहरे को बुला लगा, मैं रोटी खानी भुख बड़ी लगी आ तो बोलना नहीं बच्चे, तो मैं बहरे को बुलाऊंगा यार बुला यार भुख लगी, इंग्लिश दोनों नहीं आते, उन्होंने बहरे को किस अंदा ने बुलाया तो खाना किस अंदा ना मंगे बहरा दूर बिगड़ से मच्छर मारन दे बहरा दे जी का यस खाना किस अंदा ने मंगे यार, वो देसी तोसा बहरा परेशान तोसा केड़ी देसी निकलाई यार अन पानी व्हाट एंड पानी ओए फुलके फुलके व्हाट फुलके मैं चपेट कट मारी वो तो इंग्लिश है मजाक डाल दिया बैरू पता लग गया इंग्लिश नहीं आती जाना दो डिशा गोजियां लग गया रख दिता दोवें बहस रहे एमी दिया बतक का गोश है कहता नहीं बतक का नहीं मुर्गे का कहता नहीं बतक का गोश है साढ़े मतलब जी बतक रेड़े थले आती मेरा बापू खुद लाल करता मैं तो सौ के दादी ना हाले मेरे पिछे पूछ नहीं गई ये बतक का गोश है उन दोनों दोवों की दो दो सौ शर्त लग गई उन्हें इन्होंने वार बार जानवर के परिंदा की आवाज पिछड़ के गोश किया क्यों इंग्लिश नहीं आती और बैरू भी पता है उन्होंने इंग्लिश नहीं आती उन्हें भी जानवर की आवाज दसना कि गोश किया फिर पहले बोलिया फिर गोश की तरह बारा बोलिया
ऑडियंस भी वख वख आंदी रही है, हर दौर च वखरी ऑडियंस है। मुख्तलिफ जगह शो करन जाओ ते उत्थे जिवें सीनियर्स डॉक्टर्स होण, ब्यूरोक्रेट्स होण, जजेस वकील वगैरह बैठे होण, अगर उम्र थोड़ी जी ढल जाए तो हासा भी थोड़ा आंदा ओ फिर चुप करके बैठे रहिंदे ने, हासे वाली गल भी होवे तो मुँह घुट लैंदे ने, पता नहीं मैं किवें दा लगांगा। तो तुहाडा एक्सपीरियंस मुख्तलिफ ऑडियंस नाल कैसा रहा, सब तो ज़्यादा हसण वाले लोग कितने मिले ने और सीरीयस लोग कितने मिले? मैं सब तो पहले तो बड़ा अच्छा जवाब कि मैं अल्लाह का बेहतर इन्ना के करम है कि मैं बच्चों तो लिया के ना बुढ़िया का कैट बनाई कि मैं जितों जो उम्र की आवाम मिल जाए मैं पता कि इतनी गुथली जी सारा समान सारा समान मैं इतने पी टी वी चैलेंज हो गया सजरे फुल कहने जी एक पास नबीने ने कन्नों सुनते ने कन्न तो सुनते ने है नबीने ने उन्होंने किमें ऐसा हो गए तवजो एक कहने अखों वेख लेंगे ने कन्नों बोले ने जी हाँ इन्होंने किमें हो गया चैलेंज हो गया ना जी। मैं जी बड़ा आसान काम है उन्होंने वास्ते फिर मैं जे कन्नों सुनते सामने अखों नहीं वेखते उन्होंने मैं जानवर परिंदा दवाजा सुनाई तो मुस्कुराए जे अखों वेखते कन्नों नहीं सुनते सोने फिर मैं ऑल मंकी बेबी मंकी फी मंकी अपने ना चूहा बन के एक्सप्रेशन का ना सारा सही है यानी वो चीज़ा ਮੈਂ ਜ਼ਿਆਦਾਤਰ ਕਿਤੇ ਗਲੇ ਦਾ ਇਸਤੇਮਾਲ ਕੀਤਾ ਕਿਤੇ ਚਿਹਰੇ ਤੇ ਯਾਨੀ ਕਿਤੇ ਆਡੀਓ ਕਾਮੇਡੀ ਕੀਤੀ ਕਿਤੇ ਵਿਜ਼ੂਅਲ ਕਾਮੇਡੀ ਹਾਂਜੀ ਕੀਤੀ ਇਹ ਮੈਨੂੰ ਐਕਸਪੀਰੀਅੰਸ ਰਿਹਾ ਇਹਨਾਂ ਚੀਜ਼ਾਂ ਦੇ ਵਿੱਚ ਅੱਜ ਤੱਕ ਮੈਂ ਸਕੂਲ ਕੋਈ ਨਾ ਕੋਈ ਸਿੰਗਿੰਗ ਕੰਪੇਅਰ ਇਹ ਸਾਰਾ ਕੁਝ ਮੈਂ ਆਲਮ ਉਹ ਜਜ਼ਬਾਤ ਦੱਸੋ ਬੀਇੰਗ ਅ ਕਮੇਡੀਅਨ ਕਿ ਆਪਣੇ ਲੋ ਜੁਗਤ ਬਣਾ ਕੇ ਸੁਣਾਈਏ ਔਰ ਪਿੱਛੇ ਬੈਠੇ ਲੋਕ ਤੇ ਹੱਸ ਰਹੇ ਨੇ ਲੇਕਿਨ ਫਰੰਟ ਵਾਲੀ ਰੋ ਜਿਹੜੀ ਹੈ ਨਾ ਜਿਹੜੇ ਪੈਂਟ ਕੋਟ ਵਾਲੇ ਲੋਕ ਨੇ ਟਾਈਆਂ ਵਾਲੇ ਹਾਂਜੀ ਉਹ ਹੱਸ ਨਹੀਂ ਰਹੇ ਉਦੋਂ ਦਿਲ 'ਚ ਕੀ ਹੁੰਦਾ ਕਿ नहीं हसना अच्छा विचू चाह रहे होंगे ने और मेरा ख्याल है कि ਉਹ ਜ਼ਿਆਦਾ ਜਿਹੜੇ ਨਾ ਉਹ ਦੁਖੀ ਹੁੰਦੇ ਨੇ ਜੋ ਮੇਰਾ ਮਤਲਬ ਮੇਰਾ ਜੋ ਤੁਸੀਂ ਥੋੜਾ ਜਿਹਾ ਐਨਾਲਿਸਿਸ ਕਹਿ ਲਓ ਕਿ ਉਹ ਜ਼ਿਆਦਾ ਦੁਖੀ ਹੁੰਦੇ ਨੇ ਚਾਹੁੰਦੇ ਨੇ ਕਿ ਉਹਨਾਂ ਨੂੰ ਅਟੈਂਸ਼ਨ ਮਿਲੇ ਲੇਕਿਨ ਇੱਕ ਆਪਣਾ ਉਹਨਾਂ ਦੇ ਗਿਰਦ ਗਿਰਦ ਜਿਹੜਾ ਖੋਲ ਜਾਂ ਕੀਤਾ ਹੁੰਦਾ ਨਾ ਉਹਦੇ 'ਚ ਹੀ ਮਾਰੇ ਜਾਂਦੇ ਨੇ ਖਾਮ ਖਾ ਵੈਸੇ ਉਹ ਸਿਹਤ ਵਾਸਤੇ ਵੀ ਕਿਸ ਕਦਰ ਖਰਾਬ ਹੈ ਜੇ ਤੁਸੀਂ ਖੁੱਲ ਕੇ ਹੱਸ ਨਹੀਂ ਸਕਦੇ ਤੁਹਾਡਾ ਬਲੱਡ ਪ੍ਰੈਸ਼ਰ ਖਰਾਬ ਰਹਿੰਦਾ ਤੁਹਾਡੇ ਚਿਹਰਾ ਸਟਿਫ ਹੋ ਜਾਂਦਾ ਤੁਹਾਡੇ ਚਿਹਰੇ ਦੀ ਲਾਲੀ ਚਲੀ ਜਾਂਦੀ ਹੈ ਤੁਸੀਂ ਇੱਕ ਉਦਾਸ ਸ਼ਕਲ ਲੈ ਕੇ ਦੂਜਿਆਂ ਨੂੰ ਵੀ ਉਦਾਸ ਕਰ ਰਹੇ ਹੋ ਅੱਛਾ ਦੂਜਾ ਵੀ ਫਿਰ ਨਹੀਂ ਲੱਗਦਾ ਉਹਨਾਂ ਦੇ ਤੇ ਚਿਹਰੇ ਤੇ ਪੱਠੇ ਵੀ ਆਕੜ ਜਾਂਦੇ ਹੋਣਗੇ ਕੀ ਅੰਦਾਜ਼ ਵਿੱਚ ਰਹੇ ਮੇਰੇ ਵਰਗਾ ਵਿਚਾਰਾ ਬੈਠਾ ਹੋਵੇ ਤੇ ਮੈਂ ਤਾਂ ਐਵੇਂ ਕਹਾਂ ਜੀ ਮੈਂ ਤਾਂ ਖੁੱਲ ਕੇ ਹੱਸਣੀ ਆ ਮੈਨੂੰ ਤਾਂ ਹੱਸੀ ਆਵੇ ਨਾ ਮੈਂ ਖੁੱਲ ਕੇ ਤੇ ਮੈਨੂੰ ਇਹੀ ਡਰ ਕਿ ਇਹ ਤੋਂ ਜ਼ਿਆਦਾ ਨਾ ਖੁੱਲ ਜਾਣਾ ਤੁਹਾਨੂੰ ਇਕੱਠਾ ਕਰਨਾ ਮੁਸ਼ਕਲ ਹੋਏਗਾ ਕੋਈ ਗੱਲ ਨਹੀਂ ਸਾਡੇ ਕੋਲ ਪੀਟੀਵੀ ਹੈ ਸਾਨੂੰ ਇਕੱਠਾ ਕਰ ਲੈਣਾ ਕੋਈ ਟੈਨਸ਼ਨ ਨਹੀਂ ਤੁਸੀਂ ਖੁੱਲ ਖਲਾ ਕੇ ਹੱਸੋ ਤਾਂ ਕਿ ਮਤਲਬ ਸੈਟ ਵਗੈਰਾ ਇਹ ਤੁਹਾਡਾ ਆਪਦਾ ਹੀ ਵੇੜਾ ਹੈ ਬਿਲਕੁਲ ਜੀ ਮੈਂ ਤੇ ਕਿੰਨੀ ਅੱਛੀ ਗੱਲ ਕਹੀ ਹੈ ਕਿ ਆਪਦਾ ਵੇੜਾ ਇੱਥੇ ਵੱਡੀ ਹੋਈ ਆ ਯਕੀਨ ਕਰੋ ਮੈਂ ਵੱਡੀ ਹੈ ਇੱਥੇ ਹੋਈ ਜੀ ਕਿੰਨਾ ਕੁ ਵੱਡੇ ਹੋਣਾ ਤੁਸੀਂ ਹੋਰ ਵੱਡੀ ਨਹੀਂ ਹੋਈ ਨੂੰ ਤੇ ਮੈਂ ਕਿਹਾ ਹੁਣ ਸਟਾਪ ਕਰਨਾ ਕਾਫੀ ਹੋ ਗਈ ਹੁਣ ਤੇ ਮੁੰਡੇ ਮੇਰੇ ਤੋਂ ਨਿੱਕੇ ਨਿੱਕੇ ਨੇ ਮੈਂ ਸ਼ੁਰੂ ਤੋਂ ਉੱਚੀ ਉੱਚੀ ਮੈਨੂੰ ਕਿੰਨੀ ਕਿ ਵੱਡੀ ਹੋਈ ਦਾ ਹੋ ਰਿਹਾ ਜਿਵੇਂ ਪਹਿਲੇ ਸੌਰੀ ਤੁਹਾਡੀ ਗੱਲ ਕਰਦੀ ਪਹਿਲੇ ਹੁੰਦਾ ਸੀ ਨਾ ਵੇੜੇ 'ਚ ਮੰਜੀਆਂ ਡਿੱਠੀਆਂ ਹੁੰਦੀਆਂ ਸੀ ਭੈਣ ਭਰਾ ਸਾਰੇ ਇਕੱਠੇ ਹੋ ਕੇ ਇਦਾਂ ਹੀ ਗੱਲਬਾਤ ਛੇੜਛਾੜ ਜਾਰੀ ਹੁੰਦੀ ਸੀ ਉਹੀ ਇੱਕ ਮੰਜ਼ਰ ਪੇਸ਼ ਹੋ ਰਿਹਾ ਹੈ ਮੈਨੂੰ ਲੱਗਦਾ ਹੈ ਲੇਕਿਨ ਹੁਣ ਉਹ ਚੀਜ਼ਾਂ ਖਤਮ ਹੋ ਗਈਆਂ ਨਾ ਬੇਸਿਕਲੀ ਸਾਡੇ ਘਰਾਂ ਵਿੱਚ ਵੀ ਨਾ ਉਹ ਜਿਹੜਾ ਮਾਹੌਲ ਸੀ ਨਾ ਉਹ ਖਤਮ ਹੋ ਗਿਆ ਹੁਣ ਮੋਬਾਈਲਸ ਆ ਗਏ ਆਪਣੇ ਆਪਣੇ ਰੂਮਸ ਬਣ ਗਏ ਸ਼ਾਮੀ ਵੇੜੇ 'ਚ ਮੰਜ਼ੀਆਂ ਪਈਆਂ ਹੁੰਦੀਆਂ ਛੋਟੀ ਛੋਟੀ ਲੜਾਈਆਂ ਸਨ ਕਿ ਇੱਕ ਪੱਖਾ ਲੱਗਿਆ ਤੇ ਜਿਹਦੀ ਮੰਜੀ ਪੱਖੇ ਨੇੜੇ ਵੇ ਉਹ ਸਜਾਦਾ ਉਹ ਵੀ ਇੱਕ ਲੜਾਈ ਹੁੰਦੀ ਸੀ ਸਭ ਤੋਂ ਆਖਰ 'ਚ ਉਹਨੇ ਉਧਰੋਂ ਆਵਾਜ਼ਾਂ ਦੇਣੀਆਂ ਪੱਖਾ ਮੇਰੇ ਵੱਲ ਕਰੋ ਪੱਖਾ ਵੈਸੇ ਹੀ ਇੰਜ ਘੁੰਮ ਕੇ ਇੱਧਰ ਹੋ ਜਾਂਦਾ ਉਹ ਪੱਖਾ ਵੀ ਜਿਹੜਾ ਖਰਾਬ ਹੁੰਦਾ ਇੱਥੇ ਇੱਕ ਸਾਈਡ ਤੇ ਲੱਗ ਜਾਂਦਾ ਚੱਲ ਜਾਂਦਾ ਔਰ ਇਧਰੋਂ ਆ ਕੇ ਇੱਧਰ ਤੇ ਚਲਾ ਗਿਆ ਆ ਸਕਦਾ ਔਰ ਫਿਰ ਫੜਫੜ ਇੱਧਰ ਹੀ ਆਣਾ ਲੇਕਿਨ ਕੰਨੀ ਖਾ ਰਿਹਾ ਵਡੇਰਾ ਪੱਖਾ ਦੌਰ ਬਹੁਤ ਅੱਛਾ ਸੀ ਓਨੈਸਟਲੀ ਉਹ ਦੌਰ ਬਹੁਤ ਅੱਛਾ ਸੀ ਪਿਆਰ ਸੀ ਇੱਕ ਦੂਜੇ ਬਾਰੇ ਪਤਾ ਹੁੰਦਾ ਸੀ ਨਾ ਇਕੱਠੇ ਸ਼ਾਮ ਨੂੰ ਬਹਿ ਜਾਣਾ ਜੀ ਬਿਲਕੁਲ ਮਤਲਬ ਜਿਸ ਤਰ੍ਹਾਂ ਪੇਰੈਂਟ ਅੱਬੂ ਨੇ ਆਣਾ ਬਾਹਰੋਂ ਤੇ ਥੋੜੀ ਦੇਰ ਬੈਠਣਾ ਉਹਨਾਂ ਕੋਲੋਂ ਅੱਛੀਆਂ ਗੱਲਾਂ ਵੀ ਸਿੱਖਣੀਆਂ ਦੱਸਣਾ ਅੱਛਾ ਸੀ ਅੱਜ ਕੱਲ ਕਿਵੇਂ ਖੁਸ਼ੀਆਂ ਪੈਦਾ ਕਰ ਸਕਦੇ ਆ ਚਲੋ ਅਸੀਂ ਯਾਦ ਤੇ ਕਰਨੇ ਆ ਮਾਜ਼ੀ ਬਦਲ ਗਿਆ ਲੇਕਿਨ ਹੁਣ ਅਗਰ ਖਾਣੇ ਦੇ ਟੇਬਲ ਤੇ ਸਾਰੀ ਫੈਮਿਲੀ ਬੈਠੀ ਏ ਤੇ ਇੱਕ ਬੁਰਕੀ ਇਧਰ ਇੰਜ ਕੰਨ 'ਚ ਜਾ ਰਹੀ ਹੈ ਤੇ ਥੱਲੋਂ ਸਟੇਟਸ ਲਿਖਿਆ ਜਾ ਰਿਹਾ ਹੈ ਬਸ ਇਹੀ ਤਾਂ ਰੋਲਾ ਉਹ ਮਾਂ ਪਿਓ ਨਾਲ ਨਾ ਗੱਲਬਾਤ ਹੋ ਸਕਦੀ ਹੈ ਨਾ ਮਾਂ ਪਿਓ ਹੀ ਕਰਨਾ ਚਾਹ ਰਹੇ ਨੇ ਬੱਚੇ ਨਾਲ ਨਾ ਬੱਚਾ ਕਰਨਾ ਚਾਹ ਰਿਹਾ ਸਭੀ ਮਸਰੂਫ ਜਾਂ ਫਿਰ ਆਪਣੇ ਆਪਣੇ ਕਮਰੇ 'ਚ ਤੁਸੀਂ ਰੋਟੀ ਖਾ ਰਹੇ ਹੋ ਮੋਬਾਈਲ ਤੋਂ ਗੱਲ ਯਾਦ ਆ ਗਈ ਬੜੀ ਅੱਛੀ ਗੱਲ ਮੋਬਾਈਲ ਤੋਂ ਇੱਕ ਆਈਟਮ ਬਣਾਇਆ ਸੀ ਕਿ ਇੱਕ ਬੰਦੇ ਦਾ ਮੂੰਹ ਵੱਡਾ ਹੈ ਉਸ ਕੋਲ ਮੋਬਾਈਲ ਛੋਟਾ ਹੈ ਅੱਛਾ ਇੱਕ ਬੰਦੇ ਦਾ ਮੂੰਹ ਛੋਟਾ ਉਹਦੇ ਕੋਲ ਮੋਬਾਈਲ ਵੱਡਾ ਹੈ ਮੁਸੀਬਤਾਂ ਦੋਵਾਂ ਪਾਸੇ ਹਨ ਖੁਸ਼ ਕੋਈ ਨਹੀਂ ਹਾਂ ਖੁਸ਼ ਕੋਈ ਸਹੀ ਹੈ ਹੁਣ ਇਹ ਵੇਖਣਾ ਕਿ ਤੁਸੀਂ ਜਿਹਦਾ ਮੂੰਹ ਵੱਡਾ ਨਾ
ते ओदा मोबाइल है छोटा मोबाइल है उत्तों मोबाइल खराब है उत्तों जिद्दी है यानी कि इतने रख के बंदा गल कर नहीं इतने रख के आवाज पहुंचा डाडा मोबाइल डाडा तो जिदा मूँह छोटा तो मूँह मोबाइल है वाडा इन्हें तंग करना छोटे मूँह वाले ने तो व्डे मूँह वाले ने तंग होकर जवाब की देना हूँ तू भी वेखना डिजिटल दौर है कि हर बंदे ने अपने मोबाइल से बैल लाई किने कवाली किने नात किसी ने गाना किसी ने गजल किसी ने जुगनी एक ने घर की बैल लुआई इन घर की बैल लुआई नंबर बुलाया नंबर की आवाज की है यस किया अगर यदा मोबाइल बोलिए वो आवाज की है डिजिटल दो दे तवज्जो करना नंबर मिला लगा ओ चुक लै मोबाइल चुक ओ चुक भी लै पता घर के बच्चे चुके फिर ओ चुक हेलो अस्सलाम वालेकुम ओए की हाल है सेट है ऑफ सेट है मीडियम सेट के फुल सेट है आवाज नहीं आउंदी तेरी आवाज नहीं आउंदी है वो तेरी आवाज एडी साफ सुथरी आउंदी की आखे आवाज नहीं आउंदी आ तेरी आवाज नहीं आउंदी उच्ची बोल मैं तंग कर रहा उच्ची बोल आवाज नहीं आउंदी अच्छा कंजी कंडे आवाज ले फिर आवाज पहुंच लगी हो आवाज आई हो आयो आ दो हाँ थोड़ी का आवाज बदी थोड़ी के थोड़ा किधर होर ऊंचा बोली लै फिर पहुंचे लगी आयो आयो हाँ काफी बद गई तेरी मेहरबानी थोड़ा किधर होर ऊंचा बोली लै उन पहुंचे लगी फिर बात हाँ काफी बद गई काफी थोड़ा किधर होर ऊंचा बोली वो तेन उस वे आवाज है कि जो मेरा मुंह हमसाएगा तेरा इन्ने ज्यादा आइटम्स अज जो पेश किए ने और इमोशनल भी होए अपने पेरेंट्स नू लैके लेकिन फिर स्विच मार के फॉरन कॉमेडी वाले फेस च भी आ गए आर्टिस्ट इन्हू ही कहते हैं कि अपनी परेशानियां हटा के दूजे वास्ते परफॉर्म करना बहुत शुक्रिया तुसी आए फिर किसी प्रोग्राम में बवांगे तुहाडा भी बहुत ज़्यादा शुक्रिया नादिया साहबा गफार साहब तुहाडा भी शुक्रिया फिर किसी प्रोग्राम च बवांगे जिहड़ियां रह गईयां ने वो सारियां कर लवांगे हासे खेडे असीं होर वधावांगे जी नाज़रीन तुसी भी वेख्या साडे परौणियां नूं तुसीं हरे जाणा नहीं असीं इत्थे ही आ इन्हां दे जाण तों बाद दो परौणे होर साडे स्टूडियो दे विच होणगे तुसीं जिहड़ा खत पत्र चिट्ठी भी लिख सकदे हो थले पता भी आ रहा होएगा नंबर भी आ रहा होएगा सारियां चीज़ां होणगियां एक ब्रेक वल जावांगे ब्रेक तों वापस आवांगे रहना साडे नाल जी एक दफ़ा फिर मुड़ के वापस आ गया पाकिस्तान टैलीविजन लाहौर सेंटर ते प्रोग्राम अज दा मेहमान चलदा पिया मेरा नाल ही उस्मान बाजवा है मेरे नाल मौजूद ने डॉक्टर मुतजल्ला और बड़ियां सोहणियां गल्लां डॉक्टर साहबा हो रही सन ब्रेक तो पहले और हुण भी बड़ियां सोहणियां होणगियां दो परौणे होर आ जुड़े ने साडे स्टूडियो दे विच ढेरां ढेर गल्लां उहनां दे नाल करांगे सब तो पहला तो जिहड़े साडे परौणे ने उहनां दा अदब दे नाल ताल्लुक है उर्दू और पंजाबी दोवां जुबानां विच लिखदे ने शायरी भी करदे ने और नसर भी लिखदे ने कुछ किताबां दे नाम मैं तुहानूं दसदा चलां टुटियां सदरां इन्हां दी पंजाबी शायरी दी किताब है इहदे नाल कैफ नगरी की यादें उर्दू दा नॉवल है इसे तरह बस्ती का चांद उर्दू दी शायरी दी किताब ये तिन्ने ही चीज़ां जिहड़ियां ने छाप चुकियां ने तिन्ने किताबां और दो जिहड़ियां हाले छापे चढ़नियां ने अलविदा मुहब्बत उर्दू दी शायरी और बागी और अंधा कानून उर्दू दा नॉवल लिख रहे हैं जिहड़ा कि बहुत जल्द तुहाडे हत्थां च होएगा तुसीं पढ़ सकोगे ताल्लुक इन्हां दा उस शहर नाल है जिथों मेरा ताल्लुक है मुतजल्ला अरे वाह सियालकोट तो इन्हां दा ताल्लुक है जनाब और ना इन्हां दा राणा साजिद है और तखल्लुस अयाज करदे ने अस्सलाम वालेकुम जी वालेकुम सलाम कैसी तबीयत राणा साहब जी अलहमदुल्ला सियालकोट च भी आई मौसम है जिहड़ा लाहौर च दूसरे परौने ने हसन हसान का काम करते ने और हर जो उदास चेहरा है उते मुस्कुराहट लियाने की कोशिश करते ने और अरसे तो कर रहे ने अज तो नहीं कर रहे बचपन याद करा देना अज इन्हां लोकां नूं बिल्कुल इसे तरह ही वेखो क्या जांदा कि इंसान का कद उहदे काम नाल नापिया जांदा या मिणिया जांदा और मिणना चाहिए पैसे दौलत दे नाल या किसी होर ताकत नाल मिणना थोड़ा जिहा गलत हो सकदा किसी फनकार कोल किड्डा वड्डा फन है उहदा कद जिहड़ा उह बणाएगा इसे तरह शायर को कैसी शायरी है या जिहड़ा भी शोभा तुहाडे कोल हैगा तेरा टेरे ने थिएटर पर काम किया टैलीविजन के उत्ते काम किया फिल्म लिए काम किया वो एक लंबी लिस्ट है जिदा जिक्र
नहीं कर सकेंगा। मुख्तसर जेड़ा ना उन्होंने ड्रामे के नाम मैं तुम्हें दसाँगा। पी टी वी लिए जो उर्दू के ड्रामे किए उन्होंने ख्वाहिश जिथे इन्हों का काफ़ी जिक्र होंगे इस ड्रामे के हवाले न किस्सा कहानी चलते चलते और फिर आशियाना जोड़ा व्डिया छोटिया सबनों पसंद आया। इस तो अलावा बहुत ज़्यादा ड्रामाज ने पंजाबी के हवाले वेखिए तो अज की कहानी के बहुत ज़्यादा एपीसोड नज़र आए किस्सा कहानी और फिर बाऊ असलम वर्गा ड्रामा जोड़ा इन्होंने दिता थिएटर तो तुम इन्हों वेख्या फिल्म देखिया थोड़े और साढ़े सब दे जावेद खोडू साहब साढ़े मौजूद ने। अस्सलाम वालेकुम। वालेकुम जावेद साहब, कैसी तबीयत है, कैसे हालात में? शुक्र अल्लाह की रहमत, अल्लाह का करम। ਤੁਹਾਡਾ ਜਦੋਂ ਵੀ ਨਾਮ ਆਉਂਦਾ ਹੈ ਜਾਂ ਚਿਹਰਾ ਸਕਰੀਨ ਤੇ ਹੁੰਦਾ ਹੈ ਤੇ ਲੋਕ ਮੁਸਕਰਾਉਂਦੇ ਨੇ, ਉਹਨਾਂ ਨੂੰ ਅੱਛਾ ਲੱਗਦਾ ਤੁਹਾਨੂੰ ਵੇਖ ਕੇ, ਤੁਸੀਂ ਕਾਮੇਡੀ ਨਾ ਵੀ ਕਰੋ ਤੇ ਖੁਸ਼ੀ ਫੈਲਾ ਦਿੰਦੇ। ਸ਼ੁਕਰ ਅੱਲਾ ਦਾ, ਇਹ ਅੱਲਾ ਦੀ ਰਹਿਮਤ ਹੁੰਦੀ ਹੈ ਕਿ ਕਿਸੇ ਨੂੰ ਵੇਖ ਕੇ ਬੰਦਾ ਮੱਥੇ ਤੇ ਤਿਊਰੀ ਨਹੀਂ ਪਾਉਂਦਾ, ਉਹਨੂੰ ਵੇਖ ਕੇ ਖੁਸ਼ ਹੁੰਦਾ ਤੇ ਸ਼ੁਕਰ ਅੱਲਾ ਦਾ ਅੱਜ। ਹਾਂ, ਉਹ ਲੋਕ ਅੱਛੇ ਨਹੀਂ ਜਿਹੜੇ ਨਾ ਤੰਜ਼ੀਆ ਹੱਸਦੇ ਨੇ। ਹਾਜੀ ਅਲਬੇਲਾ ਸਾਹਿਬ ਕਹਿੰਦੇ ਹੁੰਦੇ ਸਨ, ਹਾਂ ਮੁਝੇ ਦੇਖ ਕੇ ਯੂੰ ਨਾ ਮੁਸਕੁਰਾ, हाँ मुस्कुरा के देख। वाह वाह वाह, खूबसूरत। यानी मजाक करना और मजाक उड़ाना दो मुख्तलिफ चीज़ा है ने। और इंटरनेशनल मीडिया के उत्ते वेखिए जिवें यूरोप अमेरिका दूँ किनिया सीरीज़ भी आईया ने, शॉर्ट हाइटेड जेडे एक्टर ने उन्होंने लिया गया, उन्होंने विलन बनाया गया, कॉमेडियन बनाया गया और वो अच्छा काम करते हैं और बिल्कुल इक्वल उन्होंने कंसिडर भी किया जाता और करना भी चाहिए। सब तो पहले तो जनाब थोड़ी शायरी लाने कि तुम्हें क्या कि मैं यूनान एक अरसा गुजारिया और हूँ चूंकि थोड़ा जा थोड़ा इतने भी काम खेतीबाड़ी भी तुम करते हो और बाकी भी थोड़े कुछ काम कार ने तो लिखण लिखाण का जो सिलसिला है वो कि टाइम काढ़ लेंगे? सर वैसे मैं तुम्हें दस्सिया कि मैं समाजी और सियासी कारकुन हाँ, ये मैं काश्तकारी के शोबे न मुंसलिक हाँ, तो शाम तो जोड़ा ना जिस टाइम सौन का टाइम ਉਹਦੇ ਤੋਂ ਕੋਈ ਦੋ ਘੰਟੇ ਜਾਂ ਘੰਟਾ ਦਾ ਹਰ ਰੋਜ਼ ਜਿਹੜਾ ਨਾ ਉਹ ਮੈਂ ਕੱਢ ਪਾਉਂਦਾ। ਅਤੇ ਤੁਹਾਡੇ ਤੁਸੀਂ ਕਿਹਨੂੰ ਉਸਤਾਦ ਮੰਨਦੇ ਹੋ? ਬਕਾਇਦਾ ਸਿੱਖਿਆ ਕਿਸੇ ਕੋਲੋਂ? ਸ਼ਾਇਰੀ ਦੇ ਅਸਰਾਰ ਔਰ ਰਮੂਜ਼ ਬਹੁਤ ਹੁੰਦੇ ਨੇ, ਇਹਦਾ ਵਜ਼ਨ ਸਿੱਖਣਾ ਪੈਂਦਾ, ਬਹਿਰ ਸਿੱਖਣੀ ਪੈਂਦੀ ਹੈ, ਜਾਂ ਰੂਹਾਨੀ ਤੌਰ 'ਤੇ ਕਿਸੇ ਨੂੰ ਪਸੰਦ ਕਰਦੇ ਹੋ ਔਰ ਉਹਨਾਂ ਤੋਂ ਸਿੱਖਦੇ ਹੋ? ਜੀ ਸਰ, ਮੈਂ ਪੰਜਾਬੀ ਹੋਣ ਦੇ ਨਾਤੇ ਜਿਹੜਾ ਨਾ ਆਪਣੇ ਪੰਜਾਬੀ ਸਾਡੇ ਸੂਫੀ ਜਿਹੜੇ ਅਜ਼ਮ ਰੱਖਣ ਵਾਲੇ ਸਨ ਲੋਕ, ਉਹਨਾਂ ਨੂੰ ਪੜ੍ਹਦਾ ਰਿਹਾ ਬਚਪਨ ਤੋਂ ਅਤੇ ਬਾਕੀ ਵੀ ਉਰਦੂ ਦੇ ਜਿਹੜੇ ਮੇਰੇ ਉਸਤਾਦ ਨੇ ਨਾ ਬਕਾਇਦਾ ਨਹੀਂ, ਲੇਕਿਨ ਉਹਨਾਂ ਦੀ ਬਹੁਤ ਜਿਹੜੀ ਨਾ ਕਾਵਿਸ਼ ਮੇਰੇ ਲਈ, ਉਹਨਾਂ ਦਾ ਨਾਂ ਇਹਸਾਨ ਦਰਖਸ਼ਾ ਸਾਹਿਬ। ਇਹਸਾਨ ਅਰਸ਼ਦ ਸਾਹਿਬ ਨੂੰ ਤੁਸੀਂ ਦਰਖਸ਼ਾ ਮੰਨਦੇ ਹੋ, ਉਹਨਾਂ ਕੋਲੋਂ ਸਿੱਖਿਆ? ਜਿਹੜੇ ਯਾਨੀ ਸੂਫੀ ਬਾਬੇ ਸਨ ਸਾਡੇ ਸਾਰੇ ਵੱਡੇ ਜਿਹੜੇ ਸੂਫੀ ਬਾਬੇ ਨੇ, ਉਹਨਾਂ ਨੂੰ ਤੁਸੀਂ ਪੜ੍ਹਿਆ, ਉਹਨਾਂ ਦਾ ਕਲਾਮ ਪੜ੍ਹਿਆ? ਜੀ ਜੀ, ਮੇਰੀ ਵਾਲਦਾ ਮੁਲਮਾ ਨੇ ਪੜ੍ਹਦੇ ਅਤੇ ਉਹ ਪੰਜਾਬੀ ਜਿਹੜੇ ਸਨ ਨਾ ਹਜ਼ਰਤ ਸਹੀ ਸੁਲਤਾਨ ਬਾਹੂ, ਦੂਸਰੇ ਜਿਹੜੇ ਸਨ ਬਾਬਾ ਫਰੀਦਉਦੀਨ ਬੁੱਲੇ ਸ਼ਾਹ ਸਾਹਿਬ ਨੇ, ਜੀ ਸ਼ਾਹ ਹੁਸੈਨ ਸਾਹਿਬ ਨੇ, ਮੌਲਵੀ ਰਸੂਲ ਸਾਹਿਬ ਨੇ ਜੀ, ਇਹਨਾਂ ਸਾਰਿਆਂ ਦਾ ਕਲਾਮ ਦੇ ਨਾਲ ਸਾਨੂੰ ਵੀ ਲੱਗਣ ਹੋਈ ਬਚਪਨ ਤੋਂ। ਸਹੀ, ਉਹ ਪੜਦੇ ਆ ਸੁਣਦੇ ਆ, ਕਿਹੜੀ ਉਮਰ ਵਿੱਚ ਤੁਹਾਨੂੰ ਇਹ ਅੰਦਾਜ਼ਾ ਹੋਇਆ ਕਿ ਇਹ ਤੁਹਾਡੇ ਅੰਦਰ ਵੀ ਸ਼ੇਰ ਕਹਿਣ ਦੀ ਜਿਹੜੀ ਇੱਕ ਖੂਬੀ ਹੈ ਉਹ ਪਾਈ ਜਾਂਦੀ ਹੈ? ਇਹ ਤਕਰੀਬਨ 15-16 ਸਾਲ ਮੇਰੀ ਏਜ ਸੀਗੀ ਤੇ ਮੈਂ ਉਦੋਂ ਦਾ ਜਿਹੜਾ ਨਾ ਪੰਜਾਬੀ ਲੇਖ ਪੜ ਸਕਣਾ। ਸਹੀ, ਵਧੀਆ। ਅੱਛਾ ਜਾਵੇਦ ਸਾਹਿਬ, ਉਹਨਾਂ ਨੇ ਤੇ ਦੱਸਿਆ ਕਿ ਉਹਨਾਂ ਦੀ ਜਿਹੜੀ ਸ਼ਾਇਰੀ ਉਹ ਕਿਹੜੀ ਉਮਰ 'ਚ ਸ਼ੁਰੂ ਹੋਈ ਹੈ, ਤੁਹਾਡੀ ਐਕਟਿੰਗ ਬਾਰੇ ਵੀ ਜਾਣਨਾ ਚਾਹਾਂਗੇ ਕਿ 1984 ਗਲਬਨ ਤੁਸੀਂ ਦੱਸ ਰਹੇ ਸੀ 81 ਤੇ ਸ਼ੁਰੂਆਤ ਕਿੱਥੋਂ ਹੁੰਦੀ ਹੈ, ਬੱਚਿਆਂ ਦੇ ਥੀਏਟਰ ਤੋਂ ਜਾਂ ਕਿਹੜੇ ਸਿਲਸਿਲੇ ਤੋਂ? ਫਿਲਮ ਲਾਈਨ ਤੋਂ। ਅੱਛਾ, ਉਦੋਂ ਮੇਰੀ ਉਮਰ 11.5-12 ਸਾਲ ਹੋਏਗੀ। ਅੱਛਾ, ਤੇ ਕਿਹੜੀ ਫਿਲਮ ਸੀ ਉਹਦਾ? ਕੋਈ ਸੌਦੇਬਾਜ਼ੀ, ਨਾਸਰ ਹੁਸੈਨ ਸਾਹਿਬ ਉਹਦੇ ਡਾਇਰੈਕਟਰ ਸਨ। ਠੀਕ ਹੈ, ਤੇ ਫਿਰ ਮੈਨੂੰ ਇਸ ਪਾਸੇ ਅਮਾਨੁੱਲਾ ਸਾਹਿਬ ਜਮੀਲ ਬਿਸਮਿਲ ਸਾਹਿਬ ਲੈ ਕੇ ਆਏ ਕਿ ਥੀਏਟਰ ਵੀ ਕਰਿਆ ਕਰ। ਬੱਚਿਆਂ ਦੇ ਥੀਏਟਰ ਦੇ ਹਵਾਲੇ ਨਾਲ ਜਮੀਲ ਬਿਸਮਿਲ ਔਰ ਪੈਰਨ ਕੂਪਰ ਦਾ ਬਹੁਤ ਵੱਡਾ ਨਾਂ ਹੈ ਔਰ ਇੱਕ ਅਰਸੇ ਤੱਕ ਉਹਨਾਂ ਨੇ ਲਾਹੌਰ ਦੇ ਵਿੱਚ ਥੀਏਟਰ ਬੱਚਿਆਂ ਦਾ ਕੀਤਾ, ਉਸ ਹਵਾਲੇ ਨਾਲ ਥੋੜ੍ਹਾ ਜਿਹਾ ਦੱਸੋ। ਉਹਨਾਂ ਨੇ ਬਹੁਤ ਕੰਮ ਕੀਤਾ, ਮਤਲਬ ਹਾਊਸਫੁੱਲ ਉਹਨਾਂ ਦਾ ਬਹੁਤ ਮਸ਼ਹੂਰ ਡਰਾਮਾ ਹੈ, ਲਾਡਲੇ ਮੀਆਂ ਬੜਾ ਮਸ਼ਹੂਰ ਡਰਾਮਾ ਹੈ, ਮਤਲਬ ਕਾਫੀ ਉਹਨਾਂ ਦੇ ਡਰਾਮੇ ਹੈਗੇ ਨੇ ਜਮੀਲ ਬਿਸਮਿਲ ਸਾਹਿਬ ਦੇ। ਉਹਨਾਂ ਦੇ ਨਾਲ ਰਹਿੰਦਿਆਂ ਹੋਇਆਂ ਬਾਕੀ ਬੱਚਿਆਂ ਨਾਲ ਕੰਮ ਕਰਦੇ ਹਾਂ, ਕੋਈ ਇਸ ਤਰ੍ਹਾਂ ਦੀ ਗੱਲ ਹੋਈ ਹੋਵੇ ਕਿ ਤੁਹਾਨੂੰ ਮਿਸਟ੍ਰੀਟ ਕੀਤਾ ਗਿਆ? ਮੈਨੂੰ ਮਹਿਸੂਸ ਹੀ ਨਹੀਂ ਹੋਇਆ। ਅਸਲ 'ਚ ਮੈਨੂੰ ਥੋੜ੍ਹਾ ਜਿਹਾ ਨਾ ਸ਼ਿਕਵਾ ਉਹਨਾਂ ਦੇਵੇਗੇ ਜਿਹੜੇ ਹਾਲੇ ਤੱਕ ਮੈਨੂੰ ਬੱਚਾ ਹੀ ਸਮਝਦੇ ਨੇ, ਉਹਨਾਂ ਨੇ ਇਹ ਸਮਝਿਆ ਹੀ ਨਹੀਂ ਕਿ ਯਾਰ ਇਹ ਵੀ ਬੱਚਿਆਂ ਵਾਲਾ, ਇਹ ਵੀ ਘਰ ਵਾਲਾ ਹੈ, ਇਹਦੇ ਵੀ ਅਖਰਜਾਤ ਉਨੇ ਹੀ ਨੇ ਜਿੰਨੇ ਆਮ ਬੰਦੇ ਦੇ ਨੇ। ਅੱਛਾ, ਬਚਪਨ ਦਾ ਕੋਈ ਇੱਕ ਕਿੱਸਾ ਤੁਸੀਂ ਸੁਣਾ ਰਹੇ ਸੀ ਕਿ ਕਿਸੇ ਨੇ ਥੋੜ੍ਹਾ ਜਿਹਾ ਪਰਦੇ ਦੇ ਪਿੱਛੇ ਜਾ ਕੇ ਜਮੀਲ ਬਿਸਮਿਲ ਸਾਹਿਬ ਨੂੰ ਤੁਹਾਡੇ ਹਵਾਲੇ ਨਾਲ ਗੱਲ ਕੀਤੀ ਕਿ ਸਾਡੀ ਪਾਲਿਸੀ ਨਹੀਂ ਹੈਗੀ ਇਸ ਬੱਚੇ ਨੂੰ ਪਰਫਾਰਮ ਕਰਵਾ। ਪਾਲਿਸੀ ਉਹ ਜਮੀਲ ਸਾਹਿਬ ਕਹਿੰਦੇ ਯਾਰ ਤੁਸੀਂ ਚਾਹੁੰਦੇ ਹੋ ਕਿ ਬੱਚਾ ਭੀਖ ਮੰਗੇ, ਜਿਹੜਾ ਕੰਮ ਮੈਨੂੰ ਆਉਂਦਾ ਉਹ ਨਾ ਕਰੇ, ਆਪ ਲੋਕੋਂ ਕੋ ਕਾਮ ਕੀ ਬਜਾਏ ਭੀਖ ਪੇ ਲਗਾਉਣਾ ਚਾਹਤੇ। ਤੋ ਫਿਰ ਜਮੀਲ ਸਾਹਿਬ ਕਹਿੰਦੇ ਯਾਰ ਅਗਰ ਆਪ ਇਸ ਬੱਚੇ ਕੋ ਰੱਖ ਰਹੇ ਹੈ ਤੋ ਮੈਂ ਆਪਕੋ ਸਕ੍ਰਿਪਟ ਦੇਤਾ ਹੂੰ,
अगर इस बच्चे को नहीं रख रहे तो मैं आपको स्क्रिप्ट नहीं दे रहा। यानी ये बच्चे का भी वही जज्बात ने वही दिल उस तरह ही साह लेंदा उस तरह खांदा पींदा ते सारे नाल इस तरह इंसानी मतलब सलूक करना चाहिए, हैवानी सलूक नहीं करना चाहिए। बिल्कुल इसी तरह ते हुण बहुत सारे हजरात आंदे ने कि जी थिएटर लाइन च यह हो गया, थिएटर लाइन के बंदे नूं लास्ट टाइम पूछे नहीं जाता, ये है वो है, तो जो वह किसी पोस्ट पर आते हैं तो सीधा ही मूँह फेर लेंगे ने। लिटरली मैं आप देखे कोई किसी का कम करके राजी नहीं। यानी एक आर्टिस्ट नूं दूजे आर्टिस्ट दी कम अज कम सर आर्टिस्ट नूं ते तुसीं छड्डो ना, इंसान पहले वे हो। बिल्कुल इसे तरह इंसानियत नूं ते पहले रखो, अगर इंसानियत नूं पहले नहीं रख रहे तो तुसीं जिहड़ी मर्जी पोस्ट फसे हो तुसीं। मैं एक साहब नूं वह बड़ी अच्छी पोस्ट से दुनियावी तौर पर ते मैं उन्होंने फोन किया, मैं कहा सर ये काम, उन्होंने लिटरली ये कहता कि तुम्हें मेरा नंबर किसने दिया। अच्छा। जो बंदा ये कह रहा है कि तुम्हें मेरा नंबर किसने दिया तो वो काम कट्ठा करेगा। दूसरा वो एडी वड्डी शिरक वाली गल करते हैं कुछ लोग कि भाई मैं रोंग नंबर नहीं सुनता, अल्लाह ना करे जाने का मोबाइल डिग पे है, कोई एक्सीडेंट हो गया, कोई गल हो गई, कोई मसला हो गया तो तू वो नंबर नहीं सुनेगा। यानी बिल्कुल ठीक कह रहे हो कि इंसानियत की सतह पे रह के तकलीफ पे है दे उन्हें तुझी मतलब के रॉन्ग नंबर नहीं, ये मगरूरियत की एक इंतहा है। सही। और दूसरी इंतहा ये कि जरा बंदा कह रहे कि जी तुम्हें मेरा नंबर किसने दिया। बिल्कुल ये चलन बिल्कुल जावेद साहब हो गया साडे मुआशरे दे विच, साडे मुआशरे दे बस मुख्तलिफ रंग ने ना, हर मुआशरा मुख्तलिफ रंगा ना मिलके रंग देखो जी अल्लाह पाक दे हर पासे रंग ने, अल्लाह ही शी अल्लाह ही है अल्लाह ही रहेगा। यही गल रब दे रंग तो वड्डा रंग कोई नहीं हो सकदा। जी बिल्कुल, कोई लेकिन इन्हां नूं ए नहीं समझ आ रही कि असी मरना भी है। बिल्कुल इसे तरह ये समझदे ने कि असी पैदाइशी ओहदे ते सां पैदाइशी साडा पता नहीं ये हक है। बिल्कुल इसे तरह ही लोकां नूं वेखना चाहीदा और रब दी लाठी जिहड़ी ओह बेआवाज़ है जावेद साहब इस सवाल नूं करने आ देखदे ने, शीशा देखदे ने बड़े अपने वल्लों वाल बांधते ने, वो शीशा इन्होंने दिखा रहा है कि तू देख पिछे नहीं रहा, तेरा बचपन तेरे हथां च गया, तेरा लड़कपन तेरे हथां च गया, तेरी जवानी तेरे हथां च गई है, तेरा तेरी यह एज भी हथां च गई है, तू अगों भी नहीं रहेगा। बिल्कुल इसे तरह लोगों को समझना चाहिए, पिछों नहीं रहा तो तू हुण किस तरह। बिल्कुल बिल्कुल इसे तरह जिवें साजे साहब मुख्तलिफ रंग इन्होंने दसे ने कि इंसान बचपन फिर जवानी फिर बुढ़ापा, तुसी तुहाडा बचपन जिहड़ा ओह किहो जिहा लंघिया काश कदी उसे माजी चला जाऊं। अच्छा तुसी माजी चे जाना चाहंदे हो। खेतां खिलियाना वाला जी जी माशाल्लाह ते खेतां च ढगे भी चलांदे होगे सिर्फ ट्रैक्टर ही चलांदे। मेरे वालिद साहब चलांदे रहे ने ए कैफ नगर की यादें ते जेड़ा ढगियां दा निशान है ते खेती बाड़ी दा ऐ उहनां दी याद विच कीता है। सही वधिया, यानी कि हर बच्चे नूं अपना बचपन जेड़ा ओह पसंद हुंदा और उहदे च जाणा चाहुंदा, कुछ नहीं भी वैसे जाणा चाहुंदे ओह इक अलहदा चीज। अच्छा रंगां दी गल हो रही है कि रब दा रंग ते सब तों वड्डा रंग, उस तों बाद फिर लोकां दे वन संबंधे रंग ने और इन्हों लोगों नाल डील करके असं जिंदगी अगे वधने, चंगे भी मिलते हैं माड़े भी मिलते हैं और हर कोई शायद जर्नी भी पैंदी है। तुहाडी शायरी दे विच आम लोगों नाल मेल मिलाप नाल कोई शेर बनते ने या कोई सूफीजम वाल तुहाडा रुझान ज़्यादा है, किस तरह सोचते हो शेर किस तरह आता ज़हन दे विच? सर मेरी शायरी दे विच हर मौजू हर टॉपिक ते लिया गया, चाहे वह किसान है या मजदूर है या किसी ते जुल्म सितम हो रहा है, प्यार है मुहब्बत हर चीज़ जिहड़ी है ना उहदे मौजूद लिखा गया। जिवें रेहड़ी च जाइए ना फ्रूट वाली तो चखी दा पहले दो दाने, इसलिए सानू अपनी शायरी थोड़ी जी चखा दिओ कि मतलब पूरी तो किताब नहीं असीं सुन सकांगे, कुछ शेर चंद असीं वेखीए कि किस तरह का रंग है तुहाडी शायरी दे विच। सर मेरी किताब का नाम टुटियां सदरां, इहदे तो हवाले नाल ही ना मैं एक चीज़ तुहानू पेश करना चाहुंदा, इहनां सदरां नूं लुकाई रख, टुटियां सदरां इहनां सदरां नूं लुकाई रख, यारी सब दे नाल निभाई रख, इन्हां सदरां नूं लुकाई रख, यारी सब दे नाल निभाई रख, तू उहनूं पीण दे जाम प्याले, तू उहनूं पीण दे जाम प्याले, अपने लई बस जहर मंगाई रख,
यारी सब दे नाल निभाई रख। कोई लड़दा है तो लड़ लैंदे, कोई लड़दा है तो लड़ लैंदे, अपने गुस्से नूं दबाई रख, यारी सब दे नाल निभाई रख। कोई किसे दा हक ना खावे, कोई किसे दा हक ना खावे, तू सब नूं ये समझाई रख, तू सब नूं ये समझाई रख, यारी सब दे नाल निभाई रख। उहदे हुसन ते दौलत दे चर्चे ने, उहदे हुसन ते दौलत दे चर्चे ने, अयाज तू गल विच लीरां पाई रख, तू गल विच लीरां पाई रख, यारी सब दे नाल निभाई रख। बहुत खूबसूरत यार साहब, बहुत वधिया। और यारी जिहड़ी उह सब नाल निभाणी चाहीदी है, अगो कोई निभावे ते भावें ना निभावे जावेद साहब। अच्छा, बचपन की गल असी कीती है, उन्हां ने कहा कि मेरा तो बड़ा वधिया लंघिया। तुसीं बचपन च ही अदाकारी कर रहे सी, बच्चों का थिएटर जिहड़ा है उन्हें किन्ना कु तुहानूं सिखाया बीइंग एन एक्टर, और फिर मुआशरे दे विच किन्नी कु चेंजेस लैके आया, क्योंकि बच्चे अजकल दे ते मोबाइल दे नाल ज़्यादा जुड़े ने, कुछ भी वेख रहे ने, किसी नूं नहीं पता की वेख रहे ने। लेकिन ਤੁਹਾਡੇ ਟਾਈਮ ਤੇ ਕਿਹਾ ਸੀ ਉਹਨੇ ਕਿਸੀ ਤਰਬੀਅਤ ਕਰਦਾ ਸੀ ਉਹ ਵਾਲਾ ਫਨ ਆਰਟ ਥੀਏਟਰ ਜਿਹੜਾ ਤੁਸੀਂ ਬਚਪਨ ਚ ਕੀਤਾ? ਵੈਸੇ ਮੈਂ ਤੇ ਹਾਲੇ ਵੀ ਬਚਪਨ ਚ ਕਈ ਦੇਖਣ ਵਾਲੇ ਹੀ ਸਮਝਦੇ ਨੇ, ਲੇਕਿਨ ਮੈਂ ਆਪਣੇ ਬਚਪਨ ਚ ਦੇਖਿਆ ਕਿ ਅਸੀਂ ਅਗਰ ਕ੍ਰਿਕਟ ਵੀ ਖੇਡ ਰਹੇ ਹਾਂ ਜਾਂ ਕੋਈ ਹੋਰ ਗੇਮ ਖੇਡ ਰਹੇ ਹਾਂ ਤੇ ਜਿਹੜਾ ਚਾਚਾ ਤਾਇਆ ਜਾਂ ਮਾਮਾ ਨਹੀਂ, ਉਹ ਉਹਨਾਂ ਨੂੰ ਮੂੰਹ ਕਹਿ ਕੇ ਜੀ ਚਾਚਾ ਜੀ ਆ ਗਏ, ਸਾਰਿਆਂ ਨੇ ਬੈਟ ਬਾਲ ਲੁਕਵਾ ਲਏ ਅਤੇ ਇਹ ਕ੍ਰਿਕਟ ਖੇਡਣਾ ਮਨ ਕਰਤੀ, ਸਭ ਇੱਕ ਪਾਸੇ ਅਦਬ ਇੰਨਾ ਹੁੰਦਾ ਸੀ। ਹੁਣ ਤਾਂ ਸਾਡੇ ਸਾਹਮਣੇ ਹੀ ਕੋਈ ਪਰਵਾਹ ਨਹੀਂ, ਵੱਡਾ ਹੈ ਕਿ ਛੋਟਾ ਹੈ। ਇਸੇ ਤਰ੍ਹਾਂ ਹੀ ਜਾਵੇਦ ਸਾਹਿਬ, ਅੱਛਾ ਥੀਏਟਰ ਦੇ ਵਿੱਚ ਤੁਹਾਡੀਆਂ ਬਹੁਤ ਜ਼ਿਆਦਾ ਪਰਫਾਰਮੈਂਸਿਸ ਵੇਖੀਆਂ, ਔਰ ਮੈਂ ਜ਼ਾਤੀ ਤੌਰ 'ਤੇ ਇੱਕ ਫੈਨ ਦੇ ਤੌਰ 'ਤੇ ਤੁਹਾਨੂੰ ਪੁੱਛਣਾ ਚਾਹ ਰਿਹਾ, ਜਦੋਂ ਕਈ ਦਫ਼ਾ ਟਾਕਰਾ ਹੋ ਜਾਂਦਾ ਥੀਏਟਰ ਦੇ ਉੱਤੇ, ਫਿਲਮ ਦੀ ਗੁਫਤਗੂ ਕਰਨੀ ਹੁੰਦੀ ਹੈ, ਉਹਦੇ 'ਚ ਪੱਲੜਾ ਤੁਹਾਡਾ ਇਸ ਕਰਕੇ ਭਾਰੀ ਰਹਿ ਜਾਂਦਾ ਸੀ ਕਿ ਜਿਹੜਾ ਸਾਹਮਣੇ ਬੰਦਾ ਨਾ ਉਹਦੇ ਕੋਲ ਸਵਾਏ ਕੱਦ ਤੋਂ ਕੋਈ ਗੱਲ ਨਹੀਂ ਸੀ ਬਣਦੀ। ਤੁਹਾਡੇ ਨਾਲ ਗੱਲ ਕਰਦੇ ਹਾਂ, ਉਹਨੇ ਕੱਦ ਦੇ ਹਵਾਲੇ ਨਾਲ ਕੋਈ ਨਾ ਕੋਈ ਜੁਗਤ ਕੋਈ ਗੱਲ ਬਣਾਉਣੀ ਹੈ, ਉਹ ਜਦੋਂ ਤੁਸੀਂ ਵਾਰ ਵਾਰ ਇੱਕ ਹੀ ਗੱਲ ਕਰਦੇ ਹੋ ਉਹਦਾ ਅਸਰ ਜ਼ਾਇਲ ਹੋ ਜਾਂਦਾ, ਉਹ ਜੁਗਤ ਰਹਿੰਦੀ ਨਹੀਂ, ਉਹ ਠੰਡੀ ਪੈ ਜਾਂਦੀ ਹੈ, ਫਿਰ ਜਿਹੜੀ ਤੁਸੀਂ ਅੱਗੋਂ ਲਾਉਂਦੇ ਸੋ ਉਹ ਦੂਜੇ ਕੋਲ ਜਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਸੀ। ਇਹ ਥੋੜ੍ਹਾ ਜਿਹਾ ਗਲਤ ਮੁਕਾਬਲਾ ਹੋਇਆ ਕਿਉਂਕਿ ਤੁਹਾਡਾ ਪਲੜਾ ਹਮੇਸ਼ਾ ਇਸ ਕਰਕੇ ਭਾਰੀ ਰਿਹਾ ਜੋ ਮੈਂ ਅਬਜ਼ਰਵ ਕੀਤਾ ਥੀਏਟਰ ਦੇ ਉੱਤੇ। ਅਸਲ ਜਿਹਨਾਂ ਸਾਰੇ ਵੱਡੇ ਸਨ ਉੱਥੇ ਮਸਤਾਨਾ ਸਾਹਿਬ ਕਹਿੰਦੇ ਹੁੰਦੇ ਸਨ ਪਹਿਲਵਾਨ ਬਣਾਈ ਦੇ ਨੇ, ਪਹਿਲਵਾਨ ਢਾਈ ਦੇ ਨੇ, ਜੇ ਢਾ ਦਈਏ ਤਾਂ ਫਿਰ ਅਗਲਾ ਪਹਿਲਵਾਨ ਕੋਈ ਨਹੀਂ ਆਏਗਾ, ਅਤੇ ਲਿਆਦਾ ਪਹਿਲਵਾਨ ਬਣਾਈ ਦੇ ਨੇ। ਅਤੇ ਉਹ ਸਾਰੇ ਜਿੰਨੇ ਵੀ ਸਨ, ਉਸਤਾਦ ਜਮੀਲ ਬਿਸਮਿਲ ਸਾਹਿਬ, ਅਮਾਨੁੱਲਾ ਸਾਹਿਬ, ਤਾਰਕ ਜਵੇਦ ਸਾਹਿਬ, ਮਸਤਾਨਾ ਸਾਹਿਬ, ਸ਼ੌਕੀ ਖਾਨ ਸਾਹਿਬ, ਆਬਦ ਖਾਨ ਸਾਹਿਬ, ਸਾਰੇ ਜਿੰਨੇ ਵੀ ਸਨ, ਮਤਲਬ ਇਹਨਾਂ ਨੂੰ ਵੇਖ ਕੇ ਨਾ ਐਵੇਂ ਇੱਕ ਉਛਕਲ ਜੀ ਆ ਜਾਂਦੀ ਸੀ ਕਿ ਯਾਰ ਇਹਨਾਂ ਨੂੰ ਪੁੱਛ ਕੇ, ਉਹ ਫਿਰ ਮੇਰੀ ਵਾਹਵਾ ਖਿਦਮਤ ਕਰਦੇ ਸਨ, ਬਿਹਤਰੀਨ ਮੈਨੂੰ ਰਜਾ ਕੇ ਭੇਜਦੇ ਸਨ। ਅਤੇ ਫਿਰ ਹਾਲੇ ਵੀ ਮੈਨੂੰ ਉਹ ਵੇਲਾ ਜਦੋਂ ਯਾਦ ਆਉਂਦਾ ਉਹ ਥੀਏਟਰ ਵਾਲਾ, ਅਤੇ ਬੜਾ ਅੱਛਾ ਲੱਗਦਾ। ਹੁਣ ਤਾਂ ਥੀਏਟਰ ਲਾਈਨ 'ਚੋਂ ਮੇਰਾ ਹਾਲ ਜਵਾਦ ਵਸੀਮ ਸਾਹਿਬ ਤੋਂ ਇਲਾਵਾ ਹੋਰ ਕੋਈ ਵੀ, ਜਾਂ ਸੁਹੇਲ ਅਹਿਮਦ ਸਾਹਿਬ, ਉਹ ਵੀ ਟੈਲੀਵਿਜ਼ਨ ਵਾਲੇ ਪਾਸੇ ਚੱਲੇ, ਬਾਕੀ ਵੀ ਸਾਰੇ ਪ੍ਰਾਈਵੇਟ ਥੀਏਟਰਾਂ ਦੇ ਟੈਲੀਵਿਜ਼ਨ 'ਤੇ ਚਲੇ ਗਏ ਨੇ। ਅਤੇ ਚਲੋ ਜਦੋਂ ਮੇਰੀ ਵਾਰੀ ਆਏਗੀ ਮੈਂ ਵੀ ਚੱਲਣਾ ਚਾਹਾਂਗਾ। ਨਹੀਂ ਸਰ, ਤੁਹਾਡੀ ਵਾਰੀ ਇੱਕ ਲੰਮੀ ਵਾਰੀ ਹੈ, ਜਿਵੇਂ ਕ੍ਰਿਕਟ 'ਚ ਵਾਰੀ ਹੁੰਦੀ ਹੈ, ਤੁਹਾਡੀ ਵਾਰੀ ਬਚਪਨ ਤੋਂ ਲੈ ਕੇ ਔਰ ਇਸ ਉਮਰ ਤੱਕ ਚੱਲਦੀ ਪਈ, ਔਰ ਇਨਸ਼ਾਅੱਲਾ ਅੱਗੇ ਵੀ ਚੱਲਦੀ ਰਹੇਗੀ, ਔਰ ਇਸੇ ਤਰ੍ਹਾਂ ਅਸੀਂ ਤੁਹਾਨੂੰ ਟੈਲੀਵਿਜ਼ਨ 'ਤੇ ਔਰ ਬਾਕੀ ਜਗ੍ਹਾ 'ਤੇ ਵੇਖਦੇ ਰਹਾਂਗੇ। ਅੱਛਾ ਜੀ, ਦੂਜਾ ਰੰਗ ਅਸੀਂ ਸੁਣਨਾ ਚਾਹਾਂਗੇ ਤੁਹਾਡੇ ਕੋਲ ਅਯਾਰ ਸਾਹਿਬ। ਤੁਸੀਂ ਜਦੋਂ ਪੇਪਰ ਦੀ ਤਿਆਰੀ ਕਰੀਦੀ ਹੈ ਨਾ, ਉਦੋਂ ਉਂਗਲ ਰੱਖੀ ਹੁੰਦੀ ਕਿਤਾਬ 'ਚ ਕਿ ਇਹ ਸਵਾਲ ਅਤੇ ਇਹ ਹਮਨੇ ਇਹਨਾਂ ਦਾ ਰਟਾ ਲਾਉਣਾ, ਬਾਕੀ ਚਲੋ ਵੇਖ ਲਾਂਗੇ। ਇਸੇ ਤਰ੍ਹਾਂ ਤੁਸੀਂ ਜਦੋਂ ਦੇ ਆਏ ਹੋ, ਤੁਸੀਂ ਨਾ ਉਂਗਲ ਰੱਖੀ ਹੈ ਅਤੇ ਉਹ ਦੱਸ ਦਿਓ ਕਿ ਕਿਹੜੀ ਜਗ੍ਹਾ ਰੱਖੀ ਹੈ, ਕੀ ਇਹਦੇ ਵਿੱਚ ਕਿਹੜੀ। ਸਰ, ਇਹ ਵੀ ਅੱਜ ਦੇ ਮਾਹੌਲ ਦੇ ਮੁਤਾਬਕ ਹੀ ਇਹਦੇ ਤੋਂ ਰਿਲੇਟਡ ਹੈ ਕਿ ਜੋ ਕੁਝ ਅੱਜ ਦੇ ਜ਼ਮਾਨੇ 'ਚ ਹੋ ਰਿਹਾ, ਸੱਚ ਝੂਠ ਵਿੱਚ ਕੋਈ ਨਾ ਫਰਕ ਰਿਹਾ, ਸੱਚ ਝੂਠ ਵਿੱਚ ਕੋਈ ਨਾ ਫਰਕ ਰਿਹਾ, ਭੈੜੇ ਚੰਗੇ ਦੀ ਰਹੀ ਨਾ ਪਛਾਣ ਕੋਈ, ਸੱਚ ਝੂਠ ਵਿੱਚ ਕੋਈ ਨਾ ਫਰਕ ਰਿਹਾ, ਭੈੜੇ ਚੰਗੇ ਦੀ ਰਹੀ ਨਾ ਪਛਾਣ ਕੋਈ, ਲੋਕੀ ਦੇਵਣ ਅੱਜ ਸਾਥ ਝੂਠਿਆਂ ਦਾ, ਲੋਕੀ ਦੇਵਣ ਅੱਜ ਸਾਥ ਝੂਠਿਆਂ ਦਾ, ਸੱਚੀ ਕਿਸੇ ਦੀ ਇੱਥੇ ਨਾ ਜ਼ਬਾਨ ਕੋਈ, ਲੋਕੀ ਵੇਚ ਦੇਵਣ ਦੀਨ ਧਰਮ ਆਪਣੇ, ਲੋਕੀ ਵੇਚ ਦੇਵਣ ਦੀਨ ਧਰਮ ਆਪਣੇ, ਵਿੱਚ ਇਨਸਾਨਾਂ ਰਹਿਆ ਨਾ ਇਮਾਨ ਕੋਈ, ਭੈੜੇ ਚੰਗੇ ਦੀ ਰਹੀ ਨਾ ਪਛਾਣ ਕੋਈ, ਆਪਣੇ ਆਪ ਨੂੰ ਹਰ ਕੋਈ ਸਮਝੇ ਉੱਚਾ, ਆਪਣੇ ਆਪ ਨੂੰ ਹਰ ਕੋਈ ਸਮਝੇ ਉੱਚਾ, ਕਵੇ ਮੈਥੋਂ ਵੱਡਾ ਨਹੀਂ ਇਨਸਾਨ ਕੋਈ, ਤਕੜੀ ਝੂਠ ਦੀ ਫੜ ਸੌਦਾ ਤੋਲਣਾ ਏ, ਤਕੜੀ ਝੂਠ ਦੀ ਫੜ ਸੌਦਾ ਤੋਲਣਾ ਏ,
झूठिया ना रवेगी तेरी शान कोई। अयाज सब संगी ने इत्थे पैसे दे, अयाज सब संगी ने इत्थे पैसे दे, गरीब लई देवे ना जान कोई, सच झूठ विच कोई ना फर्क रहा, पैड़े चंगे दी रही ना पछाण पछाण कोई। वाह जी वाह, यानी कि मुआशरे दे वाले नाल मुतजल्ला ज़्यादा लिखते ने, और जिहड़े भेदभाव हुंदा है, जिहड़ा इंसान अपने आप नूं आकड़ के इस धौण विच सरिया रखदा, उहदे वाले नाल शेर कहिंदे ने। ਇਹਦੀ ਕੋਈ ਵਜ੍ਹਾ ਤਾਂ ਹੋਏਗੀ ਨਾ, ਮੇਰੇ ਖਿਆਲ 'ਚ ਉਹਨਾਂ ਨੂੰ ਪੁੱਛਣਾ ਚਾਹੀਦਾ ਹੈ ਕਿ ਸਮਾਜ ਦੇ ਇੰਨੇ ਰੰਗਾਂ ਨੂੰ ਤੁਸੀਂ ਇੰਨਾ ਮੁਸ਼ਾਹਿਦਾ ਕਰਕੇ ਕਿਵੇਂ ਕਲਮਬੰਦ ਕੀਤਾ ਹੈ, ਉਹਦੀ ਕੀ ਵਜ੍ਹਾ? ਜੀ ਮੈਂ ਵੀ ਸਮਾਜ ਉਸੇ ਸਮਾਜ ਦਾ ਇੱਕ ਹਿੱਸਾ ਵਾਂ ਜਿਹਦੇ 'ਤੇ ਜ਼ੁਲਮ, ਨਾ ਇਨਸਾਫ਼ੀ, ਝੂਠ ਔਰ ਸੱਚ ਵਿੱਚ ਜਿਹੜਾ ਨਾ ਇਹ ਫਰਕ ਨਹੀਂ ਰਿਹਾ, ਉਹਨੂੰ ਸਾਹਮਣੇ ਰੱਖ ਕੇ ਜਿਹੜਾ ਨਾ ਜੋ ਕੁਝ ਵੀ ਅੱਜ ਦੇ ਮਾਹੌਲ ਦੇ ਮੁਤਾਬਕ ਹੋ ਰਿਹਾ ਇਹ ਮੈਂ ਅਕਾਸੀ ਕੀਤੀ। ਪੰਜਾਬੀ ਦੇ ਡਰਾਮਿਆਂ ਦੀ ਕੁਆਲਿਟੀ ਕੈਸੀ ਹੁੰਦੀ ਸੀ, ਕਿਸ ਤਰ੍ਹਾਂ ਰਿਹਰਸਲ ਹੁੰਦੀ ਸੀ, ਮੌਜੂਆਤ ਕਿੱਥੋਂ ਚੁਣੇ ਜਾਂਦੇ ਸਨ, ਪੰਜਾਬ ਦੀ ਗੱਲ ਦੱਸੀ ਜਾਂਦੀ ਸੀ ਲੋਕਾਂ ਨੂੰ ਕਿ ਅੱਜ ਤਾਂ ਤੁਸੀਂ ਬਹੁਤ ਪਿੱਛੇ ਲੈ ਕੇ ਜਾ ਰਹੇ ਹੋ ਇਹਨਾਂ ਨੂੰ। ਬਿਲਕੁਲ ਇਸੇ ਤਰ੍ਹਾਂ ਹੀ ਹੈ, ਜਿਹੜਾ ਵਡੇਰਾ ਹੈ, ਜਿਹੜਾ ਕੋਈ ਹਾਕਮ ਹੈ, ਉਹ ਮਜ਼ਾਰੇ ਉੱਤੇ ਜਾਂ ਕਿਸਾਨ ਉੱਤੇ ਕਿਸ ਤਰ੍ਹਾਂ ਜ਼ੁਲਮ ਕਰਦਾ, ਜਾਂ ਕੋਈ ਆਫਿਸਰ ਹੈ ਅਤੇ ਉਹ ਕੀ ਕਰਦਾ ਪਿਆ, ਔਰ ਸਾਰੇ ਜਿਹੜੇ ਸਾਡੇ ਆਲੇ ਦੁਆਲੇ ਦੇ ਕਰੈਕਟਰ ਸਨ ਉਹ ਨਜ਼ਰ ਆਉਂਦੇ ਸਨ ਟੈਲੀਵਿਜ਼ਨ ਦੇ ਉੱਤੇ, ਹੁਣ ਉਹ ਜ਼ਾਹਿਰ ਥੋੜ੍ਹੇ ਘੱਟ ਗਏ ਨੇ, ਉਸ ਐਕਸਪੀਰੀਅੰਸ ਬਾਰੇ ਤੁਸੀਂ ਕੀ ਕਹੋਗੇ? ਹੁਣ ਇਹ ਵੇਖੇ ਅਸੀਂ ਨਾ ਉਹ ਜੋ ਹੁੰਦਾ ਆ ਰਿਹਾ ਨਾ, ਅਸੀਂ ਉਸੇ ਸਰਕਲ ਦੇ ਇੱਕ ਉਹ ਬਣ ਗਏ ਹਾਂ, ਕਾਪੀ ਕਰਨ ਲੱਗ ਪਏ ਹਾਂ, ਉਹਦਾ ਹਿੱਸਾ ਬਣ ਗਏ ਹਾਂ, ਹਿੱਸਾ ਬਣ ਗਏ ਹਾਂ। ਅਤੇ ਲਿਆਦਾ ਉਹ ਜਿਹੜੀ ਆਪਣੀ ਸੋਚ ਹੁੰਦੀ ਸੀ ਨਾ ਉਹਦੇ ਤੋਂ ਹਟ ਗਏ ਹਾਂ। ਸਹੀ, ਆਸ਼ੀਆਨਾ ਡਰਾਮਾ ਬੜਾ ਮਸ਼ਹੂਰ ਹੋਇਆ ਸੀ ਔਰ ਹਰ ਛੋਟੇ ਵੱਡੇ ਨੇ ਵੇਖਿਆ, ਉਹਦੇ ਵਿੱਚ ਤੁਹਾਡੀ ਪਰਫਾਰਮੈਂਸ ਬਹੁਤ ਅੱਛੀ ਲੱਗੀ ਲੋਕਾਂ ਨੂੰ, ਔਰ ਮੁਤਜੱਲਾ ਵੀ ਜ਼ਿਕਰ ਕਰ ਰਹੀ ਸੀ ਕਿ ਉਹਦਾ ਮੈਂ ਜਦੋਂ ਤੁਸੀਂ ਆਏ ਹੋ ਮੇਰੇ ਜ਼ਿਹਨ 'ਚ ਉਹੀ ਆਸ਼ੀਆਨਾ ਆ ਗਿਆ। ਉਹ ਮੈਂ ਅਮੈਰੀਕਾ ਦੂਜੀ ਵਾਰੀ ਗਿਆ ਨਾ ਜਦੋਂ, ਅਤੇ ਉਹ ਆਸ਼ੀਆਨਾ ਉਦੋਂ ਹਿੱਟ ਹੋ ਚੁੱਕੇ ਸੀ, ਅਤੇ ਉਹਦੇ 'ਚ ਪੂਰਾ ਅਮਰੀਕਾ ਅਤੇ ਕਾਸ਼ੀ ਮਹਿਮੂਦ ਬੜੇ ਅੱਛੇ ਉਜਾਗਰ ਹੋਏ ਸਨ, ਅਤੇ ਉਹ ਹਾਲੇ ਏਅਰਪੋਰਟ 'ਤੇ ਉਤਰੇ, ਅਤੇ ਜਦੋਂ ਉਹ ਬਾਹਰ ਨਿਕਲਣ ਲੱਗੇ ਨਾ ਤਾਂ ਕਿੰਨੇ ਬੜੇ ਕਹਿ ਰਹੇ ਨੇ ਬਾਬੂ ਭਾਈ ਹਮਾਰੇ ਸਾਥ ਚਲੇ, ਅਤੇ ਉਹ ਅੱਲਾਹ ਦੀ ਰਹਿਮਤ ਸੀ, ਬੜਾ ਕਰਮ ਨਵਾਜ਼ੀ ਸੀ। ਅਤੇ ਫਿਰ ਇਹ ਜਿਹੜੇ ਖੁਆਇਸ਼ ਜਿਹਦੇ ਤੋਂ ਅੱਲਾਹ ਨੇ ਮੇਰੀ ਪਹਿਚਾਣ ਬਣਾਈ ਹੈ, ਉਹਦੇ ਤੋਂ ਤਾਂ ਫਿਰ ਅੱਲਾਹ ਦੀ ਰਹਿਮਤ ਹੀ ਹੋ ਗਈ ਕਿ ਹਰ ਪਾਸੇ ਨਾ ਮੈਂ ਸੋਚਦਾ ਹੁੰਦਾ ਸਾਂ ਕਿ ਅੱਲਾਹ ਜੱਲਾ ਨਸੀਬ ਕਰੇ, ਰਾਣੀ ਬੇਗਮ ਹੈਗੇ ਨੇ ਇਹਦੇ 'ਚ, ਆਬਦ ਅਲੀ ਸਾਹਿਬ ਹੈਗੇ ਨੇ, ਆਪੀ ਨਿਗਤ ਬੱਟ ਹੈਗੇ ਨੇ, ਫਿਰਦੌਸ ਜਮਾਲ ਸਾਹਿਬ ਹੈਗੇ ਨੇ, ਇਨਾਮ ਖਾਨ ਸਾਹਿਬ ਹੈਗੇ ਨੇ, ਹੋਰ ਵੱਡੇ ਵੱਡੇ ਸਟਾਰ ਨੇ, ਲੇਕਿਨ ਉਹ ਅੱਲਾਹ ਪਾਕ ਦੀ ਕੁਛ ਕਰਮ ਨਵਾਜ਼ੀ ਹੋਰ ਸੀ। ਉਹ ਅੱਲਾਹ ਪਾਕ ਨੇ ਮੇਰੀ ਅਤੇ ਹਿਨਾ ਸ਼ਾਹੀਨ ਦੀ ਜੋੜੀ ਨੂੰ ਉਜਾਗਰ ਕਰਤਾ। ਸੈਕਿੰਡ ਜਿਹੜੀ ਉਜਾਗਰ ਹੋਈ ਹੈ ਉਹ ਸੋਨੀਆ ਅਤੇ ਆਪਣਾ ਇਰਮ ਹਸਨ ਦੀ। ਅਤੇ ਬਾਊ ਅਸਲਮ ਡਰਾਮਾ ਜਿਹੜਾ ਸੀ ਉਹਦੇ ਬਾਰੇ ਵੀ ਥੋੜ੍ਹਾ ਜਿਹਾ ਨਾਲ ਹੀ ਦੱਸ ਦਿਓ। ਬਾਊ ਅਸਲਮ ਇੱਕ ਬੱਚਾ ਕੰਟੀਨ 'ਤੇ ਕੰਮ ਕਰਦਾ, ਸੈਨਮੇ ਦੀ ਕੰਟੀਨ 'ਤੇ। ਸਹੀ, ਤੋ ਇੱਕ ਡਾਇਰੈਕਟਰ ਸਾਹਿਬ ਆਉਂਦੇ ਨੇ ਉੱਥੇ, ਉਹਨੂੰ ਦੇਖਦੇ ਨੇ ਅਤੇ ਉਹਦੇ ਹਿਸਾਬ ਦਾ ਹੀ ਰੋਲ ਉੱਥੇ ਲਿਖ ਕੇ ਨਾ ਅਤੇ ਉਹਦੇ ਕੋਲ ਕਰਵਾਉਂਦੇ ਨੇ, ਅਤੇ ਫਿਰ ਉਹਦੀ ਫਿਲਮ ਉਸੇ ਸੈਨਮੇ 'ਚ ਉਹ ਆਪ ਵੇਖਣ ਆਉਂਦਾ। ਵਾਹ, ਜਿੱਥੇ ਉਹ ਕੰਟੀਨ 'ਚ ਕੰਮ ਕਰਦਾ ਸੀ ਉਸੇ ਸੈਨਮੇ 'ਚ। ਮੈਨੂੰ ਇਸ ਕਰਕੇ ਅੱਛਾ ਲੱਗਦਾ ਕਿ ਯਾਰ ਕਾਸ਼ ਅਸੀਂ ਵੀ ਐਸਾ ਕਰੀਏ ਕਿ ਕੋਈ ਸੱਚੀ ਮੁੱਚੀ, ਇਹ ਤਾਂ ਗਾਣੀ ਸੀ ਨਾ, ਕੋਈ ਸੱਚੀ ਮੁੱਚੀ ਐਸਾ ਕਰੀਏ ਕਿ ਕਿਸੇ ਲਈ ਕੁਛ ਤਾਂ ਐਸਾ ਕਰ ਜਾਈਏ। ਮੈਂ ਇਸ ਲਾਈਨ ਦਾ ਵਾਕਫ ਨਹੀਂ ਸਾਂ, ਇਸ ਲਾਈਨ 'ਚ ਕਦੀ ਇਰਾਦਾ ਨਾ ਸੀ, ਕਦੀ ਸੋਚਿਆ ਨਾ ਸੀ, ਲੇਕਿਨ ਜਦੋਂ ਅਮਾਨੁੱਲਾ ਸਾਹਿਬ ਦਾ ਡਰਾਮਾ ਦੇਖਿਆ, ਫਿਰ ਥੋੜ੍ਹੀ ਅਰਸੇ ਬਾਅਦ ਮੁਨੱਵਰ ਜ਼ਰੀਫ ਸਾਹਿਬ ਦੀ ਫਿਲਮ ਦੇਖੀ, ਤੋ ਜੈਸੇ ਹੀ ਮੁਨੱਵਰ ਜ਼ਰੀਫ ਸਾਹਿਬ ਦੀ ਐਂਟਰੀ ਹੋਈ ਅਤੇ ਪੂਰੇ ਸਿਨੇਮਾ ਹਾਲ ਨੇ ਕਿਹਾ ਕਿ ਜੀ ਅੱਲਾਹ ਜੰਨਤ ਨਸੀਬ ਕਰੇ। ਉਹ ਗੱਲ ਮੈਨੂੰ ਇਸ ਪਾਸੇ ਲੈ ਕੇ ਆਈ ਕਿ ਯਾਰ ਮੈਂ ਵੀ ਕੋਈ ਐਸਾ ਕੰਮ ਕਰਾਂਗਾ ਜਿਹਦੇ ਬਾਅਦ ਲੋਕ ਇਹ ਕਹਿਣਗੇ ਯਾਰ ਅੱਲਾਹ ਜੰਨਤ ਨਸੀਬ ਕਰੇ। ਬਿਲਕੁਲ ਇਸੇ ਤਰ੍ਹਾਂ ਹੀ ਹੈ, ਔਰ ਬ੍ਰੇਕ ਦਾ ਟਾਈਮ ਹੋ ਗਿਆ, ਅਸੀਂ ਬ੍ਰੇਕ ਲ ਜਾਵਾਂਗੇ ਅਤੇ ਫਿਰ ਬਾਕੀ ਦੀਆਂ ਗੱਲਾਂ ਬਾਅਦ 'ਚ ਕਰਨੇ ਹਾਂ ਜੀ। ਨਾਜ਼ਰੀਨ, ਵੇਲਾ ਹੋ ਗਿਆ ਨਿੱਕੀ ਜੀ ਬ੍ਰੇਕ ਦਾ, ਬ੍ਰੇਕ 'ਤੇ ਜਾਵਾਂਗੇ, ਮੁੜ ਕੇ ਵਾਪਸ ਆਵਾਂਗੇ, ਰਹਿਣਾ ਸਾਡੇ ਨਾਲ। ਬ੍ਰੇਕ 'ਤੇ ਜਾਣ ਤੋਂ ਪਹਿਲੇ ਸਾਡੀ ਬਹੁਤ ਵਧੀਆ ਪ੍ਰਾਹੁਣਿਆਂ ਦੇ ਨਾਲ ਵਧੀਆ ਵਧੀਆ ਗੱਲਾਂ ਹੋ ਰਹੀਆਂ ਸੀ, ਕੋਈ 25-30 ਸਾਲ ਪਹਿਲੇ ਦੀਆਂ ਯਾਦਾਂ ਅਸੀਂ ਤਾਜ਼ਾ ਕਰ ਰਹੇ ਸੀ, ਕਿਉਂਕਿ ਸਾਡੇ ਵੇੜੇ ਮੌਜੂਦ ਸਨ ਜਵੇਦ ਗੋਡੂ ਸਾਹਿਬ, ਔਰ ਦੂਸਰੇ ਪ੍ਰਾਹੁਣੇ ਸਾਡੇ ਸ਼ਾਇਰ, ਖੂਬਸੂਰਤ ਜਜ਼ਬਿਆਂ ਨੂੰ, ਲਫਜ਼ਾਂ ਨੂੰ ਪਰੋਣ ਦੇ ਮਾਹਿਰ ਜਨਾਬ
राणा साजिद रियाज साहब इन्होंने दोनों के नाल प्रोग्राम जारी सी जितों असी छड़िया सी उतों ही गां लैके टुरांगे। बिल्कुल इस तरह ही है मुतजला इन्हों का तुसी तखलुस दस्या अयाज तो सवाल हुण बनता कि अयाज तखलुस क्यों होया किवें होया ਕਿਹੜੀ ਇਹਦੇ ਪਿੱਛੇ ਕਹਾਣੀ ਹੈ ਤੁਸੀਂ ਆਪ ਸੋਚਿਆ ਕਿ ਚਲੋ ਅਯਾਜ਼ ਸੋਹਣਾ ਲੱਗਦਾ ਪਤਾ ਲਿਖ ਲੈਂਦੇ ਹਾਂ ਜਾਂ ਕੋਈ ਹੋਰ ਕਹਾਣੀ ਇਹਦੇ ਪਿੱਛੇ ਜਾਂ ਉਹ ਅਯਾਜ਼ ਵਾਲੇ ਸ਼ੇਰ ਤੋਂ ਮੁਤਾਸਿਰ ਹੋ ਕੇ ਮਹਿਮੂਦੋ ਅਯਾਜ਼ ਵਾਲੇ ਸ਼ੇਰ ਤੋਂ ਮੁਤਾਸਿਰ ਖੜੇ ਹੋ ਗਏ ਮਹਿਮੂਦੋ ਅਯਾਜ਼ ਨਾ ਕੋਈ ਬੰਦਾ ਰਹਾ ਨਾ ਬੰਦਾ ਨਵਾਜ਼ ਸਭ ਤੋਂ ਪਹਿਲੇ ਇਹ ਸਨ ਲਾਹੌਰ ਦੇ ਗਵਰਨਰ ਅਯਾਜ਼ ਸਾਹਿਬ ਉਹਦੇ ਤੋਂ ਬਾਅਦ ਮੇਰੇ ਬੇਟੇ ਦਾ ਨਾਂ ਹੈ ਅਯਾਜ਼ ਅੱਛਾ ਅਤੇ ਇਸ ਲਈ ਮੈਂ ਉਹਦੇ ਨਾਂ ਤੋਂ ਜਿਹੜਾ ਨਾ ਮਨਸੂਬ ਕਰਕੇ ਆਪਣਾ ਤਖੱਲਸ ਅਯਾਜ਼ ਰੱਖ ਕਿਉਂਕਿ ਹੋਰ ਵੀ ਸ਼ਾਇਰ ਸਾਜਦ ਔਰ ਅਕਬਰ ਨਾਮ ਦੇ ਬਹੁਤ ਸ਼ਾਇਰ ਸਨ ਬਹੁਤ ਨਾਮਵਰ ਅਤੇ ਮੈਂ ਬਿਹਤਰ ਸਮਝਿਆ ਕਿ ਜਿਹੜਾ ਨਾ ਅਯਾਜ਼ ਮੇਰਾ ਤਖੱਲਸ। ਅੱਛਾ ਇਹ ਦੱਸੋ ਕਿ ਪੰਜਾਬੀ ਲਿਟਰੇਚਰ ਦੀ ਗੱਲ ਕਰੀਏ ਤਾਂ ਲੰਮੇ ਚੌੜੀ ਮਾਜ਼ੀ ਉਹਦਾ ਨਜ਼ਰ ਆਉਂਦਾ ਕਿਉਂਕਿ ਸੂਫੀ ਬਾਬਿਆਂ ਦਾ ਜ਼ਿਕਰ ਥੋੜ੍ਹੀ ਦੇਰ ਪਹਿਲੇ ਹੋਇਆ ਉਸ ਤੋਂ ਬਾਅਦ ਵੀ ਲੋਕ ਲਿਖਦੇ ਰਹੇ ਹਾਲੇ ਤੱਕ ਲਿਖ ਰਹੇ ਨੇ ਲੇਕਿਨ ਫਿਰ ਵੀ ਪੰਜਾਬੀ ਜ਼ੁਬਾਨ ਹੌਲੀ ਹੌਲੀ ਘੱਟਦੀ ਜਾ ਰਹੀ ਹੈ ਹੁਣ ਬੱਚਿਆਂ ਨਾਲ ਕਿਉਂਕਿ ਨਹੀਂ ਬੋਲੀ ਜਾਂਦੀ ਇੱਕ ਖਦਸ਼ਾ ਹੈ ਕਿ ਸ਼ਾਇਦ ਕਿਤੇ ਨਾ ਕਿਤੇ ਖਤਮ ਹੋ ਜਾਏ ਉਸ ਜ਼ੁਬਾਨ 'ਚ ਸ਼ਾਇਰੀ ਕਰਨਾ ਲੇਕਿਨ ਤੁਸੀਂ ਕਰਦੇ ਵੀ ਘੱਟ ਹੋ ਪਏ ਉਸ ਜ਼ੁਬਾਨ ਦੇ ਵਿੱਚ ਕਿਉਂ ਨਹੀਂ ਲੋਕ ਲਿਖਦੇ ਕਿਉਂ ਨਹੀਂ ਪੰਜਾਬੀ ਬੋਲਦੇ ਔਰ ਕਿਉਂ ਨਹੀਂ ਉਹਨੂੰ ਅਪਣਾਉਂਦੇ ਆਪਣੀ ਮਾਂ ਬੋਲੀ ਕਰਕੇ ਤੁਹਾਨੂੰ ਕੀ ਲੱਗਦਾ ਬਤੌਰ ਸ਼ਾਇਰ ਕਿ ਪੰਜਾਬੀ ਬੋਲੀ ਜਿਹੜੀ ਨਾ ਸਾਡੇ ਘਰਾਂ 'ਚ ਕਿਉਂ ਨਹੀਂ ਬੋਲੀ ਜਾਂਦੀ ਇਹਦੇ 'ਤੇ ਮੈਂ ਜਿਹੜੀ ਨਾ ਨਜ਼ਮ ਲਿਖੀ ਹੈ ਬੜੀ ਬਿਹਤਰੀਨ ਜੀ ਕਰਕੇ ਤਾਂ ਕਿ ਮੈਂ ਚਾਹੁੰਦਾ ਕਿ ਸਾਡਾ ਇਹ ਵਿਰਸਾ ਸਕਾਫਤ ਸੀ ਅਤੇ ਸਾਡੇ ਬੱਚਿਆਂ ਨੂੰ ਅਤੇ ਆਉਣ ਵਾਲੀਆਂ ਨਸਲਾਂ ਨੂੰ ਭੁੱਲਣਾ ਨਹੀਂ ਸੀ ਚਾਹੀਦਾ। ਮੈਂ ਹਾਂ ਪੰਜਾਬੀ ਬੋਲੀ ਮੈਂ ਹਾਂ ਦੇਸਾਂ ਦੀ ਰਾਣੀ ਮੈਂ ਹਾਂ ਪੰਜਾਬ ਦੀ ਚੁਦਰਾਣੀ ਮੈਂ ਹਾਂ ਦੇਸਾਂ ਦੀ ਰਾਣੀ ਮੈਂ ਹਾਂ ਪੰਜਾਬ ਦੀ ਚੁਦਰਾਣੀ ਮੈਂ ਮਾਲਕ ਸੱਜੇ ਖੱਬੇ ਦੀ ਮੈਂ ਮਾਲਕ ਲਹਿੰਦੇ ਚੜ੍ਹਦੇ ਦੀ ਮੈਂ ਮਾਲਕ ਸੱਜੇ ਖੱਬੇ ਦੀ ਮੈਂ ਮਾਲਕ ਲਹਿੰਦੇ ਚੜ੍ਹਦੇ ਦੀ ਮੈਂ ਦੋਵਾਂ ਪੁੱਤਰਾਂ ਦੇ ਵਿਚਕਾਰ ਮੈਂ ਦੋਵਾਂ ਪਾਸੇ ਪਈ ਕਰਾਂ ਪੁਕਾਰ ਮੈਂ ਦੋਵਾਂ ਦੀਆਂ ਮਾਂ ਕਿਸੇ ਨਾਲ ਘੱਟ ਪਿਆਰ ਨਾ ਕਰਾਂ ਮੈਂ ਦੋਵਾਂ ਨੂੰ ਕੁੱਖ ਤੂੰ ਜਨਮ ਦਿੱਤਾ ਇਹ ਲਹਿੰਦੇ ਚੜ੍ਹਦੇ ਪੰਜਾਬ ਦਾ ਕਹਿ ਰਿਹਾ ਮੈਂ ਦੋਵਾਂ ਨੂੰ ਕੁੱਖ ਤੂੰ ਜਨਮ ਦਿੱਤਾ ਕਿਉਂ ਜ਼ਾਲਮਾਂ ਮੈਨੂੰ ਵੱਖੋ ਵੱਖ ਕੀਤਾ ਵਾਹ ਵਾਹ ਖੂਬਸੂਰਤ ਮੇਰੇ ਦੋਵਾਂ ਪੁੱਤਰਾਂ ਵਿੱਚ ਕਿਉਂ ਪਈ ਲਕੀਰ ਮੇਰੇ ਦੋਵਾਂ ਪੁੱਤਰਾਂ ਵਿੱਚ ਕਿਉਂ ਪਈ ਲਕੀਰ ਕਦੋਂ ਆਵੇਗਾ ਵੇਲਾ ਕਦੋਂ ਟੁੱਟੇਗੀ ਜ਼ੰਜੀਰ ਬੇੜਾ ਗਰਕ ਹੋਵੇ ਦੁਸ਼ਮਣਾਂ ਦਾ ਜਿੰਨਾ ਪਾਏ ਨਖੇੜੇ ਡੋਲੀਆਂ ਲੁੱਟੀਆਂ ਪੈਣਾਂ ਦੀਆਂ ਨਾਲੇ ਲੁੱਟੇ ਸਾਡੇ ਸਿਹਰੇ ਕਦੋਂ ਸੁਣੇਗਾ ਮੇਰੀ ਫਰਿਆਦ ਰੱਬਾ ਇਹ ਪੰਜਾਬੀ ਬੋਲੀ ਕਹਿ ਰਹੀ ਹੈ ਕਦੋਂ ਸੁਣੇਗਾ ਮੇਰੀ ਫਰਿਆਦ ਰੱਬਾ ਮੇਰੇ ਪੰਜਾਬ ਨੂੰ ਰੱਖੀ ਆਬਾਦ ਰੱਬਾ ਸੰਨ 47 ਦੇ ਵਿੱਚ ਮੈਂ ਹੀ ਇਕੱਲੀ ਲੁੱਟੀ ਮੇਰਾ ਘਰ ਬਰਬਾਦ ਹੋਇਆ ਮੈਂ ਜਵਾਨੀ ਟੁੱਟੀ ਸੰਨ 47 ਹਿੰਦੂ ਸਿੱਖ ਨਾਲੇ ਮੁਸਲਮਾਨ ਪੰਜਾਬੀ ਬੋਲਣ ਵਾਲਿਓ ਮੈਂ ਤੁਹਾਡੀ ਪਛਾਣ ਦੁਨੀਆਂ ਦੇ ਵਿੱਚ ਧੁੰਮਾਂ ਹਰ ਪਾਸੇ ਮੇਰੀਆਂ ਸ਼ਾਨਾਂ ਲਹਿੰਦਾ ਚੜ੍ਹਦਾ ਦੱਖਣ ਪਹਾੜ ਸਭ ਮੈਨੂੰ ਕਰੇ ਸਲਾਮਾਂ ਮਾਂ ਆਪਣੀ ਮਾਂ ਬੋਲੀ ਦੀ ਪੰਜਾਬੀਓ ਇੱਜ਼ਤ ਨਾ ਤੁਸੀਂ ਘਟਾ ਛੱਡਿਓ ਆਪਣੀ ਮਾਂ ਬੋਲੀ ਦੀ ਪੰਜਾਬੀਓ ਤੁਸੀਂ ਇੱਜ਼ਤ ਨਾ ਘਟਾ ਛੱਡਿਓ ਨਾ ਕੱਢਿਓ ਮੈਨੂੰ ਘਰ ਵਿੱਚੋਂ ਆਪਣੇ ਬੱਚਿਆਂ ਨੂੰ ਵੀ ਸਿਖਾ ਛੱਡਿਓ ਨਾ ਕੱਢਿਓ ਮੈਨੂੰ ਘਰ ਵਿੱਚੋਂ ਆਪਣੇ ਬੱਚਿਆਂ ਨੂੰ ਵੀ ਸਿਖਾ ਛੱਡਿਓ ਮੈਂ ਮੇਰੇ ਦੋਵੇਂ ਵਸਣ ਪੰਜਾਬ ਸਦਾ ਮੈਂ ਕਰਾਂ ਦੁਆਵਾਂ ਮੈਂ ਮਾਂ ਪੰਜਾਬੀਆਂ ਦੀ ਮੈਂ ਸਦਕੇ ਇਹਨਾਂ ਤੂੰ ਜਾਵਾਂ ਅਯਾਜ਼ ਆਪਣੀ ਬੋਲੀ ਦਾ ਵਿਰਸਾ ਨਾ ਭੁਲਾ ਛੱਡਿਓ ਅਯਾਜ਼ ਆਪਣੀ ਬੋਲੀ ਦਾ ਇਹ ਵਿਰਸਾ ਨਾ ਭੁਲਾ ਛੱਡਿਓ ਹਰ ਘਰ ਵਿੱਚ ਪੰਜਾਬੀ ਬੋਲੀ ਦਾ ਇੱਕ ਇੱਕ ਰੁੱਖ ਲਾ ਛੱਡਿਓ ਮੈਂ ਹਾਂ ਤੁਹਾਡੀ ਮਾਂ ਮੈਨੂੰ ਤੁਸੀਂ ਲਵੋ ਸੰਭਾਲ ਸਾਰੀ ਹਯਾਤੀ ਰਵਾਂਗੀ ਪੁੱਤਰੋ ਤੁਹਾਡੇ ਨਾਲ ਵਾਹ ਜੀ ਵਾਹ ਖੂਬਸੂਰਤ ਬਹੁਤ ਦੁੱਖ ਸੀ ਵੈਸੇ ਇਸ ਮਾਂ ਦੀ ਬੋਲੀ 'ਚ ਇੱਕ ਸ਼ਾਇਰ ਜਿਹੜਾ ਹੈ ਉਹ ਆਪਣੇ ਤਰੀਕੇ ਨਾਲ ਹੀ ਗੱਲ ਬਿਆਨ ਕਰਦਾ ਦੁੱਖ ਬਿਆਨ ਕਰਦਾ ਕਿਸੇ ਵੀ ਮੌਜੂ ਨੂੰ ਲੈ ਕੇ ਇਹ ਤੁਹਾਡਾ ਦੁੱਖ ਹੈ ਮਾਂ ਬੋਲੀ ਨੂੰ ਲੈ ਕੇ ਔਰ ਉਹਨੂੰ ਤੁਸੀਂ ਚਾਹ ਰਹੇ ਮਿਟਦਾ ਨਹੀਂ ਦੇਖਣਾ ਚਾਹੁੰਦੇ ਮੇਰੀ ਖੁਆਇਸ਼ ਸੀ ਕਿ ਸਾਡੇ ਬੱਚੇ ਜਿਹੜੇ ਨਾ ਔਰ ਆਉਣ ਵਾਲਾ ਜਿਹੜਾ ਪੋਚ ਹੈ ਪੀੜ੍ਹੀ ਹੈ ਉਹ ਵੀ ਪੰਜਾਬੀ ਜਿਹੜੀ ਨਾ ਬੋਲਣ ਅੱਛਾ ਤੁਹਾਡਾ ਜਿਹੜਾ ਬੇਟਾ ਅਯਾਜ਼ ਹੈ ਉਹ ਪੰਜਾਬੀ ਬੋਲਦਾ ਜੀ ਸਾਡੀ ਮੇਰੇ ਜਿਤਨੇ ਬੱਚੇ ਨੇ ਆਪਣੇ ਘਰ 'ਚ ਕੀ ਸਕੂਲ ਤੱਕ ਵੀ ਜਿਹੜਾ ਨਾ ਮੈਂ ਪੰਜਾਬੀ ਉਹਨਾਂ ਨੂੰ ਆਰਡਰ ਕੀਤੇ ਹੈ ਉਹਦੇ ਤੋਂ ਬਾਅਦ ਵੀ ਸਾਡੀ ਆਪਣੀ ਵੀ ਇੱਕ ਜ਼ਬਾਨ ਹੈ ਠੀਕ ਹੈ ਉਹਨਾਂ ਨੂੰ ਵੀ ਮੈਂ ਲਾਜ਼ਮ ਬੱਚਿਆਂ ਨੂੰ ਸਿਖਾਉਂਦਾ ਅੱਛਾ ਅੱਛਾ ਵਧੀਆ ਬਹੁਤ ਹੀ ਵਧੀਆ ਸੰਸਕ੍ਰਿਤ ਜ਼ਬਾਨ ਹੈ ਉਹ ਵੀ ਲਾਜ਼ਮ ਘਰ 'ਚ ਬੋਲੀ ਜਾਂਦੀ ਹੈ ਯਾਨੀ ਕਿ ਕੋਸ਼ਿਸ਼ ਇਹ ਰਹੇ ਸਾਡੀ ਸਭ ਦੀ ਕਿ ਅਸੀਂ ਮਾਂ ਬੋਲੀ ਜੀ ਜੀ ਨਹੀਂ ਭੁੱਲਣੀ ਚਾਹੀਦੀ ਸਾਨੂੰ ਬਿਲਕੁਲ ਜੀ ਮਾਂ ਬੋਲੀ ਦੇ ਹਵਾਲੇ ਨਾਲ ਜਿਵੇਂ ਹੁਣੇ ਸਾਡੇ ਨਾਲ ਜਵੇਦ ਸਾਹਿਬ ਉਹਨਾਂ ਨੇ ਵੀ ਇੱਕ ਵਾਕਿਆ ਸ਼ੇਅਰ ਕੀਤਾ ਸੀ ਅਤੇ ਜਦੋਂ ਤੁਸੀਂ ਪੰਜਾਬੀ ਡਰਾਮਿਆਂ 'ਤੇ ਕੰਮ ਕਰ ਰਹੇ ਹੁੰਦੇ ਸੀ ਉਸ ਦੌਰਾਨ ਕਦੀ ਤੁਹਾਨੂੰ
थोड़ी कोई दिक्कत आई या तुहानूं लग्या कि इस चीज़ के एक्सप्रैशन जिहड़े आ सही अदा नहीं होए या तुसीं रिहर्सल दे दौरान जिहड़ा उन्हूं करदे हो कोई ऐसा वाकया साडे नाल शेयर करना चाहो पंजाबी ड्रामियां दे? नहीं जी, पंजाबी हैगे पंजाबी है। अच्छा, ਕਿੱਥੋਂ ਦਿੱਕਤ ਆਣੀ ਹੈ? ਸਹੀ, ਲੋਕਾਂ ਨੂੰ ਦਿੱਕਤ ਦੇਣ ਵਾਲੇ ਲੋਕ ਇਸ ਤਰ੍ਹਾਂ ਹੀ ਹੈ ਕਿ ਹਾਂਡੀ ਬਗਾਣ ਵਾਲੀ ਨੂੰ ਤੁਸੀਂ ਪੁੱਛੋਗੇ ਹਾਂ ਵੀ ਤੈਨੂੰ ਬਗਾਣੀ ਆਉਂਦੀ ਹੈ? ਸਹੀ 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 ਸਹੀ। ਅੱਛਾ ਜਵੇਦ ਸਾਹਿਬ, ਤੁਹਾਡੀ ਸ਼ਾਦੀ ਮਾਸ਼ਾਅੱਲਾ ਜਦੋਂ ਹੋਈ ਹੈ ਤੇ ਉਹਦੇ ਨਾਲ ਵੀ ਇੱਕ ਵਾਕਿਆ ਮਨਸੂਬ ਹੈ, ਇੱਕ ਧੁੰਮ ਪੈ ਗਈ ਸੀ ਲਾਹੌਰਪੁਰੇ ਦੇ ਵਿੱਚ ਤੁਹਾਡੀ ਸ਼ਾਦੀ ਨੂੰ ਲੈ ਕੇ, ਔਰ ਤੁਹਾਡਾ ਸਿਹਰਾ ਵੇਖਣਾ ਚਾਹੁੰਦੇ ਸਨ ਲੋਕ, ਸੜਕਾਂ ਤੇ ਵੀ ਕੋਈ ਹਾਲਾਤ ਇਸ ਤਰ੍ਹਾਂ ਦੇ ਹੋਏ ਨੇ, ਉਹ ਵਾਕਿਆ ਤੇ ਜ਼ਰਾ ਡਿਟੇਲ ਨਾਲ ਸਾਨੂੰ ਦੱਸੋ। ਹਾਂਜੀ, ਉਹ ਅੱਲਾ ਦੀ ਰਹਿਮਤ ਨਾਲ ਐਸਾ ਹੀ ਵਾਕਿਆ ਹੈ ਕਿ ਲੋਕ ਪਿਆਰ ਹੀ ਇੰਨਾ ਕਰਦੇ ਸਨ ਕਿ ਮੇਰੇ ਘਰ ਤੋਂ ਲੈ ਕੇ ਮੇਰੇ ਸਹੁਰੇ ਦੇ ਘਰ ਤੱਕ ਨਾ ਦੁਨੀਆ ਹੀ ਦੁਨੀਆ ਸੀ। ਉਸ ਦਿਨ ਲੱਗ ਰਿਹਾ ਸੀ ਲਾਹੌਰ 'ਚ ਸਿਰਫ ਸ਼ਾਦੀ ਹੈ, ਹੋਰ ਕੁਝ ਵੀ ਨਹੀਂ ਹੋ ਰਿਹਾ। ਕਿਹੜੇ ਸੰਨ ਦੀ ਗੱਲ ਹੈ? ਇੱਕ ਅਨਸ਼ਨ ਦੀ ਗੱਲ ਹੈ। ਅਤੇ ਉਹ ਫਿਰ ਜਦੋਂ ਮੈਂ ਸਸੁਰਾਲ ਦੀ ਗਲੀ ਤੱਕ ਪਹੁੰਚਿਆ ਤਾਂ ਚੰਗੀ ਭਲੀ ਨਵੀਂ ਗੱਡੀ 'ਚ ਬੈਠਾ ਸਾਂ ਤੇ ਉਹ ਹੱਸਣ ਲੱਗ ਪਈ, ਬਿਲਕੁਲ ਲੋਕਾਂ ਨੇ ਪਿਆਰ ਹੀ ਇਹਨਾਂ ਦੀ ਤਾਂ ਮੈਨੂੰ ਬੜੀ ਮੁਸ਼ਕਿਲ ਕੱਢਿਆ। ਫਿਰ ਛੱਤੋ ਛੱਤੀ ਮੈਨੂੰ ਸਸੁਰਾਲ ਲੈ ਕੇ ਗਏ ਸਾਂ, ਥੱਲੇ ਰਸਤਾ ਹੀ ਨਹੀਂ ਸੀ ਹੈਗਾ। ਛੱਤੋ ਛੱਤੀ ਗਏ ਹੋ ਤੁਸੀਂ? ਹਾਂ, ਠੀਕ ਹੈ। ਜਿਸ ਤਰ੍ਹਾਂ ਚਾਵਲਾਂ ਵਾਲੀ ਪਰਾਤ ਨਹੀਂ ਜਾਂਦੀ, ਪਰਾਤ ਨਹੀਂ ਫੜਾਈ ਦੀ, ਇਹ ਲੱਭੀ ਅੱਗੇ ਫੜਾ ਦੇ ਅੱਗੇ ਫੜਾ ਦੇ। ਇਸ ਤਰ੍ਹਾਂ ਮੈਂ ਬੜੀ ਡਰ ਵੀ ਰਿਹਾ ਸਾਂ ਕਿ ਕਿਸੇ ਦੇ ਹੱਥੋਂ ਮੈਂ ਛੁੱਟ ਗਿਆ ਤਾਂ ਮੈਂ ਜਾ ਵਿਆਹ ਤੋਂ ਪਹਿਲਾਂ ਹੀ। ਹਾਂ ਸਹੀ ਹੈ। ਅਤੇ ਉਹ ਮਤਲਬ ਦੁਲਹਨ ਕਿਸੀ ਗੱਡੀ 'ਚ ਆਏ, ਅੰਮੀ ਜੀ ਅੱਬਾ ਜੀ ਕਿਸੇ ਗੱਡੀ 'ਚ ਆਏ, ਭੈਣ ਭਰਾ ਕਿਸੇ ਗੱਡੀ 'ਚ ਆਏ, ਮੈਂ ਕਿਸੇ ਗੱਡੀ 'ਚ ਆਇਆ। ਅਤੇ ਫਿਰ ਜਿਸ ਦਿਨ ਮੇਰੀ ਸ਼ਾਦੀ ਸੀ ਉਸ ਦਿਨ ਮੇਰੇ ਦੋ ਸ਼ੋਅ ਵੀ ਸਨ। ਅੱਛਾ, ਸਟੇਜ 'ਤੇ ਅਤੇ ਉਹ ਮੈਂ ਐਂਟਰੀ ਕੀਤੀ ਹੈ ਅਤੇ ਉਹ ਗਾਣਾ ਲੋਕਾਂ ਨੂੰ ਨਜ਼ਰ ਆ ਰਿਹਾ ਸੀ, ਉਹ ਲੋਕਾਂ ਨੂੰ ਇਹ ਵੀ ਪਤਾ ਸੀ ਕਿ ਇਹਦੀ ਅੱਜ ਸ਼ਾਦੀ ਹੈ। ਅਤੇ ਉਹ ਅੱਲਾ ਜੰਨਾ ਨਸੀਬ ਕਰੇ ਉਮਰ ਸ਼ਰੀਫ ਸਾਹਿਬ ਉਹ ਕੁਛ ਬੋਲਣ ਦੀ ਕੋਸ਼ਿਸ਼ ਕਰਨ, ਲੋਕ ਕਹਿਣ ਨਹੀਂ ਠਹਿਰ ਜਾ ਸਾਨੂੰ ਇਹਦਾ ਜ਼ਰਾ ਵੇਖ ਲੈਂਦੇ ਜ਼ਰਾ। ਤੋ ਕਾਫੀ ਦੇਰ ਤੱਕ ਨਾ ਕਲੈਪ ਹੁੰਦੀ ਰਹੀ, ਯਾਨੀ ਇੰਨੀ ਕਲੈਪ ਹੋਈ ਕਿ ਉਹ ਉਮਰ ਸਾਹਿਬ ਨੇ ਮੈਨੂੰ ਕਿਹਾ ਭਾਈ ਅਬ ਤੇਰਾ ਘਰ ਜਾਣਾ ਬਣਤਾ ਹੈ, ਤੂੰ ਸ਼ਾਹ ਨਾ ਰਹਿ। ਸਹੀ ਹੈ। ਤੋ ਉਹਨਾਂ ਦੀ ਮਿਹਰਬਾਨੀ ਕਿ ਉਹਨਾਂ ਨੇ ਮੈਨੂੰ ਜਲਦੀ ਇਜਾਜ਼ਤ ਦਿੱਤੀ। ਯਾਨੀ ਬਹੁਤ ਪਿਆਰ ਲੋਕ ਤੁਹਾਡੇ ਨਾਲ ਕਰਦੇ ਨੇ, ਹਮੇਸ਼ਾ ਹੀ ਦਿੰਦੇ ਰਹੇ ਨੇ ਔਰ ਆਇੰਦਾ ਵੀ ਦਿੰਦੇ ਰਹਿਣਗੇ। ਅੱਛਾ ਮੁਤਜੱਲਾ, ਇੱਕ ਵਾਕਿਆ ਸੁਣਨਾ ਚਾਹ ਰਹੀ ਸੀ ਕੋਈ ਇਸ ਤਰ੍ਹਾਂ ਦਾ ਜਿਹੜਾ ਲੋਕਾਂ ਨੂੰ ਨਾ ਕਦੇ ਸੁਣਿਆ ਹੋਵੇ, ਵੇਖਿਆ ਹੋਵੇ। ਜਦੋਂ ਥੀਏਟਰ ਅਸੀਂ ਕਰਦੇ ਹਾਂ, ਰਿਹਰਸਲ ਵਿੱਚ ਕਾਫੀ ਕੁਝ ਹੋ ਜਾਂਦਾ, ਜਾਂ ਫਿਲਮ ਦੀ ਕੋਈ ਅਸਰਾਂ ਦੀ ਜੁਗਤ ਕਿਸੇ ਮੂੰਹ ਨਿਕਲ ਜਾਂਦੀ ਹੈ, ਜਿਹੜਾ ਫਿਰ ਕਿੰਨਾ ਕਿੰਨਾ ਚਿਰ ਲੋਕ ਹੱਸਦੇ ਰਹਿੰਦੇ ਨੇ, ਐਕਟਰ ਆਪ ਵੀ ਹੱਸਦੇ ਰਹਿੰਦੇ ਨੇ ਬਾਅਦ 'ਚ। ਮੇਰੇ ਨਾਲ ਤਾਂ ਜ਼ਿੰਦਗੀ ਇੱਕ ਵਾਕਿਆ, ਲੇਕਿਨ ਕੁਛ ਵਾਕਿਆਤ ਐਸੇ ਨੇ ਜਿਹੜੇ ਮੈਂ ਨਹੀਂ ਭੁੱਲ ਸਕਦਾ। ਮੇਰੀ ਨਾ ਲੱਤ ਟੁੱਟੀ ਅਤੇ ਮੈਂ ਹੁਣ ਰੈਂਬੋ ਨੂੰ ਕਿਹਾ ਕਿ ਯਾਰ ਮੇਰੇ ਕੋਲ ਤੁਰਿਆ ਨਹੀਂ ਜਾਣਾ, ਏਅਰਪੋਰਟ ਦਾ ਬੜਾ ਲੰਬਾ ਸਫ਼ਰ ਹੈ, ਤੂੰ ਮੈਨੂੰ ਟਰੋਲੀ 'ਤੇ ਬਿਠਾ ਲਿਓ। ਉਹਨੇ ਕੀ ਕੀਤਾ, ਪਹਿਲੇ ਬੈਗ ਰੱਖੇ ਨੇ ਟਰੋਲੀ 'ਤੇ, ਫਿਰ ਬੈਗ ਰੱਖਿਆ, ਫਿਰ ਬੈਗ ਰੱਖਿਆ, ਉਹ ਟੋਪ 'ਤੇ ਮੈਨੂੰ ਬਿਠਾਇਆ। ਸਹੀ। ਅਤੇ ਹੁਣ ਅਸੀਂ ਜਾਣਾ ਸੀ ਉੱਥੇ, ਮੈਂ ਕੀ ਨਾਂ ਲੈਂਦਾ ਐਥਨ, ਅਤੇ ਉਹ ਜਨਾਬ ਸਾਡੀਆਂ ਟਿਕਟਾਂ, ਯਾਨੀ ਯਾਰ ਸਾਹਿਬ ਜਿਹੜੇ ਮੁਲਕ ਰਹਿ ਕੇ ਆਏ ਨੇ ਤੁਸੀਂ ਵੀ ਉੱਥੇ ਜਾਣਾ ਸੀ, ਐਥਨਸ ਜਾਣਾ ਸੀ ਤੁਸੀਂ? ਅਤੇ ਉਹ ਅਸੀਂ ਪੈਰਿਸ ਤੋਂ ਐਥਨ ਜਾਣਾ ਸੀ। ਸਹੀ ਹੈ। ਅਤੇ ਉਹ ਟਿਕਟਾਂ ਦਾ ਨਾ ਥੋੜ੍ਹਾ ਗੜਬੜ ਹੋ ਗਈ, ਅਤੇ ਉਹ ਪਿੱਛੋਂ ਆਵਾਜ਼ ਆਈ ਰੈਂਬੋ ਦੀ ਕਿ ਉਹ ਟਿਕਟਾਂ ਓਕੇ ਹੋ ਗਈਆਂ। ਅਤੇ ਹੁਣ ਰੈਂਬੋ ਟਰਾਲੀ ਲੈ ਕੇ ਜਾ ਰਹੇ, ਅਤੇ ਆਟੋਮੈਟਿਕ ਸੀੜੀਆਂ ਨਹੀਂ ਜਿਹੜੀਆਂ ਹੁੰਦੀਆਂ ਲੋਹੇ ਦੀਆਂ, ਜੀ ਜੀ, ਉਹਦੇ 'ਤੇ ਦੋ ਪਹੀਏ ਆ ਚੁੱਕੇ ਨੇ, ਐਕਸਲਰੇਟਰ ਦੇ ਉੱਤੇ ਆ ਗਿਆ, ਐਕਸੀਲੇਟਰ ਦੇ ਉੱਤੇ ਆ ਗਏ ਨੇ। ਅਤੇ ਉਧਰੋਂ ਉਹਦੀ ਆਵਾਜ਼ ਆਈ ਠਾਕੁਰ ਦੀ, ਅਤੇ ਰੈਂਬੋ ਨੇ ਟਰਾਲੀ ਛੱਡਤੀ, ਅਤੇ ਮੈਂ ਕਈ ਫੁੱਟ ਥੱਲੇ ਜਾ ਕੇ ਡਿੱਗਿਆ, ਮੇਰੇ ਉੱਤੋਂ ਦੀ ਸਮਾਨ ਜਾ ਰਿਹਾ। ਫਿਰ ਸ਼ੁਕਰ ਹੈ ਟਰਾਲੀ ਮੇਰੇ ਵੱਜੀ ਨਹੀਂ, ਟਰਾਲੀ ਪਿਛਲੀ ਪੌੜੀ 'ਤੇ ਵੱਜ ਕੇ ਨਾ ਉੱਤੋਂ ਦੀ ਉਛਲ ਕੇ ਥੱਲੇ ਚਲੀ ਗਈ। ਅਤੇ ਬਜਾਏ ਇਹ ਕਿ ਮੈਨੂੰ ਪੁੱਛਣ ਕਿ ਕੀ ਹਾਲ ਹੈ ਤੇਰਾ, ਅਤੇ ਸਾਰੇ ਅੰਗਰੇਜ਼ ਵੀ ਗੋਰੇ ਵੀ ਅਤੇ ਸਾਡੇ ਆਪਣੇ ਵੀ ਸਾਰੇ ਕਹਿਣਾ ਤੂੰ ਡਿੱਗਿਆ ਕਿਸ ਤਰ੍ਹਾਂ ਇੱਥੇ, ਔਰ ਲੱਤ 'ਤੇ ਸੱਟ ਵੀ ਲੱਗੀ ਹੋਈ। ਹਾਂ, ਮੈਨੂੰ ਕੁਝ ਚੁੱਕ ਨਹੀਂ ਰਿਹਾ। ਸਹੀ। ਸਾਰੇ ਉੱਤੋਂ ਜਿਵੇਂ ਮੌਤ ਦਾ ਖੂਹ ਨਹੀਂ ਵੇਖਦੇ, ਇਸ ਤਰ੍ਹਾਂ ਵੇਖਣ ਡੇ ਸਨ। ਸਹੀ ਸਹੀ। ਅਤੇ ਰੈਂਬੋ ਨਾਲ ਮੇਰਾ ਇੱਕ ਹੋਰ ਵਾਕਿਆ ਵੀ, ਅਤੇ ਮੈਂ ਉਹਨੂੰ ਕਿਹਾ ਯਾਰ ਪਠਾਣਾ ਮੇਰੇ ਕੋਲੋਂ ਨਾ ਤੈਰੇ ਨਹੀਂ ਜਾਣਾ, ਮੈਨੂੰ ਤੈਰਨਾ ਨਹੀਂ ਆਉਂਦਾ, ਅਤੇ ਮੈਂ ਜਿਸ ਤਰ੍ਹਾਂ ਸਵਿਮਿੰਗ ਪੂਲ 'ਚ ਛਾਲ ਮਾਰਾਂਗਾ ਨਾ ਅਤੇ ਤੂੰ ਮੈਨੂੰ ਕੱਢ ਲਿਆ ਕਰੇ। ਉਹਨੇ ਮੈਨੂੰ ਨਾ ਦੋ ਤਿੰਨ ਦਿਨ ਦੇ ਕੱਢ ਲਿਆ, ਇੱਕ ਦਿਨ ਬਗੈਰ ਦੱਸੇ ਸ਼ੂਟਿੰਗ 'ਤੇ ਚਲਾ ਗਿਆ। ਓਹੋ। ਅਤੇ ਮੈਂ ਉਸੇ ਤਰ੍ਹਾਂ ਤਿਆਰ ਹੋਇਆ ਕੋਸਟਿਊਮ ਪਾ ਕੇ,
ਤੇ ਡਣ ਸਿੱਧੀ ਛਾਲ ਕੱਢ ਮਾਰੀ। ਅੱਛਾ, ਉਸ ਦਿਨ ਇਹ ਯਾਦ ਨਹੀਂ ਰਿਹਾ ਕਿ ਮੈਂ ਦੇਖਾਂ ਕਿ ਕੋਈ ਬੰਦਾ ਵੀ ਹੈ ਕਿ ਨਹੀਂ। ਉਸ ਦਿਨ ਪਾਣੀ 'ਚ ਬੰਦਾ ਤਾਂ ਦੂਰ ਦੀ ਗੱਲ, ਪਾਣੀ ਵੀ ਨਹੀਂ ਸੀ ਹੈਗਾ। ਉਹ ਜਿਹੜਾ ਡੂੰਘਾ ਪਾਸਾ ਨਹੀਂ ਹੁੰਦਾ, ਉੱਥੇ ਛਾਲ ਵੱਜੀ। ਜਿਵੇਂ ਪਪੀਤਾ ਫਟ ਲੈਣਾ, ਇਸ ਤਰ੍ਹਾਂ ਆਵਾਜ਼ ਆਈ ਡਦਮ। ਅਤੇ ਸ਼ੁਕਰ ਹੈ ਉਹ ਜਿਹੜਾ ਸਫਾਈ ਕਰਨ ਆਇਆ ਸੀ, ਸੀਟੀਆਂ ਮਾਰਨ ਆਇਆ, ਉਹਨੇ ਮੈਨੂੰ ਕੱਢਿਆ, ਵਰਨਾ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਲੱਗਣਾ ਕਿ ਐਡੀ ਗਹਿਰੀ ਥਾਂ 'ਤੇ ਗਏ। ਜਵੇਦ ਸਾਹਿਬ ਛਾਲ ਮਾਰ ਚੁੱਕੇ ਨੇ ਸਵਿਮਿੰਗ ਪੂਲ ਦੇ ਵਿੱਚ। ਅੱਛਾ, ਇਹ ਤਾਂ ਤੁਹਾਡੀ ਜ਼ਿੰਦਗੀ ਦੇ ਵਾਕਿਆਤ ਹੋ ਗਏ, ਬਲਕਿ ਇੰਸੀਡੈਂਟ ਹੋ ਗਏ ਨੇ ਵਾਕਿਆਤ, ਅਤੇ ਇਹਨਾਂ ਨੂੰ ਥੋੜ੍ਹਾ ਘੱਟ ਹੀ ਕਹਾਂਗੇ। ਕੋਈ ਇਸ ਤਰ੍ਹਾਂ ਦੀ ਗੱਲ ਜਿਹਦੇ 'ਤੇ ਹਾਸਾ ਨਿਕਲ ਗਿਆ ਹੋਵੇ ਸਾਰੇ ਐਕਟਰਸ ਦਾ, ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਬਣ ਗਈ ਹੋਵੇ, ਭਾਵੇਂ ਉਹ ਥੀਏਟਰ ਹੈ ਜਾਂ ਰਿਹਰਸਲ ਹੈ ਜਾਂ ਟੀ ਵੀ ਹੈ, ਕੋਈ ਇਸ ਤਰ੍ਹਾਂ ਦੀ ਗੱਲ ਯਾਦ ਆਉਂਦੀ ਹੈ ਜ਼ਿਹਨ 'ਚ ਕਿ ਜਿਵੇਂ ਬੜੀਆਂ ਗੱਲਾਂ ਸੁਹੇਲ ਸਾਹਿਬ ਨੇ ਕੁਝ ਕਹਿ ਦਿੱਤਾ, ਬੜੀਆਂ ਗੱਲਾਂ ਸੁਹੇਲ ਮਸਤਾਨਾ ਸਾਹਿਬ ਨੇ ਕੁਝ ਕਹਿ ਦਿੱਤਾ ਸਾਰੇ, ਅਤੇ ਅਮਾਨੁੱਲਾ ਸਾਹਿਬ ਨੂੰ ਨਾ ਅਸੀਂ ਨਾ, ਵਾਹ ਵਾਹ, ਲੈਜੈਂਡਰੀ ਨਾਂ ਨੇ ਉਹਨਾਂ ਦਾ ਨਾਂ ਜਿਹੜਾ ਉਹ ਹਮੇਸ਼ਾ ਇੱਜ਼ਤ ਦਿਲ ਦੇ ਵਿੱਚ ਆਉਂਦੀ। ਅਮਾਨੁੱਲਾ ਸਾਹਿਬ ਨੂੰ ਨਾ ਛੱਡਣ ਜਾ ਰਹੇ, ਅਤੇ ਰਸਤੇ 'ਚ ਮੈਨੂੰ ਕਹਿੰਦੇ ਕਿ ਕੋਡੂਆ ਅੱਜ ਤੋਂ 10 ਸਾਲ ਪਹਿਲੇ ਤੂੰ ਮੇਰੀ ਗੱਲ ਮੰਨੀ ਹੁੰਦੀ ਨਾ, ਅਤੇ ਅਸੀਂ ਸਾਰੇ ਅਲਰਟ ਹੋ ਗਏ ਕਿ ਭਾਈ ਨੂੰ ਕੋਈ ਗੱਲ ਕਰਨ ਲੱਗੇ ਨੇ ਕਿ ਇਹ ਜ਼ਰੂਰੀ ਗੱਲ ਹੋਣੀ। ਅਤੇ ਮੈਂ ਕਿਹਾ ਜੀ ਭਾਈ, ਅਤੇ ਕਹਿੰਦੇ ਨੇ ਜੇ ਤੂੰ ਅੱਜ ਤੋਂ 10 ਸਾਲ ਪਹਿਲੇ ਮੇਰੀ ਗੱਲ ਮੰਨੀ ਹੁੰਦੀ ਤਾਂ ਅੱਜ ਏਡਾ ਨਾ ਹੁੰਦਾ। ਮੈਂ ਕਿਹਾ ਤੁਸੀਂ ਗੱਲ ਕਰਨੀ ਸੀ। ਮੇਰੇ ਜ਼ਿਹਨ ਵਿੱਚ ਤਿਆਰ ਸੀ ਕਿ ਮੈਂ ਇਹਨਾਂ ਨੂੰ ਪੁੱਛਾਂ ਕਿ ਜਦੋਂ ਇਹ ਗ੍ਰੀਸ ਵਿੱਚ ਸਨ ਉਦੋਂ ਮਾਂ ਬੋਲੀ ਦੀ ਯਾਦ ਨਹੀਂ ਆਈ, ਕਦੀ ਉੱਥੇ ਬਹਿ ਕੇ ਵੀ ਲਿਖਿਆ ਹੋਵੇ ਕੁਛ, ਉੱਥੇ ਬਹਿ ਕੇ ਕੁਛ ਲਿਖਿਆ ਹੋਵੇ ਜਿਹੜਾ ਤੁਹਾਨੂੰ ਹੁਣ ਵੀ ਯਾਦ ਹੋਵੇ ਜਾਂ ਤੁਸੀਂ ਆਪਣੀ ਕਿਤਾਬ 'ਚ ਲਿਖ। ਜੀ, ਮੈਂ ਲਿਖੀ ਸੀ ਤਕਰੀਬਨ ਬਹੁਤ ਸਾਰਾ ਕੰਮ, ਲੇਕਿਨ ਉਹਨਾਂ ਗੁੰਮ ਹੋ ਚੁੱਕਿਆ ਸੀ। ਅੱਛਾ, ਕਿਉਂਕਿ ਬੰਦਾ ਜਦੋਂ ਪਰਦੇਸ਼ ਵਿੱਚ ਹੁੰਦਾ ਨਾ, ਉਦੋਂ ਬਹਿ ਕੇ ਆਪਣਾ ਮੁਲਕ, ਆਪਣੀ ਧਰਤੀ ਹੋਰ ਨਜ਼ਰ ਨਾਲ ਦੇਖਦਾ, ਔਰ ਉੱਥੇ ਇਮੋਸ਼ਨਸ, ਜਜ਼ਬਾਤ ਵੀ ਹੋਰ ਤਰ੍ਹਾਂ ਨਾਲ ਹੁੰਦੇ ਨੇ ਇਨਸਾਨ ਦੇ। ਜੀ, ਬਿਰੋਨੀ ਮੁਲਕ ਬਹੁਤ ਜ਼ਿਆਦਾ ਜਿਹੜਾ ਨਾ, ਆਪਣਾ ਦੇਸ਼, ਆਪਣਾ ਪਿੰਡ, ਖਾਸ ਕਰ ਇਹ ਚੀਜ਼ਾਂ ਬਹੁਤ ਜ਼ਿਆਦਾ ਹਰ ਵਕਤ ਜਿਹੜਾ ਤੁਹਾਡਾ ਤਾਂ ਤਾਲੁਕ ਵੀ ਬਾਈ ਬੀਜੀ ਦੇ ਨਾਲ ਹੈ, ਤੁਹਾਨੂੰ ਤਾਂ ਬਹੁਤ ਯਾਦ ਆਉਂਦਾ ਹੋਣਾ। ਯਾਰ ਸਾਹਿਬ, ਕੋਈ ਆਖਰੀ ਪੀਸ ਸਾਨੂੰ ਸੁਣਾ ਦਿਓ ਅੱਜ ਦੇ ਪ੍ਰੋਗਰਾਮ ਦੇ ਵਿੱਚ, ਕਿਉਂਕਿ ਵੇਲਾ ਥੋੜ੍ਹਾ ਜਿਹਾ ਘੱਟ ਹੈ, ਅਤੇ ਕੋਈ ਚੰਗੀ ਜਿਹੀ ਸ਼ਾਇਰੀ ਸਾਡੇ ਨਾਲ ਸਾਂਝੀ ਕਰੋ। ਜੀ, ਮੈਂ ਐਸੀ ਸ਼ਾਇਰੀ ਪੇਸ਼ ਕਰਾਂਗਾ ਕਿ ਜਿਹੜੀ ਸਾਰੀ ਆਵਾਮ ਨਾਲ ਰਿਲੇਟਡ ਹੈ, ਸਾਡੇ ਮਾਹੌਲ ਵੀ ਹੈ, ਵਿਰਸਾ ਸਕਾਫਤ ਵਿੱਚ ਹੈ, ਜਿਹਨੂੰ ਕਿਹਾ ਜਾਂਦਾ ਕਿ ਮੇਰੇ ਪਿੰਡ ਦਾ ਸਕੂਲ। ਚਲੋ ਜੀ, ਕਿਉਂਕਿ ਹਰ ਬੰਦੇ ਨਾਲ ਇਹ ਸਰ, ਸਾਡਾ ਜਿਹੜਾ ਪਿੰਡ ਸੀ ਨਾ, ਉਹਦਾ ਸੀ ਨਾਮ ਮਸਜਿਦ ਮਕਤਬ। ਮਕਤਬ ਸਕੂਲ ਪਤਾ ਤੀਸਰੀ ਤੱਕ ਹੁੰਦੇ ਸਨ, ਅਤੇ ਇੱਕ ਸ਼ਤੀਰੀ ਦੀ ਜਿਹੜੀ ਸੀ ਨਾ, ਉਹ ਮਸਜਿਦ ਸੀ ਜਿਹੜਾ ਸਾਡਾ ਸਕੂਲ ਸੀ, ਮਤਲਬ ਜਿਹੜਾ ਨਾ ਮਸਜਿਦ ਦੀ ਬਿਲਡਿੰਗ, ਕੋਠਾ ਵਗੈਰਾ ਕੋਈ ਨਹੀਂ ਸੀ, ਅਤੇ ਅਸੀਂ ਜਿਹੜਾ ਨਾ ਮਸਜਿਦ 'ਚ ਹੀ ਬੈਠਦੇ ਸਾਂ, ਅਤੇ ਬਾਕੀ ਟਾਈਮ ਨਾਲ ਕਬਰਸਤਾਨ ਸੀ, ਉੱਥੇ ਦਰਖਤਾਂ 'ਚ ਗੁਜ਼ਾਰ ਛੱਡਦੇ ਸਾਂ, ਸਕੂਲ ਕੋਈ ਨਹੀਂ ਸੀ। ਕਿੱਡਾ ਸੋਹਣਾ ਮੇਰੇ ਪਿੰਡ ਦਾ ਸਕੂਲ ਸੀ, ਕਿੱਡਾ ਸੋਹਣਾ ਮੇਰੇ ਪਿੰਡ ਦਾ ਸਕੂਲ ਸੀ, ਇੱਥੇ ਸਰ ਗਫਾਰ ਦਾ ਬੜਾ ਚੰਗਾ ਸਕੂਲ ਸੀ, ਨਾ ਕੋਈ ਕੋਠਾ ਅਤੇ ਨਾ ਕੋਈ ਕੰਧ ਸੀ, ਨਾ ਕੋਈ ਕੋਠਾ ਅਤੇ ਨਾ ਕੋਈ ਕੰਧ ਸੀ, ਵਗਦੀ ਸੀ ਠੰਡੀ ਵਾਰ, ਨਾ ਕੋਈ ਗੰਧ ਸੀ, ਜਿੱਥੇ ਅਸੀਂ ਬਹਿੰਦੇ ਸਾਂ ਛੱਪੜ ਕਿਨਾਰਾ ਸੀ, ਜਿੱਥੇ ਅਸੀਂ ਬਹਿੰਦੇ ਸਾਂ ਛੱਪੜ ਕਿਨਾਰਾ ਸੀ, ਸੁਬਾਹ ਵੇਲੇ ਲੱਗਦਾ ਚੰਗਾ ਇਹ ਨਜ਼ਾਰਾ ਸੀ, ਪਹਿਲੇ ਪੈਰ ਪੜ੍ਹਦੇ ਸਾਂ ਦੂਜੇ ਪੈਰ ਤਫਰੀ ਸੀ, ਪਹਿਲੇ ਪੈਰ ਪੜ੍ਹਦੇ ਸਾਂ ਦੂਜੇ ਪੈਰ ਤਫਰੀ ਸੀ, ਪਿੰਡ ਵਿੱਚ ਸਾਡੇ ਕਿਸੇ ਕੋਲ ਘੜੀ ਨਹੀਂ ਸੀ, ਕਰਮਾਂ ਦਾ ਇਹੋ ਜਿਹਾ ਲੱਗਿਆ ਧੱਕਾ ਸੀ, ਕਰਮਾਂ ਦਾ ਇਹੋ ਜਿਹਾ ਲੱਗਿਆ ਧੱਕਾ ਸੀ, ਸਕੂਲ ਵਿੱਚ ਬਿਜਲੀ ਨਾ ਕੋਈ ਪੱਖਾ ਸੀ, ਗਰਮੀ ਦਾ ਦਿਨ ਛੇਤੀ ਨਹੀਂ ਸੀ ਮੁੱਕਦਾ, ਗਰਮੀ ਦਾ ਦਿਨ ਛੇਤੀ ਨਹੀਂ ਸੀ ਮੁੱਕਦਾ, ਹੁੰਦਾ ਭੈੜਾ ਹਾਲ, ਪਸੀਨਾ ਨਹੀਂ ਸੀ ਸੁੱਕਦਾ, ਆਉਂਦੀ ਸੀ ਹਵਾ ਅਤੇ ਖੁਸ਼ ਹੋ ਜਾਂਦੇ ਸਾਂ, ਆਉਂਦਾ ਸੀ ਬੱਦਲ ਅਤੇ ਨਸ ਭੱਜ ਜਾਂਦੇ ਸਾਂ, ਸਕੂਲ ਵਿੱਚ ਬੂਟਾ ਨਾ ਕੋਈ ਰੁੱਖ ਸੀ, ਸਕੂਲ ਵਿੱਚ ਬੂਟਾ ਨਾ ਕੋਈ ਰੁੱਖ ਸੀ, ਨੱਸਦੇ ਸਾਂ ਫਿਰਦੇ ਨਾ ਕੋਈ ਦੁੱਖ ਸੀ। ਸਰ ਗਫਾਰ ਸਾਨੂੰ ਇੱਕ ਦਿਨ ਕਹਿਣ ਲੱਗੇ, ਸਰ ਗਫਾਰ ਸਾਨੂੰ ਇੱਕ ਦਿਨ ਕਹਿਣ ਲੱਗੇ, ਇੱਥੇ ਬਹੁਤ ਗਰਮੀ ਹੈ, ਅਸੀਂ ਕਾਹਨੂੰ ਰਹਿਣ ਲੱਗੇ, ਚਲੋ ਕਬਰਸਤਾਨ ਉੱਥੇ ਰੁੱਖਾਂ ਥੱਲੇ ਬਹਿਣ ਲੱਗੇ, ਹੌਲੀ ਹੌਲੀ ਮੌਸਮ ਅਸੀਂ ਸਾਰੇ ਹੀ ਸਹਿਣ ਲੱਗੇ, ਚੁੱਕੀ ਅਸਾਂ ਕੁਰਸੀ ਅਤੇ ਚੁੱਕੇ ਸਾਰੇ ਟਾਟ ਸੀ, ਚੁੱਕੀ ਅਸਾਂ ਕੁਰਸੀ ਅਤੇ ਚੁੱਕੇ ਸਾਰੇ ਟਾਟ ਸੀ, ਫੜੇ ਅਸਾਂ ਬਸਤੇ ਅਤੇ ਚੁੱਕੀ ਇੱਕ ਖਾਟ ਸੀ, ਥੋੜ੍ਹੇ ਜਿਹੇ ਮਹੀਨੇ ਸਾਡੇ ਲੰਘੇ ਕਬਰਸਤਾਨ ਵਿੱਚ, ਬੜਾ ਕਾਬਲੇ ਗੌਰ ਸ਼ੇਰੇ, ਥੋੜ੍ਹੇ ਜਿਹੇ ਮਹੀਨੇ ਸਾਡੇ ਲੰਘੇ ਕਬਰਸਤਾਨ ਵਿੱਚ, ਇਹੋ ਜਿਹੀ ਪੜ੍ਹਾਈ ਸਾਨੂੰ ਨਾ ਲੱਭੀ ਇੰਗਲਸਤਾਨ ਵਿੱਚ, ਇਹੋ ਜਿਹੀ ਪੜ੍ਹਾਈ ਸਾਨੂੰ ਨਾ ਲੱਭੀ ਇੰਗਲਸਤਾਨ ਵਿੱਚ, ਸਕੂਲ ਜਿੱਥੇ ਪੜ੍ਹਦੇ ਸਾਂ ਸਕੂਲ ਨਹੀਂ ਕੋ ਆਮ ਸੀ, ਸਕੂਲ ਜਿੱਥੇ ਪੜ੍ਹਦੇ ਸਾਂ ਸਕੂਲ ਨਹੀਂ ਕੋ ਆਮ ਸੀ, ਕੋ ਐਜੂਕੇਸ਼ਨ ਤਲੀਮ ਅਤੇ ਡਿਗਰੀ ਬੀ ਕਾਮ ਸੀ ਕਾਮ ਸੀ, ਕੁੜੀਆਂ ਮੁੰਡੇ ਇਕੱਠੇ ਪੜ੍ਹਦੇ ਸਨ ਤਾਂ ਕੋ ਐਜੂਕੇਸ਼ਨ ਹੋ, ਮੁੱਕ ਗਈ ਗਰਮੀ ਅਤੇ ਆ ਗਈ ਸਰਦੀ, ਇੱਕੋ ਸਾਡਾ ਬਸਤਾ ਅਤੇ ਇੱਕੋ ਸਾਡੀ ਵਰਦੀ,
सर्दी दे विच असी नाल नाल बहन लगे सकियां भरावां वांगू कट्ठे असी रहन लगे आ गई पुरानी थां ते चुल्हे हनेर सी आ गई पुरानी थां ते चुल्हे हनेर सी कल तू मसीती बहन अगली सवेर सी मस्जिद मकतब स्कूल दा नां सी कैफ नगर विच बड़ा वड्डा नां सी जमात कच्ची पक्की पढ़ी हो गए बहुत औखे जमात कच्ची पक्की पढ़ी हो गए बहुत औखे दूजी ते तरीजी पढ़ी फिर होए सौखे तरीजी पास होए कीता सलाम सर गफार नूं भुले नहीं अज तई उन्हां दे प्यार नूं अपने पिंड दे सर गफार दे बारे भी और बाकी शायरी दी ताकत बहुत शुक्रिया टाइम कड के आए और ऑल द वे फ्रॉम डस्का टू लाहौर अपनी शायरी सुनाने वास्ते और गलबात करने वास्ते असी बहुत ममनून और मशकूर हां कि जिन्ने साडा लिए मैनू ना जी एक अपने बेटे कोलो मोहब्बत वाला एक सबक मिले वो मेरे बेटे नु ना किसी साहब ने मतलब नौकरी ते रखवाया सी ते वो जेड़े ओहदे ते गए ना मैं उन्हें कहा बेटा यहाँ किसी के साथ कोई रिश्वत कोई बदमजगी ना होने देना तो उसने मेरा सीना इतना कर दिया उन्हें कह दी मैनू पता है मैं केड़े दादे दा पुत्र हां वाह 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 ये तरबियत दी गल है सर इसे तरह ही है और जड़े पुत्र हुंदे ने वो प्यों वास्ते इज्जत ही वधांदे ने और एक माण हुंदे ने और दुनिया दे विच फिर बाद च नाम ही लैके चलदे ने जावेद साहब बहुत शुक्रिया तुसी आए टाइम कढ़िया बहुत सारियां गल्लां साडे नाल सांझियां कीतियां माजी दे शिकवे भी कीते मौजूदा हालात भी दसे घर वाले ना भी गलबात होंगी शिकवा वगैरह होंगे और चंगीयां गल्लां सोहणियां मिठियां गल्लां भी साढ़े नाल सांझियां कीतियां फिर किसी प्रोग्राम में बवांगे जिहड़ियां रह गईयां ने वो करांगे और रल मिल के सारियां गल्लां तुहाड़े नाल भी होणगियां यास साहब और जावेद साहब बहुत शुक्रिया नाजरीन तुसीं भी सानूं दसणा कि तुहानूं प्रोग्राम कैसा लगा थल्ले जिहड़ा है पोस्टल एड्रेस चल रहा होवेगा उहदे ते तुसीं खत पत्र और चिट्ठी लिख सकदे हो ईमेल दा जरिया भी है वे उस राही भी दस सकदे हो प्रोग्राम कैसा लगा और मजीद इस प्रोग्राम विच की वेखना चाहुंदे हो और हमेशा की तरह मैं ते मुतजल्ला कहांगे जांदी आ रही कि लैओ यार हवाले रब दे ते मेले चार दिनां दे उस दिन ईद मुबारक हो सी जिस दिन फिर मिलांगे रब राखा।